ਮੇਰੀ ਕਬੱਡੀ ਆ ਨਾ ਕੁਝ 5-7 ਜਿਹੜੇ ਕੋਈ ਲਾ ਲਓ ਕਿ ਦਾ ਲਾ ਲਓ ਜਿਹਨੂੰ ਦਾ ਆਉਂਦੇ ਆਪਾਂ ਉਹ ਮੈਂ ਸ਼ਫੀਕ ਬਾਟਲ ਵੇਖ ਕੇ ਸਿੱਖੇ ਉਲਟੀ ਮਾਰਨੀ ਮੈਂ ਸ਼ਫੀਕ ਬਾਟਲ ਨੂੰ ਸਿੱਖੀ ਆ ਇੱਕ ਉਹ ਬਗਲ ਭਰਦਾ ਹੁੰਦਾ ਜਾਫੀ ਤੇ ਉਹ ਭਾਈ ਸ਼ਫੀਕ ਐਂ ਕਰਦਾ ਹੁੰਦਾ ਸੀ ਉਹ ਮੈਂ ਉਹਦੇ ਵੱਲ ਵੇਖ ਉਹਦੀ ਕਬੱਡੀ ਵੇਖ ਵੇਖ ਕੇ ਵੇਖ ਵੇਖ ਕੇ ਵੇਖ ਵੇਖ ਕੇ ਉਹ ਮੈਂ ਦਾ ਉਹਦੀ ਵਜ੍ਹਾ ਤੋਂ ਪੱਕਾ ਕੀਤਾ ਤੇ ਚੰਦ ਚੀਜ਼ਾਂ ਐਸੀਆਂ ਜਿਹੜੀਆਂ ਮੈਂ ਉਹਦੇ ਕੋਲੋਂ ਸਿੱਖੀਆਂ ਉਹਨੇ ਮੈਨੂੰ ਸਿਖਾਈਆਂ ਲਾਲੇ ਨੂੰ ਕਿਹਾ ਮੈਂ ਕਿਹਾ ਲਾਲਾ ਵਿਹਲਾ ਕੈਸਾ ਵਕਤ ਆ ਗਿਆ ਅੱਜ ਤੋਂ ਕੋਈ 10 ਸਾਲ ਪਹਿਲਾਂ ਜਾਂ 8 ਸਾਲ ਪਹਿਲਾਂ ਨਾ ਕਿਸੇ ਪਲੇਅਰ ਨੂੰ ਸੱਟ ਲੱਗ ਜਾਣੀ ਤੇ ਉਹਨੂੰ ਕਹਿਣਾ ਕਿ ਜਿਹਨੇ ਕਿਸੇ ਨੇ ਟੀਮ ਕੀਤੀ ਹੋਣੀ ਨਾ ਸੱਜਣ ਨੇ ਉਹਨੇ ਕਹਿਣਾ ਲਾਲਾ ਮੈਚ ਤੇ ਜਾਣਾ ਆ ਤੂੰ ਕਹਿਣਾ ਸੱਟ ਲੱਗੀ ਉਹ ਆ ਜਾ ਯਾਰ ਤੂੰ ਤੈਨੂੰ ਲੈ ਲੈਣਗੇ ਚੱਲ ਕੋਈ ਨਹੀਂ ਨਾਲੇ ਫਿਰ ਦੋ ਲਈ ਨਾਲੇ ਤੇਰੀ ਦਿਹਾੜੀ ਲੱਗ ਜਾਏਗੀ ਵਿੱਚ ਖਲੋ ਜੀ ਵੈਸੇ ਹੀ ਮੈਂ ਕਿਹਾ ਹੁਣ ਟੀਮ ਕਰਦੇ ਆ ਹੁਣ ਉਸ ਬੰਦੇ ਨੂੰ ਫਿੱਟ ਨੂੰ ਨਹੀਂ ਪੁੱਛਦੇ ਕਿ ਹੁਣ ਆਪਣੇ ਤੱਲਕ ਵਾਲੇ ਨੂੰ ਨਾਲ ਲੈ ਜਾਂਦੇ ਆ ਉਹਨੂੰ ਇਹ ਜਿਹਨੂੰ ਸੱਟ ਲੱਗੀ ਹੁੰਦੀ ਉਹਨੂੰ ਕਹਿੰਦੇ ਚੱਲ ਰਹਿ ਨਹੀਂ ਦੇ ਉਹਨੂੰ ਕਿਹੜਾ ਉਹਨੇ ਕਿਹੜਾ ਖੇਡਣਾ ਆਪਣੇ ਪੈਸੇ ਖਰਾਬ ਕਰਦੇ ਉਹਨੂੰ ਸੱਦ ਕੇ ਹੁਣ ਆਹ ਕੰਮ ਚੱਲ ਗਿਆ ਲਾਲੇ ਨੇ ਸਾਨੂੰ ਨਹੀਂ ਇਲਮ ਹੈਗਾ ਉਹ ਸਗੋਂ ਕਿ ਜਦੋਂ ਅਸੀਂ ਨਾਰਾ ਲਿਆ ਫਿਰ ਸਾਡੇ ਨਾਲ ਹੀ ਇੱਥੇ ਕਰਦੇ ਹੁੰਦੇ ਸੀ ਭਾਈ ਸ਼ਫੀਕ ਦੀ ਟ੍ਰੇਨਿੰਗ ਜਿਹੜੀ ਆ ਉਹ ਮੈਂ ਤੁਹਾਨੂੰ ਦੱਸਦਾ ਕਿ ਉਹ ਐਨੀ ਟਾਈਮ ਜਿਹੜਾ ਨਾ ਇੱਕ ਟਾਈਮ 20 ਕਿਲੋਮੀਟਰ ਜਿਹੜੀ ਰਨਾਂ ਕਰਦੇ ਸੀ ਕੋਈ ਮੁੰਡਾ ਹੁਣ ਮੈਨੂੰ ਦੱਸੇ ਕਿ ਮੈਂ 20 ਕਿਲੋਮੀਟਰ ਰਨਾਂ ਕਰਦਾ ਹਾਂ ਇਸ ਗੱਲ ਦਾ ਮੈਂ ਗਵਾਂ ਸਾਰੀ ਦੁਨੀਆ ਗਵਾਇਆ ਬੜੀ ਬੜੀ ਦੁਨੀਆ ਜਿਹੜੀ ਇੱਧਰ ਨੂੰ ਇਹ ਜਾਂਦਾ ਹੁੰਦਾ ਸੀ ਨਾ ਬੜੀ ਦੁਨੀਆ ਗਵਾਇਆ ਕਿ ਯਾਰ ਭਲਵਾਨ ਸ਼ਫੀਕ ਟ੍ਰੇਨਿੰਗ ਕਰਦਾ ਉਹ ਕਿਸੇ ਬੰਦੇ ਨੇ ਫਿਰ ਮੈਨੂੰ ਭਾਈ ਗੱਲ ਕੀਤੀ ਤੇ ਇਹ ਬੰਦਾ ਹਰ ਕੋਈ ਇਹ ਕੰਮ ਨਹੀਂ ਕਰ ਸਕਦਾ ਉਹ ਵੈਸੇ ਬੰਦੇ ਮੋਗੇ ਜਿਹੜੇ ਇਹ ਕੰਮ ਕਰਦੇ ਪਰ ਉਹ ਭਾਅ ਜੀ ਉਸ ਜਿਹਦੇ ਨਾਲ ਫਿਰ ਮੱਝ ਖੜੀ ਤੁਹਾਡੇ ਸਮੁੰਦਰੀ ਮੱਛਾ ਨਿਕਾਇਆ 483 ਉਹ ਸਮੁੰਦਰੀ ਮੱਝ ਖੜੀ ਫਿਰ ਬੰਦਾ ਫਿੱਟ ਹੀ ਨਹੀਂ ਹੈਗਾ ਮੂੜੋਂ ਦੇ ਪਿੱਛੇ ਛੱਡ ਦਿਓ ਇੱਕ ਬੰਦਾ ਫਿੱਟ ਹੀ ਨਹੀਂ ਹੈਗਾ ਉਹਨੂੰ ਫਿਰ ਵੀ ਧੱਕੇ ਨਾਲ ਲੈ ਜਾਣਾ ਗਰਾਊਂਡ ਦੇ ਵਿੱਚ ਉਹਦੇ ਸੱਟ ਲੱਗ ਜੇ ਜਾਂ ਉਹ ਗੰਦਾ ਖੇਡੇ ਉਹਦਾ ਜ਼ਿੰਮੇਵਾਰ ਕੌਣ ਹੁੰਦਾ ਉਹ ਬੰਦਾ ਤਾਂ ਨਹੀਂ ਹੁੰਦਾ ਉਹਦਾ ਜ਼ਿੰਮੇਵਾਰ ਦੱਸੋ ਇਹ ਯਾਰ ਮੈਂ ਨਾ ਸਾਰਿਆਂ ਬੰਦਿਆਂ ਨੂੰ ਜਿਹੜੇ ਕੋਚ ਆ ਜਾਂ ਜਿਹੜੇ ਬੰਦੇ ਪਲੇਅਰਾਂ ਨੂੰ ਤੰਗ ਕਰਦੇ ਆ ਨਾ ਕੋਈ ਬੰਦਾ ਆਖੇ ਨਾ ਕਿ ਨਹੀਂ ਯਾਰ ਮੈਂ ਫਿੱਟ ਨੀਗਾ ਮੈਨੂੰ ਨਾ ਖੜੋ ਮੈਚ 'ਤੇ ਕਹਾ ਵੀ ਆ ਲੇਕਿਨ ਦੱਸਿਆ ਲੋਕਾਂ ਮੈਂ ਉਹ ਹੁਣ ਲੋਕ ਕਰਨ ਹਾਂ ਗੱਲ ਕਿ ਵਿਕਾਸ ਮੁੱਕਿਆ ਆ ਕਿ ਨਹੀਂ ਮੁੱਕਿਆ ਗੱਲ ਇਹ ਕਿ ਲੋਕ ਜਿਹੜੇ ਮੈਚ 'ਤੇ ਖੜਦੇ ਧੱਕੇ ਨਾਲ ਲੈ ਜਾਂਦੇ ਆ ਸਮਝਦੇ ਨਹੀਂ ਅਗਲੇ ਦੀ ਫੀਲਿੰਗ ਨੂੰ ਕਿ ਯਾਰ ਇਹ ਫਿੱਟ ਆ ਜਾਂ ਨਹੀਂ ਫਿੱਟ ਉਹਨੂੰ ਕਹਿਣਾ ਚੱਲ ਯਾਰ ਉਹਨੂੰ ਬਹਾਨਾ ਵੀ ਲੈ ਲੈਣਾ ਚੱਲ ਵਿੱਚ ਖਲੋ ਜੀ ਜਾ ਕੇ ਅਸੀਂ ਇਹ ਗੱਲ ਜਿਹੜੀ ਨਾ ਸ਼ਾਇਦ ਕੱਟਦਾ ਮੈਂ ਸ਼ਫੀਕ ਬਾਟ ਨੂੰ ਗਰਾਊਂਡ 'ਚ ਖਲੋਤੇ ਆ ਬੰਦੇ ਦੇ ਰੰਗ ਉੱਡਦੇ ਵੇਖੇ ਖੁਦਾ ਵਾਹ ਦੀ ਕਸਮੇ ਚੰਡਾ ਵਾਲੀ ਗੋਡੀ ਦੇ ਵਿੱਚ ਮੈਂ ਉਹਦੇ ਰੰਗ ਬੱਗਿਆਂ ਦੇ ਬੱਗੇ ਹੁੰਦੇ ਵੇਖੇ ਬੰਦਿਆਂ ਦੇ ਅੱਲਾ ਦੇ ਫਜ਼ਲ ਨਾਲ ਉਹਨੇ ਕਬੱਡੀ ਲੋਕਾਂ ਨੂੰ ਖੇਡ ਕੇ ਵਿਖਾਈ ਆ ਹੁਣ ਲੋਕ ਜਿਹੜੇ ਲੱਗਦੇ ਸੀ ਜਾਂ ਤੇ ਉਹਨਾਂ ਨੂੰ ਪਤਾ ਹੈਗਾ ਤੇ ਜਾਂ ਜਿਹੜਾ ਖੇਡਦਾ ਪਿਆ ਸੀ ਉਹਨਾਂ ਨੂੰ ਪਤਾ ਸੀ ਇਹ ਬੰਦੇ ਜਿਹੜੇ ਉਹਦੇ ਤੇ ਲੱਗਦੇ ਵੀ ਸੀ ਨਾ ਉਦੋਂ ਜੱਫੇ ਮਾਰਦੇ ਸੀ ਉਦੋਂ ਉਹਨੂੰ ਜੱਫੇ ਵੀ ਹੁੰਦੇ ਆ ਇਹ ਨਹੀਂ ਕਿ ਫੜੇ ਨਹੀਂ ਜਾਂਦਾ ਲੇਕਿਨ ਭਾਜੀ ਜਿਹੜੇ ਬੰਦੇ ਲੱਗਦੇ ਸੀ ਬੰਦੇ ਤੁਹਾਨੂੰ ਦੱਸਣਗੇ ਕਿ ਵਾਕਈ ਯਾਰ ਸ਼ਫੀਕ ਬੱਟ ਦਲੇਰ ਬਲੇਰ ਹੋਇਆ ਅਸੀਂ ਸਾਡੇ ਛਿਆਂ ਭਰਾਵਾਂ ਦੇ ਨਾ ਪੰਜਾਬ ਪੰਜਾਂ ਛਿਆਂ ਭਰਾਵਾਂ ਦੇ 10-12 ਬੇਟੇ ਆ ਮਾਸ਼ਾਅੱਲਾ ਹੁਣ ਅੱਲਾ ਕਰੇ ਖੈਰ ਦੇਣੀ ਤੇ ਅੱਲਾ ਨੇ ਆ ਅੱਲਾ ਦੀ ਜ਼ਾਤ ਨੂਰ ਪਾਵੇ ਤੇ ਹੁੰਦਾ ਉਮੀਦ ਅੱਲਾ ਦੇ ਘਰ ਦੇ ਵਿੱਚ ਕੋਈ 5-7-8 ਤੇ ਬਣਨਗੇ ਹੀ ਨਾ ਚਲੋ ਕੁਝ ਨਹੀਂ ਅੱਧੇ ਤੇ ਬਣਨਗੇ ਨਾ 5-6 ਤੇ ਬਣਨਗੇ ਨਾ ਅੱਲਾ ਦੇ ਘਰ 'ਚ ਬੜੀ ਕਿ ਇੰਡੀਆ ਦੇ ਵਿੱਚ ਛੋਟੇ ਮੁੰਡਿਆਂ ਦਾ ਵੀ ਮੈਚ ਕਰਾਉਂਦੇ ਆ ਜਿਸ ਪਿੰਡ ਦੇ ਵਿੱਚ ਮੈਚ ਟੂਰਨਾਮੈਂਟ ਹੁੰਦੇ ਆ ਛੋਟੇ-ਛੋਟਿਆਂ ਦਾ ਵੀ ਕਰਾਉਂਦੇ ਫਿਰ ਉਸ ਤੋਂ ਵੱਡਿਆਂ ਦਾ ਕਰਾਉਂਦੇ ਆ ਉੱਥੇ ਤੇ 45 ਕਿਲੋ ਵਜ਼ਨ ਦਾ ਵੀ ਰਿਵਾਜ ਹੈਗਾ ਰਿਵਾਜ ਹੈਗਾ 45 ਕਿਲੋ ਕਿੰਨਾ ਕੁ ਵਜ਼ਨ ਹੋ ਇਸ ਮੁੰਡੇ ਦਾ ਵਜ਼ਨ 45 ਕਿਲੋ ਤੇ ਉਹ ਤਾਂ ਦੀ ਤੇ ਕਬੱਡੀ ਪ੍ਰਮੋਟ ਹੋਣ ਡਈ ਆ ਉਹ ਸਾਲ ਲੰਘਦਾ ਦੋ ਲੰਘਦੇ ਤਿੰਨ ਲੰਘਦੇ ਤੀਜੇ ਸਾਲ ਨੂੰ ਮੁੰਡਾ ਨਾਰਾ ਲਿਆ ਹੁੰਦਾ ਅਸਲਾਮ ਅਲੈਕਮ ਜੀ ਮੈਂ ਤੁਹਾਡਾ ਵੀਰ ਅਜਾ ਸਿੰਘ ਅੱਜ ਅਸੀਂ ਆਪਣੇ ਚੈਨਲ ਕਬੱਡੀ ਦੇ ਇਸ਼ਕ ਦੇ ਰਾਹੀਂ ਪਾਕਿਸਤਾਨ ਦੇ ਇੱਕ ਬਹੁਤ ਵੱਡੇ ਸੁਪਰਸਟਾਰ ਨੂੰ ਜਿਨ੍ਹਾਂ ਦੇ ਬਾਰੇ ਤੁਸੀਂ ਜਿੰਨਾ ਵੀ ਬੋਲ ਸਕੋ ਰਿਕਾਰਡ ਇੰਟਰਨੈਸ਼ਨਲ ਕਬੱਡੀ ਨੈਸ਼ਨਲ ਕਬੱਡੀ ਬਹੁਤ ਵੱਡਾ ਜਿਹੜਾ ਮਸਲ ਕਬੱਡੀ ਦਾ ਉਹਨਾਂ ਨੇ ਖੇਡ ਵਿਖਾਇਆ ਇੱਕ ਬਹੁਤ ਵੱਡਾ ਰਿਕਾਰਡ ਹੈ ਇਸ ਘਰ ਦੇ ਕੋਲ ਵੀ ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਇੱਕ ਨੈਸ਼ਨਲ ਦੇ ਵਿੱਚ ਇਨ ਟਾਈਮ 4 ਭਰਾਵਾਂ ਨੇ ਮਹਿਕਮੇ ਦੇ ਮੈਚ ਖੇਡੇ ਨੇ ਔਰ ਅੰਮ ਸਾਹਮਣੇ ਖੇਡੇ ਨੇ ਅਤੇ ਇਹ ਬਹੁਤ ਵੱਡਾ ਪਾਕਿਸਤਾਨ ਦੇ ਵਿੱਚ ਇਸ ਘਰ ਨੂੰ ਆਜ਼ਾਦ ਜਾਂਦਾ ਅਸੀਂ ਮੁਲਾਕਾਤ ਆਏ ਹਾਂ ਅੱਜ ਆਪਣੇ ਭਰਾ ਵਿਕਾਸ ਬੱਟ ਨਾਲ ਗੱਲਬਾਤ ਕਰਨ ਵਾਸਤੇ ਅਤੇ ਇਹਨਾਂ ਨਾਲ ਤੁਹਾਡੀਆਂ ਗੱਲਾਂ ਜਿਹੜੀਆਂ ਇਹਨਾਂ ਨਾਲ ਸਾਂਝੀਆਂ ਕਰਨੇ ਆ ਅਸਲਾਮ ਅਲੈਕੁਮ ਭਾਈ ਵਾਲੇਕੁਮ ਸਲਾਮ ਕੀ ਹਾਲ ਭਾਈ ਬਸ ਜੀ ਅੱਲਾ ਦਾ ਸ਼ੁਕਰ ਸਭ ਠੀਕ ਠਾਕ ਉਹ ਦੁਨੀਆ ਨੂੰ ਮਾਸ਼ਾਅੱਲਾ ਪਤਾ ਵੀ ਤੁਹਾਡੇ ਬਾਰੇ ਕਬੱਡੀ ਦਾ ਲੇਕਿਨ ਅਸੀਂ ਵੀ ਕੁਝ ਗੱਲਾਂ ਜਿਹੜੀਆਂ ਨਾ ਲੈ ਕੇ ਲੋਕਾਂ ਅੱਗੇ ਆਉਣੇ ਕਈ ਗੱਲਾਂ ਨੂੰ ਨਹੀਂ ਵੀ ਲੋਕਾਂ ਨੂੰ ਪਤਾ ਹੁੰਦਾ ਕਈ ਬੰਦਿਆਂ ਨੂੰ ਖੇਡਣ ਦੀ ਹੱਦ ਤੱਕ ਪਤਾ ਹੁੰਦਾ ਵਿਕਾਸ ਬੱਟ ਸਦੀਕ ਬੱਟ ਦਾ ਭਾਈ ਸ਼ਫੀਕ ਬੱਟ ਦਾ ਭਾਈ ਮਾਸ਼ਾਅੱਲਾ ਅਤੇ ਆਪਾਂ ਕਬੱਡੀ ਦਾ ਆਗਾਜ਼ ਕਿਹੜੇ ਸੰਨ ਤੋਂ ਕੀਤਾ ਭਾਜੀ ਮੈਂ ਤਕਰੀਬਨ ਭਾਅ ਜੀ ਆਪਣਾ ਜਦੋਂ ਸਕੂਲ ਲੈਵਲ ਸੀ ਨਾ 5ਵੀਂ ਤੋਂ ਬਾਅਦ ਭਾਈ ਨਹੀਂ ਪੜ੍ਹਦਾ ਸੀ ਕ੍ਰੀਸੈਂਟ ਸਕੂਲ 'ਚ ਅਤੇ ਕ੍ਰੀਸੈਂਟ ਸਕੂਲ ਤੋਂ ਮੈਂ ਆਗਾਜ਼ ਜਿਹੜਾ ਨਾ ਕਬੱਡੀ ਦਾ ਲਾ ਲਓ ਕਿ ਕਿਹੜੇ ਕਿਹੜੇ ਹੋਵਾਂਗੇ ਹੌਲੇ ਹੌਲੇ ਸਾਂ ਅਤੇ ਉਦੋਂ ਵੀ ਮਾੜਾ ਮੋਟਾ ਸ਼ੌਕ ਗਰਾਊਂਡ ਦੇ ਵਿੱਚ ਵੀ ਕਿਉਂਕਿ ਘਰ ਦੇ ਵਿੱਚ ਕਬੱਡੀ ਸੀ ਭਾਈ ਜੀ ਖੇਡਦੇ ਸਨ ਭਾਈ ਸ਼ਫੀਕ ਸਨ ਨਹੀਂ ਸਨ ਇੱਥੇ ਗਰਾਊਂਡ 'ਚ ਪ੍ਰੈਕਟਿਸ ਕਰੀਦੀ ਸੀ
ਇਹਨਾਂ ਨਾਲ ਵੇਖ ਕੇ ਅਸੀਂ ਜਿਵੇਂ ਹੁਣ ਅਸੀਂ ਖੇਡਦੇ ਹਾਂ ਅਤੇ ਸਾਡੇ ਵੱਲ ਵੇਖ ਕੇ ਸਾਡੇ ਬੱਚੇ ਜਾਂ ਭਤੀਜੇ ਐਵੇਂ ਕੱਛੇ ਪਾ ਕੇ ਭੱਜੀ ਫਿਰਦੇ ਆ, ਅਤੇ ਉਸ ਤੋਂ ਸਕੂਲ ਲੈਵਲ 'ਤੇ ਫਿਰ ਸਟਾਰਟ ਹੋ ਗਈ ਸੀ। 7ਵੀਂ 'ਚ ਮੈਂ ਪੜ੍ਹਦਾ ਸਗੋਂ ਅਤੇ 7ਵੀਂ 'ਚ ਮੈਂ ਖੇਡਿਆ ਸਾਂ ਕਬੱਡੀ। ਅਤੇ ਆਪਾਂ ਸਕੂਲ ਕਿੰਨਾ ਪੜ੍ਹੇ? ਅਸੀਂ ਅੰਡਰ ਮੈਟ੍ਰਿਕ, ਤੁਹਾਨੂੰ ਪਤਾ ਭਲਵਾਨ ਫਿਰ ਇੰਨੇ ਕੁ ਜਗ੍ਹਾ ਹੀ ਹੁੰਦੇ ਆ। ਅਤੇ ਆਪਾਂ ਅੰਡਰ ਮੈਟ੍ਰਿਕ 'ਤੇ ਸਕੂਲ ਲੈਵਲ 'ਤੇ ਖੇਡਣਾ ਸ਼ੁਰੂ ਕਰਤਾ। ਹਾਂਜੀ ਸਕੂਲ ਲੈਵਲ 'ਤੇ, ਮਤਲਬ ਉਦੋਂ ਲਾ ਲਓ ਕਿ ਕਿਹੜਾ ਐਡੇ ਚੰਗੇ ਮੁੰਡੇ ਹੁੰਦੇ ਆ ਸਕੂਲ ਲੈਵਲ 'ਤੇ, ਘੋੜ ਵੀ ਕੁਸ਼ਤੀ ਵੀ ਕਰੀ ਜਾਣੀ, ਦੌੜ ਵੀ ਲਾਈ ਜਾਣੀ, ਗੋਲਾ ਵੀ ਸੁੱਟੀ ਜਾਣਾ, ਮਤਲਬ 5-7 ਗੇਮਾਂ ਕਰੀ ਜਾਣੀਆਂ ਸ਼ੌਕ ਦੇ ਨਾਲ ਹੀ। ਹਾਂ ਉਹ ਸਕੂਲ ਐਨ ਜੀ ਫਿਰ ਲਾ ਲਓ ਕਿ ਜੇ 7ਵੀਂ ਜਾਂ 8ਵੀਂ 'ਚ ਵੀ ਐਨ ਜੀ ਹੋਇਆ, ਐਨ ਜੀ ਮਾੜਾ ਚੰਗਾ ਖੇਡਦੇ ਖੁੱਡਦੇ ਰਹੇ, ਫਿਰ ਆਸਤਾ ਆਸਤਾ ਜਿਹੜਾ ਆ ਉਹ ਗਰਾਊਂਡ ਦੇ ਜਿਹੜੀ ਆ ਇਹ ਗਰਾਊਂਡ 'ਚ ਆਉਣ ਲੱਗ ਪਏ, ਅਤੇ ਐਨ ਜੀ ਵਕਤ ਲੰਘਦਾ ਗਿਆ। ਅਤੇ ਫੈਮਲੀ ਦੇ ਕਿੰਨੇ ਮੈਂਬਰ ਸੀ ਘਰ? ਮਾਸ਼ਾ ਅੱਲਾਹ ਅਸੀਂ 10 ਭੈਣ ਭਾਈ ਹਾਂ, ਮੇਰਾ 5ਵਾਂ ਨੰਬਰ ਆ ਭਾਈ, ਅਤੇ ਭਾਈ 6 ਭਾਈ ਹਾਂ ਅਸੀਂ। ਹਾਂਜੀ ਤੁਸੀਂ ਨਹੀਂ, ਭਾਈਆਂ 'ਚੋਂ ਮੇਰਾ 5ਵਾਂ ਨੰਬਰ ਹੈ ਭਾਈ। ਹਾਂ ਉਸ ਤਰ੍ਹਾਂ ਮੇਰਾ ਸੈਕਿੰਡ ਲਾਸਟ ਆ। ਅਤੇ ਤੁਸੀਂ ਕਿੰਨੇ ਭਾਈ ਕਬੱਡੀ ਖੇਡਦੇ? ਅਸੀਂ ਮਾਸ਼ਾ ਅੱਲਾਹ ਖੇਡਦੇ ਤਾਂ ਅਸੀਂ 5 ਹਾਂ, ਲੇਕਿਨ ਛੋਟਾ ਜਿਹੜਾ ਸੀ ਉਹ ਛੋਟੇ ਲੈਵਲ 'ਤੇ ਸੀ, ਲੇਕਿਨ ਉਹ ਵੱਡਾ ਪਲੇਅਰ ਨਹੀਂ ਬਣ ਸਕਿਆ। 5 ਅਸੀਂ ਭਾਈ ਐਨੀ ਟਾਈਮ ਪਿੰਡਾਂ ਲੈਵਲਾਂ ਦੀਆਂ ਕਲੱਬਾਂ ਦੀਆਂ ਟੀਮਾਂ ਹੁੰਦੀਆਂ, ਇਹਨਾਂ 'ਤੇ ਅਸੀਂ 5 ਭਾਈ ਜਿਹੜੇ ਆ ਉਹ ਅਸੀਂ ਗਰਾਊਂਡ ਦੇ ਵਿੱਚ ਇਹਨਾਂ ਹੁੰਦੇ ਹਾਂ, ਅਤੇ ਉਹ ਸਟਾਪਰਾਂ 'ਤੇ ਵੀ ਅਤੇ ਰੇਡਰਾਂ 'ਤੇ ਵੀ ਆਪਣਾ ਮਾੜਾ ਬੋਟਾ ਨਾ ਬੂਤਾ ਲਾਉਂਦਾ ਹੁੰਦਾ। ਅਤੇ ਆਪਣੇ ਉਸਤਾਦ? ਮੇਰੇ ਉਸਤਾਦ ਸਭ ਤੋਂ ਪਹਿਲਾਂ ਤਾਂ ਲਾ ਲਓ ਕਿ ਭਾਈ ਸਦੀਕ ਆ, ਲੇਕਿਨ ਜਿਹੜਾ ਮੇਰਾ ਰੀਅਲ ਉਸਤਾਦ ਉਹ ਸ਼ਫੀਕ ਭੱਟ ਆ। ਸ਼ਫੀਕ ਭੱਟ ਕੋਲ ਤੁਸੀਂ ਸਪੈਸ਼ਲ ਟ੍ਰੇਨਿੰਗ? ਹਾਂ ਬਿਲਕੁਲ, ਮੈਂ ਜਿਹੜਾ ਜਨੂੰਨ ਹੈ ਨਾ ਇਹ ਸ਼ਫੀਕ ਭੱਟ ਦੀ ਵਜ੍ਹਾ ਤੋਂ ਹੀ ਆ ਇੰਨਾ, ਉਹਦੇ ਵੱਲ ਵੇਖ ਕੇ ਫਿਰ ਜਨੂੰਨ ਹੋਰ ਆਉਂਦਾ ਸੀ, ਖੂਨ ਖੋਲਦਾ ਸੀ ਜਿਵੇਂ ਉਹ ਖੇਡਦਾ ਨਾ ਉਹਦੀ ਕਬੱਡੀ ਵੇਖ ਵੇਖ ਕੇ। ਤਕਰੀਬਨ ਮੈਂ ਆਪਣੀ ਜਿਹੜੀ ਮੇਰੀ ਕਬੱਡੀ ਆ ਨਾ ਕੁਝ 5-7 ਜਿਹੜੇ ਕੋਲ ਲਾ ਲਓ ਕਿ ਦਾ ਲਾ ਲਓ ਜਿਵੇਂ ਦਾ ਆਉਂਦੇ ਆਪਾਂ, ਉਹ ਮੈਂ ਸ਼ਫੀਕ ਭੱਟ ਵੱਲ ਵੇਖ ਕੇ ਸਿੱਖੇ। ਉਲਟੀ ਮਾਰਨੀ ਮੈਂ ਸ਼ਫੀਕ ਭੱਟ ਵੱਲੋਂ ਸਿੱਖੀ ਆ, ਇੱਕ ਉਹ ਬਗਲ ਭਰਦਾ ਹੁੰਦਾ ਜਾਫੀ, ਉਹ ਭਾਈ ਸ਼ਫੀਕ ਐਂ ਕਰਦਾ ਹੁੰਦਾ ਸੀ, ਉਹ ਮੈਂ ਉਹਦੇ ਵੱਲ ਵੇਖ ਉਹਦੀ ਕਬੱਡੀ ਵੇਖ ਵੇਖ ਕੇ ਵੇਖ ਵੇਖ ਕੇ ਵੇਖ ਵੇਖ ਕੇ ਉਹ ਮੈਂ ਦਾ ਉਹਦੀ ਵਜ੍ਹਾ ਤੋਂ ਪੱਕਾ ਕੀਤਾ। ਉਹ ਚੰਦ ਚੀਜ਼ਾਂ ਐਸੀਆਂ ਜਿਹੜੀਆਂ ਮੈਂ ਉਹਦੇ ਕੋਲੋਂ ਸਿੱਖੀਆਂ, ਉਹਨੇ ਮੈਨੂੰ ਸਿਖਾਈਆਂ। ਅਤੇ ਮੁੜ ਕੇ ਫਿਰ ਤੁਸੀਂ ਵਿਲੇ ਪਿੰਡਾਂ ਦੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ, ਹੌਲੀ ਹੌਲੀ ਕਲੱਬਾਂ 'ਚ ਚਲੇ ਗਏ, ਅਤੇ ਤੁਸੀਂ ਸਭ ਤੋਂ ਪਹਿਲੇ ਤੁਹਾਨੂੰ ਯਾਦ ਹੋਵੇ ਵੀ ਕਿਹੜੇ ਕਲੱਬ 'ਚ ਖੇਡਿਆ ਤੁਸੀਂ ਓਪਨ ਮੈਚ? ਇਹ ਨਾ ਸਭ ਤੋਂ ਪਹਿਲਾਂ ਜਿਹੜਾ ਸਾਡਾ ਜਿੱਥੇ ਮੈਨੂੰ ਲਾ ਲਓ ਕਿ ਮਾੜਾ ਚੰਗਾ ਪਿੰਡਾਂ 'ਚ ਮੇਰਾ ਨਾਮ ਬਣਿਆ, ਜਿੱਥੇ ਕਿ ਯਾਰ ਉਹਦਾ ਭਰਾ ਵੀ ਇੱਕ ਖੇਡਦਾ, ਇੱਥੇ ਨਾ ਸਾਡੇ ਬਾਠਾਂ 'ਚ ਮਾਨੀ ਮੱਲੀ ਦਾ ਪਿੰਡ ਸੀ, ਅਤੇ ਮਾਨੀ ਮੱਲੀ ਦੇ ਪਿੰਡ ਮੈਚ ਹੋਇਆ ਸੀ ਅਤੇ ਮੈਂ ਬਿਲਕੁਲ ਹੌਲਾ ਜਿਹਾ ਹਾਂ, ਧਾਂਦਲੇ ਦੀ ਟੀਮ ਉੱਥੇ, ਉਦੋਂ ਪਿੰਡਾਂ ਪਿੰਡਾਂ ਦੀਆਂ ਟੀਮਾਂ ਹੁੰਦੀਆਂ ਸੀਗੀਆਂ, ਕਿਸੇ ਨੇ 2 ਓਪਨ ਪਾਲੇ, ਕਿਸੇ ਨੇ 3 ਓਪਨ ਪਾਲੇ, ਇੰਝ ਕਰਕੇ ਕਿਸੇ ਨੇ 4 ਪਾਲੇ, ਜਿਹਦੀ ਕਿਸੇ ਦੀ ਪਸਲੀ ਹੋਣੀ ਉਹਨੇ ਪੈਸੇ ਵੱਧ ਭਰ ਕੇ 2-4 ਪਲੇਅਰ ਹੋਰ ਵੱਧ ਪਾ ਲੈਣੇ। ਇੰਝ ਅਸੀਂ ਮੈਂ ਉਧਰੋਂ ਖੇਡਿਆ ਹਾਂ, ਸਾਡਾ ਪਹਿਲਾਂ ਘਿਆਲੇ ਨਾਲ ਮੈਚ ਹੋਇਆ ਸੀ, ਘਿਆਲੇ ਕੋਲ ਜਿੱਤੇ, ਫਿਰ ਬੁੱਲਾਂਪੁਰ ਕੋਲ ਜਿੱਤੇ, ਫਿਰ ਅਸੀਂ ਸਜਾਦਾਂ ਕੋਲ ਅਸੀਂ ਮੈਚ ਹਾਰ ਗਏ ਹਾਂ। ਉਹ ਮੇਰਾ ਪਹਿਲਾ ਚੰਗਾ ਮੈਚ ਸੀਗਾ, ਮੈਂ ਕਿ ਸਟਾਰਟ ਦੇ ਜਿਹੜਾ ਇਲਾਕੇ ਦਾ ਮੈਚ ਸੀ ਨਾ, ਸਭ ਤੋਂ ਚੰਗਾ ਮੈਂ ਉਹ ਖੇਡਿਆ ਹਾਂ। ਅਤੇ ਭਰਤੀ ਦੇ ਕਿਹੜੇ ਸਾਲ 'ਚ ਹੋਈ? ਭਰਤੀ ਮੈਂ 2010 ਦੇ ਵਿੱਚ ਭਰਤੀ ਹੋ ਗਿਆ, ਉਧਰੋਂ ਮੇਰੇ ਮੈਟ੍ਰਿਕ ਦੇ ਪੇਪਰ ਹੋਣ ਡੇ ਸੀ, ਉਧਰੋਂ ਮੇਰਾ ਮੈਡੀਕਲ ਆ ਗਿਆ, ਫਿਰ ਪੇਪਰ ਪੂਪਰ ਛੱਡ ਛੱਡੇ ਫਿਰ ਮੈਡੀਕਲ ਗਰਾਊਂਡ ਚਲੇ ਗਏ। ਅਤੇ ਘਰ ਦੇ ਵਿੱਚ ਤੁਹਾਨੂੰ ਕਿਸੇ ਹੋਰ ਗੇਮ ਤੋਂ ਸ਼ੌਕ ਦੇ ਸੀ, ਕਬੱਡੀ ਤੋਂ ਇਲਾਵਾ ਹੋਰ ਵੀ ਕੋਈ ਸ਼ੌਕ ਹੈ ਸੀ? ਨਹੀਂ ਕਬੱਡੀ ਤੋਂ ਇਲਾਵਾ ਸਾਡੇ ਘਰ ਸਾਰੇ ਖੇਡਦੇ, ਲਾ ਲਓ ਕਿ ਭਾਈ ਸਦੀਕ ਵੀ, ਫਿਰ ਸ਼ਫੀਕ, ਫਿਰ ਨਈਮ ਨੂੰ ਵੇਖਿਆ, ਹੋਰ ਇਹਨਾਂ ਨੂੰ ਨਾ ਕੋਈ ਸ਼ੌਕ ਹੈਗਾ ਸੀ ਅਤੇ ਨਾ ਸਾਨੂੰ ਉਹ ਹੋਇਆ, ਇਹਨਾਂ ਨੂੰ ਵੀ ਕਬੱਡੀ ਦਾ ਸ਼ੌਕ ਸੀ, ਸਾਨੂੰ ਵੀ ਕਬੱਡੀ ਦਾ ਸ਼ੌਕ ਹੋਇਆ, ਅੱਗੋਂ ਫਿਰ ਖਾਣ ਪੀਣ ਦਾ ਬੜਾ ਸ਼ੌਕ ਸੀਗਾ, ਫਿਰ ਮੱਝਾਂ ਦਾ ਸ਼ੌਕ ਸੀਗਾ, ਸਕੂਲੋਂ ਆ ਕੇ ਪੱਠੇ ਪੁੱਠੇ ਕਪਾਉਣੇ ਲਿਆ ਕੇ, ਜਾਂ ਮਤਲਬ ਇਹੀ ਸ਼ੌਕ ਸੀ ਕਬੱਡੀ ਜਾਂ ਖਾਣਾ ਪੀਣਾ ਜਾਂ ਮੱਝਾਂ ਦਾ ਬਸ। ਅਤੇ ਜਦੋਂ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ ਤਾਂ ਉਦੋਂ ਮਾਸ਼ਾਅੱਲਾ ਘਰ ਦੇ ਹਾਲਾਤ? ਘਰ ਦੇ ਹਾਲਾਤ ਮਾਸ਼ਾਅੱਲਾ ਜਦੋਂ ਭਾਈ ਸਦੀਕ ਨੇ ਸਟਾਰਟ ਕੀਤੀ ਨਾ ਸ਼ੁਰੂ ਕਬੱਡੀ, ਉਦੋਂ ਹਾਲਾਤ ਲਾ ਲਓ ਕਿ ਥੋੜ੍ਹੇ ਜਿਹੇ ਡਿਫਰੈਂਟ ਸੀਗੇ, ਮਾੜੇ ਸਨ, ਲੇਕਿਨ ਜਦੋਂ ਭਾਈ ਸਦੀਕ ਅਪ ਹੋਏ ਨੇ, ਉਹਨਾਂ ਨੇ ਕਬੱਡੀ ਖੇਡੀ ਆ, ਫਿਰ ਉਸ ਬਾਅਦ ਭਾਈ ਸ਼ਫੀਕ ਨਾਲ ਰਲ ਗਏ ਆ, ਫਿਰ ਅੱਲਾਹ ਦਾ ਸ਼ੁਕਰ ਆ ਕਿ ਉਦੋਂ ਨਾ ਹਾਲਾਤ ਅੱਲਾਹ ਨੇ ਬੜੇ ਚੰਗੇ ਕਰ ਛੱਡੇ, ਦੋਵੇਂ ਭਾਈ ਖੇਡਣ ਲੱਗ ਪਏ ਨਾ। ਅਤੇ ਮੁੜ ਕੇ ਕਿਹੜੇ ਸੰਚ ਪਰ ਤੁਸੀਂ? ਮੈਂ 2010 ਦੇ ਵਿੱਚ ਨੈਸ਼ਨਲ ਖੇਡੀ, ਨੈਸ਼ਨਲ ਮੈਂ ਖੇਡੀ 2012 ਚੀਚਾ ਵਤਨੀ, ਸ਼ਾਇਦ ਤੁਸੀਂ ਦੇਖੀ ਹੋਵੇ, ਮੈਂ ਦੇਖੀ ਹੋਵੇ, ਨੈਸ਼ਨਲ ਮੇਰੀ ਉਹ ਸੀ 2012 ਦੇ ਵਿੱਚ ਹੋਈ ਸੀ ਸਟੇਡੀਅਮ 'ਚ, ਉਹ ਮੈਂ ਅੱਗੇ ਵੀ ਜ਼ਿਕਰ ਕੀਤਾ ਵੀ ਉਹਦੇ 'ਚ ਤੁਸੀਂ ਚਾਰੇ ਭਰਾ ਹੀ ਖੇਡੇ। ਹਾਂ ਬਿਲਕੁਲ, ਤੁਸੀਂ ਨੈਸ਼ਨਲ 'ਚ ਚਾਰੇ ਭਰਾ ਹੀ ਖੇਡੇ, 3 ਭਾਈ ਵਾਰਡਾ ਖੇਡੇ, 1 ਤੁਸੀਂ ਖੇਡੇ ਹੋ, ਮੈਂ ਏਅਰਫੋਰਸ। ਅਤੇ ਆਪਾਂ ਇੰਟਰਨੈਸ਼ਨਲ ਕਿੰਨੇ ਟੂਰ ਕੀਤੇ ਭਾਈ? ਮੇਰਾ ਭਾਜੀ 2 ਇੰਗਲੈਂਡ ਦੇ ਆ, 1 ਇੰਡੀਆ ਦਾ ਆ, 1 ਆਸਟ੍ਰੇਲੀਆ ਦਾ ਆ, 4 ਮੇਰੇ 4-5 ਟੂਰ ਆ ਮਾਸ਼ਾ। 2013 'ਚ ਮੈਂ ਗਿਆ, 2017 'ਚ ਗਿਆ, 18 'ਚ ਗਿਆ, 12 'ਚ ਗਿਆ। ਵਰਲਡ ਕੱਪ ਕਿੰਨੇ ਖੇਡਿਆ ਭਾਈ? 1 ਆਸਟ੍ਰੇਲੀਆ ਖੇਡਿਆ ਵਰਲਡ ਕੱਪ, 1 ਇੰਗਲੈਂਡ ਖੇਡਿਆ, 1 ਇੰਡੀਆ ਖੇਡਿਆ, 3 ਵਰਲਡ ਕੱਪ ਖੇਡੇ, ਪਾਕਿਸਤਾਨ ਖੇਡਿਆ, 1 ਪਾਕਿਸਤਾਨ, ਹਾਂ 4 ਵਰਲਡ ਕੱਪ ਖੇਡੇ, 4 ਵਰਲਡ ਕੱਪ। ਅਤੇ ਹੁਣ ਤੁਸੀਂ ਅੱਜ ਕੱਲ੍ਹ ਗੇਮ ਸ਼ੇਮ ਦਾ ਘੱਟ ਹੀ ਚੱਲ ਰਿਹਾ ਇੰਤਜ਼ਾਮ, ਟ੍ਰੇਨਿੰਗ ਸ਼ੇਨਿੰਗ ਕਰ ਰਹੇ ਹੋ ਜਾਂ ਫਿਰ? ਨਹੀਂ ਟ੍ਰੇਨਿੰਗ ਕਰੀਦੀ ਆ ਮਾਸ਼ਾਅੱਲਾ, ਫਿਟ ਹਾਂ ਅੱਲਾਹ ਦਾ ਸ਼ੁਕਰ,
ਤੇ ਦੂਸਰੀ ਗੱਲ ਇਹ ਕਿ ਸੱਟ ਜਦੋਂ ਲੱਗਦੀ ਹੈ ਨਾ ਬੰਦੇ ਨੂੰ ਫਿਰ ਥੋੜ੍ਹਾ ਜਿਹਾ ਰੈਸਟ ਵੀ ਆ ਜਾਂਦੀ ਹੈ ਜਾਂ ਫਿਰ ਮਹੀਨਾ ਦੋ ਥੋੜ੍ਹੀ ਜਿਹੀ ਵੱਧ ਸੱਟ ਲੱਗ ਜਾਏ ਉਹ ਫਿਰ ਬੰਦੇ ਨੂੰ ਦੋ ਤਿੰਨ ਮਹੀਨੇ ਰੈਸਟ ਕਰਨੀ ਪੈਂਦੀ ਫਿਰ ਲੋਕ ਕਹਿੰਦੇ ਹਰੇ ਪਤਾ ਨਹੀਂ ਗੇਮ ਤੋਂ ਪਿੱਛੇ ਹੋ ਗਿਆ ਜਾਂ ਵੈਸੇ ਹੀ ਮੁੱਕ ਗਿਆ ਹੈ। ਕਈ ਬੰਦੇ ਇਹ ਵੀ ਗੱਲ ਕਰਦੇ ਨੇ ਵੀ ਵਿਕਾਸ ਬੱਟ ਜਿਹੜਾ ਨਾ ਬਹੁਤ ਘੱਟ ਕਬੱਡੀ ਖੇਡਦਾ, ਬਹੁਤ ਘੱਟ ਮੈਚ ਅੱਜ ਦੇਖੀ ਦਾ, ਇਹਦਾ ਕੀ ਰਾਜ ਹੈਗਾ ਕੀ ਗੱਲ? ਉਹ ਤੁਹਾਨੂੰ ਮੋਸਟਲੀ ਦੇਖਿਆ ਤੁਸੀਂ ਜ਼ਿਆਦਾ ਸਰਕਾਰੀ ਮੈਚ ਜਿਹੜੇ ਨਾ ਉਹ ਸਾਰੇ ਖੇਡਣੇ। ਹਾਂ ਉਹ ਫਿਰ ਸਰਕਾਰ ਦੇ ਅਸੀਂ ਮਤਹਿਤ ਵੀ ਹੋਏ ਤੇ ਅਸੀਂ ਤੇ ਫਿਰ ਉਹ ਇੰਟਰੀ ਉਂਟ ਹੋਵੇ ਉਹ ਗੋਲਡ ਕੱਪ ਹੋਵੇ ਉਹ ਨੈਸ਼ਨਲ ਹੋਵੇ ਉਹ ਤੇ ਫਿਰ ਅਸੀਂ ਉਹ ਟਿਲ ਨਾ ਖੇਡੀ ਦੀ ਹੈ ਨਾ, ਉਹ ਤੇ ਖੇਡਣੀ ਪੈਂਦੀ ਆ, ਉਹ ਖੇਡਣੀ ਹੈ ਅਸੀਂ ਤੇ। ਲੇਕਿਨ ਜਿਹੜੇ ਲੋਕਲ ਮੈਚ ਆ ਉਹ ਚੰਗੇ ਜਿਹੜੇ ਮੈਚ ਹੋਣ ਉਹ ਖੇਡੀ ਦੇ ਭਾਜੀ, ਕੋਈ ਵੀ ਚੰਗਾ ਮੈਚ ਹੋਵੇ ਕਿਤੇ ਵੀ ਹੋਵੇ ਵੱਡਾ ਮੈਚ ਹੋਵੇ ਉਹ ਖੇਡੀ ਦਾ, ਪਤਾ ਹੁੰਦਾ ਬਣਨਾ। ਇੱਕ ਹੋਰ ਵੀ ਬੜੀ ਵੱਡੀ ਮੁਬਾਰਕਬਾਦ ਆ ਭਾਈ ਵਿਕਾਸ ਨੂੰ ਵੀ ਆਪਣੇ ਮਹਿਕਮੇ ਦੀ ਟੀਮ ਦੇ ਤੁਸੀਂ ਕਪਤਾਨ ਹੋ ਗਏ, ਖੈਰ ਮੁਬਾਰਕ ਜੀ, ਖੈਰ ਮੁਬਾਰਕ। ਇਹ ਤੁਸੀਂ ਕਿਵੇਂ ਕਦੋਂ ਲੱਗੇ ਜੀ ਕਪਤਾਨ ਬਣੇ? ਇਹ ਭਾਜੀ ਸਾਡੀ ਨਾ ਆਪਣਾ ਹੋਈ ਸੀ ਇੰਟਰਸੈਸ ਪਿੰਡੀ ਲਾਸਟ ਟਾਈਮ, ਪਤਾ ਨਹੀਂ ਰਿਕਾਰਡ ਹੋਈ ਹੈ ਤੁਹਾਡੀ ਜਾਂ ਤੁਸੀਂ ਨਹੀਂ ਕੀਤੀ, ਉੱਥੇ ਮੈਂ ਬਣਾਇਆ ਸਾਂ। ਲੇਕਿਨ ਆਪਾਂ ਨੂੰ ਲਾਲਚ ਨਹੀਂ ਸੀ ਆਇਆ ਭਾਜੀ ਕੋਈ ਕਪਤਾਨੀ ਦਾ, ਕੋਈ ਜਦੋਂ ਅਸੀਂ ਮਹਿਕਮੇ ਵੱਲੋਂ ਖੇਡਦੇ ਹਾਂ ਨਾ ਸਾਰੇ ਜਾਣੇ, ਸਾਰੇ ਦੋ ਤਿੰਨਾਂ ਪਾਰਟੀਆਂ ਦੇ ਬੰਦੇ ਹੁੰਦੇ ਸੀ। ਦੂਸਰਾ ਸਾਨੂੰ ਲਾਲਚ ਨਹੀਂ ਸੀ ਹੈ ਕਿ ਅਸੀਂ ਮੈਂ ਹੁਣ ਮੇਰੀ ਗੇਮ ਚੰਗੀ ਕਿਸੇ ਵਾਲਾ ਮੈਂ ਮਹਾਨੇ ਤੋਂ ਚੰਗਾ ਖੇਡ ਜਾਂਦਾ ਹੁੰਦਾ ਹਾਂ, ਕਿਸੇ ਦਾ ਮਹਾਨਾ ਚੰਗਾ ਖੇਡ ਜਾਂਦਾ ਸੀ। ਲੇਕਿਨ ਅਸੀਂ ਇੱਕ ਨਾ ਟੀਮ ਨੂੰ ਇੰਝ ਲੈ ਕੇ ਤੁਰਦੇ ਹੁੰਦੇ ਹਾਂ ਕਿ ਨਹੀਂ ਯਾਰ ਜਿੱਤਣਾ, ਜਿੱਤਣ ਨਾਲ ਸਾਰਾ ਕੁਝ ਆ, ਹਾਰਨ ਦੇ ਨਾਲ ਕਪਤਾਨੀ ਜਿਹਦੀ ਵੀ ਹੋਵੇ, ਜਦੋਂ ਹਾਰ ਗਏ ਫਿਰ ਸਾਰੇ ਇੱਕੋ ਜਿਹੇ ਆ, ਜਦੋਂ ਜਿੱਤ ਗਏ ਉਦੋਂ ਵੀ ਸਾਰੇ ਇੱਕੋ ਜਿਹੇ। ਇਹ ਹੈ ਕਿ ਉਹ ਜਦੋਂ ਆਪਣਾ ਖੇਡੇ ਹਾਂ 11-12-13 ਸਾਲ ਸਰਵਿਸ ਹੋ ਗਈ ਆਪਾਂ ਨੂੰ, 13 ਸਾਲਾਂ ਦੇ ਵਿੱਚ ਆਪਣਾ ਕੋਈ ਨਹੀਂ ਲਾਲਚ ਹੋਇਆ ਕਿ ਯਾਰ ਮੈਨੂੰ ਕਪਤਾਨ ਬਣਾਓ, ਯਾਰ ਮੈਨੂੰ ਕਪਤਾਨ ਬਣਾਓ ਜਾਂ ਮੈਂ ਕਪਤਾਨੀ 'ਤੇ ਆਉਣਾ। ਉਹਨਾਂ ਨੇ ਆਪਣੀ ਖੁਸ਼ੀ ਨਾਲ ਮਹਿਕਮੇ ਨੇ ਮੈਨੂੰ ਕਪਤਾਨ ਬਣਾਇਆ। ਤੁਸੀਂ ਪਰਮਾਨੈਂਟ ਕਪਤਾਨ ਦੇ? ਹਾਂਜੀ ਮਾਸ਼ਾ ਅੱਲਾਹ। ਅਤੇ ਮਹਾਨਾ? ਅਤੇ ਮਹਾਨਾ ਵੀ ਸਾਡੇ ਨਾਲ, ਉਹਨੇ ਕਿਹਾ ਉਹ ਇੰਝ ਮਤਲਬ ਕਿ ਜਿਵੇਂ ਫਿਰ ਵੱਡੇ ਜਿਵੇਂ ਮੈਂ ਰਿਸਪੈਕਟ ਕੀਤੀ ਹੈ 12-13 ਸਾਲ ਭਾਈ ਮਹਾਨੇ ਹੋਰਾਂ ਦੀ, ਮੈਂ ਇਹਨਾਂ ਦੇ ਨਾਲ ਲਾ ਕੇ ਇਹਨਾਂ ਦੇ ਪਿੱਛੇ ਲਾ ਕੇ ਖੇਡਿਆ, ਅਤੇ ਇੰਝ ਹੀ ਫਿਰ ਉਹਨਾਂ ਨੂੰ ਅੱਗੇ ਉਹ ਕਹਿੰਦੇ ਨਹੀਂ ਯਾਰ ਹੁਣ ਤੁਹਾਡਾ ਹੱਕ ਬਣਦਾ, ਉਹ ਵੀ ਅੱਛੇ ਬੰਦੇ ਨੇ ਯਾਰ, ਅੱਛੇ ਇਨਸਾਨ ਨੇ, ਪਲੇਅਰ ਵੱਡਾ ਪਲੇਅਰ ਹੋਇਆ। ਲੇਕਿਨ ਉਹਨੇ ਇਸ ਚੀਜ਼ ਨੂੰ ਸੋਚਿਆ ਕਿ ਨਹੀਂ ਯਾਰ ਹੁਣ ਇਹ ਮੇਰਾ ਹੱਕ ਨਹੀਂ, ਹੁਣ ਇਹਨਾਂ ਦਾ ਹੱਕ ਬਣਦਾ। ਉਹਨੇ ਸਾਨੂੰ ਮੁਬਾਰਕ ਵੀ ਦਿੱਤੀ ਆ, ਉਹਨੇ ਕਿਹਾ ਭਾਈ ਤੁਸੀਂ ਕਪਤਾਨੀਆਂ 'ਚ ਚੰਗਾ ਖੇਡੋ, ਅੱਲਾ ਤੁਹਾਨੂੰ ਹੋਰ ਸਿਹਤ ਤੰਦਰੁਸਤੀਆਂ ਦੇਵੇ। ਤੁਹਾਡੇ ਘਰ ਦੇ 'ਚ ਮਾਸ਼ਾਅੱਲਾ ਦੋ ਕਪਤਾਨ ਬਣ ਗਏ ਪਾਕਿਸਤਾਨ? ਹਾਂਜੀ ਅਲਹਮਦੁਲਿਲਾ ਭਾਈ। ਅੱਜ ਜਦੋਂ ਤੁਹਾਨੂੰ ਸੱਟ ਵੀ ਲੱਗੀ ਸੀਗੀ, ਸੱਟ ਲੱਗ ਜਾਂਦੀ ਪਲੇਅਰਾਂ ਨੂੰ, ਅਤੇ ਕਬੱਡੀ ਜਦੋਂ ਬੰਦੇ 'ਤੇ ਰੂਜ ਹੋਵੇ ਉਦੋਂ ਕੁਛ ਬੰਦੇ 'ਤੇ ਹੋਰ ਟਾਈਮ ਹੁੰਦਾ, ਜਦੋਂ ਸੱਟ ਲੱਗ ਜਾਂਦੀ ਕੁਛ ਟਾਈਮ ਚੇਂਜ ਹੋ ਜਾਂਦਾ, ਤੁਸੀਂ ਕਿੰਨਾ ਕੁ ਫਰਕ ਸਮਝਦੇ ਵੀ ਕਬੱਡੀ ਤੋਂ ਬਾਅਦ ਵੀ ਲੋਕ ਸੱਟ ਲੱਗਣ ਤੋਂ ਬਾਅਦ ਵੀ ਲੋਕ ਉਹਨੇ ਜਾਣਦੇ ਨੇ ਜਾਂ ਫਿਰ ਕੋਈ ਫਰਕ ਪੈਂਦਾ? ਮੈਂ ਤੁਹਾਨੂੰ ਦੱਸ ਦਿੰਦਾ ਕਿ ਗੱਲ ਲੰਮੀ ਹੋ ਜਾਂਦੀ ਹੈ, ਫਰਕ ਇਹ ਪੈਂਦਾ ਭਾਜੀ ਆਪਾਂ ਹੁਣ ਇੱਥੋਂ ਕਿੱਕ ਮਾਰੀਏ ਮੋਟਰਸਾਈਕਲ ਨੂੰ ਲੈ ਜਾਂਦੇ ਹਾਂ, ਉਹ ਉੱਥੇ ਜਾ ਕੇ ਪੈਟਰੋਲ ਮੁੱਕ ਜਾਂਦਾ, ਪੈਟਰੋਲ ਨਹੀਂ ਲੱਭਦਾ ਆਪਾਂ ਨੂੰ, ਅਸੀਂ ਕਹਿੰਦੇ ਉਹ ਮੋਟਰਸਾਈਕਲ ਲਿਆਈ ਯਾਰ ਅਸੀਂ ਉਹਨੂੰ ਉੱਥੇ ਖਿਲਾਰ ਦਿੰਦੇ ਹਾਂ, ਆਪ ਗਾਂਹ ਤੁਰ ਪੈਂਦੇ ਹਾਂ। ਇਹ ਕਬੱਡੀ ਦਾ ਇਹ ਜੇ ਰੂਹ ਜਦੋਂ ਹੋਣਾ ਨਾ ਬੰਦੇ ਦੇ ਉੱਤੇ, ਤੁਹਾਨੂੰ ਹਰ ਬੰਦੇ ਸਲਾਮ ਵੀ ਕਰਨਾ, ਤੁਹਾਨੂੰ ਹਰ ਬੰਦੇ ਨੇ ਮਿਲਣਾ ਵੀ ਆ ਕੇ ਤੁਹਾਡੀ ਦਾਵਤ ਵੀ ਕਰਨੀ ਆ, ਤੁਹਾਨੂੰ ਤੁਹਾਡਾ ਮਾਣ ਸਨਮਾਨ ਵੀ ਕਰਨਾ। ਫਿਰ ਜਦੋਂ ਤੁਹਾਡੇ 'ਤੇ ਸੱਟ ਲੱਗ ਜਾਣੀ ਆ ਜਾਂ ਉਹਨੂੰ ਪਤਾ ਲੱਗ ਜਾਣਾ ਕਿ ਯਾਰ ਇਹ ਹੁਣ ਡਾਊਨ ਹੋ ਗਿਆ ਜਾਂ ਖਤਮ ਹੋ ਗਿਆ, ਫਿਰ ਉਸ ਬੰਦੇ ਤੁਹਾਨੂੰ ਹਾਲ ਤੱਕ ਵੀ ਨਹੀਂ ਪੁੱਛਣਾ, ਸਮਝ ਆਈ ਨਾ? ਇਹ ਜਦੋਂ ਇਹ ਕਬੱਡੀ ਦਾ ਇਹ ਨਾਂ ਹੀ ਆ ਚੱਲਦੀ ਗਾ ਨਾਮ ਗਾੜੀ, ਬੰਦਾ ਹਾਲ ਤੱਕ ਨਹੀਂ ਭਾਈ ਸੱਟ ਲੱਗੀ ਹੋਵੇ ਪੁੱਛਦਾ ਕਿਸੇ ਨੂੰ, ਜਿਹੜੇ ਕੋਈ ਯਾਰ ਸੱਜਣ ਚੰਦ ਹੋਣ ਨਾ ਉਹ ਹੀ ਫਿਰ ਫੋਨ ਕਰਕੇ ਪੁੱਛਦੇ ਕਿ ਭਲਵਾਨ ਕੀ ਹਾਲ ਆ ਤੇਰਾ, ਕਿੱਦਾਂ ਯਾਰ ਕਿਉਂ ਨਹੀਂ ਪ੍ਰੈਕਟਿਸ ਕਰਦਾ, ਕਿਉਂ ਨਹੀਂ ਗਰਾਊਂਡ 'ਚ ਆਉਣ ਡਿਆ। ਮੈਨੂੰ ਬੜਾ ਚੇਤਾ ਆ ਕਿ ਮੇਰੇ ਇੱਕ ਦੋ ਮੇਰੇ ਬੜੇ ਚੰਗੇ ਬੇਲੀ ਆ, ਉਹ ਮਹਿਕਮੇ ਦੀ ਹੱਥੋਂ ਇਲਾਵਾ ਵੀ ਮੇਰੇ ਉਹ ਦੋਸਤ ਆ, ਉਹਨਾਂ ਦਾ ਮੈਂ ਨਾਮ ਵੀ ਤੁਹਾਨੂੰ ਦੱਸਾਂ, ਸ਼ਫਾਕ ਸ਼ਾਕਾ ਸਜਾਦਾਂ ਵਾਲਾ। ਇਹਦੇ ਮੈਨੂੰ ਬੜੇ ਫੋਨ ਆਉਣੇ ਕਿ ਯਾਰ ਵਿਕਾਸ ਤੂੰ 1.5-2 ਸਾਲ ਹੋ ਗਏ ਗਰਾਊਂਡ 'ਚ ਕਿਉਂ ਨਹੀਂ ਆਉਂਦਾ ਯਾਰ, ਤੂੰ ਖੇਡਿਆ ਕਰ, ਇਹ ਹੈ ਵੋ ਹੈ, ਕੋਈ ਨਹੀਂ ਯਾਰ ਜੇ ਨਹੀਂ ਤਾਂ ਸਾਡੀ ਲੋੜ ਆ ਤੈਨੂੰ ਦੱਸ, ਤੂੰ ਸਾਡੇ ਕੋਲ ਆ ਜਾ ਕਰ ਜਾਂ ਇੱਥੇ ਤੇਰੀ ਪ੍ਰੈਕਟਿਸ ਕਰਾ ਦਿਆ ਕਰੀਏ ਜੇ ਇੱਥੇ ਨਹੀਂ ਹੁੰਦੀ। ਮਤਲਬ ਇੱਕ ਬੰਦੇ ਇੱਕ ਦੋ ਬੰਦਿਆਂ ਨੇ ਹਾਲ ਚਾਲ ਕਰਕੇ ਪੁੱਛਣਾ, ਨਹੀਂ ਤਾਂ ਬੰਦੇ ਭਾਈ ਪੈਸੇ ਭੁੱਲੀ ਜਾਂਦੀ ਹੈ ਦੁਨੀਆ, ਉਹ ਵਾਹ ਜਾਂਦਾ ਆਪਣੀ ਹੁੰਦੀ ਹੈ। ਫਿਰ ਜੇ ਤੁਸੀਂ ਖੇਡਣ ਡੇ ਜੇ ਤੁਹਾਨੂੰ ਸਾਰਿਆਂ ਨੇ ਪੁੱਛਣਾ, ਜੇ ਨਹੀਂ ਖੇਡਣ ਡੇ ਤੁਹਾਨੂੰ ਕਿਸੇ ਵੀ ਨਹੀਂ ਪੁੱਛਣਾ। ਇਹ ਕਬੱਡੀ ਦਾ ਆਹ ਫਰਕ ਆ, ਜਦੋਂ ਅਰੂਜ ਹੋਣਾ ਆ ਤੁਹਾਨੂੰ ਸਾਰਿਆਂ ਨੇ ਸਲਾਮਾਂ ਕਰਨੀਆਂ ਆ। ਹੁਣ ਮੈਂ ਇੱਕ ਦਿਨ ਅਸੀਂ ਆਹ ਦਿਨ ਮੈਚ 'ਤੇ ਹਾਂ ਥੋੜ੍ਹੇ ਦਿਨ ਪਹਿਲਾਂ, ਲਾਲੇ ਨਾਲ ਇੰਝ ਲੰਮੇ ਪਏ ਅਸੀਂ ਮੰਜੀ 'ਤੇ, ਅਤੇ ਮੈਂ ਲਾਲੇ ਨੂੰ ਕਿਹਾ ਮੈਂ ਲਾਲਾ ਵਿਹਲਾ ਕੈਸਾ ਵਕਤ ਆ ਗਿਆ ਅੱਜ ਤੋਂ ਕੋਈ 10 ਸਾਲ ਪਹਿਲਾਂ ਜਾਂ 8 ਸਾਲ ਪਹਿਲਾਂ ਨਾ ਇਸ ਪਲੇਅਰ ਨੂੰ ਸੱਟ ਲੱਗ ਜਾਣੀ, ਅਤੇ ਉਹਨੂੰ ਕਹਿਣਾ ਕਿ ਜਿਹਨੇ ਕਿਸੇ ਨੇ ਟੀਮ ਕੀਤੀ ਹੋਣੀ ਨਾ ਸੱਜਣ ਨੇ, ਉਹਨੇ ਕਹਿਣਾ ਲਾਲਾ ਮੈਚ 'ਤੇ ਜਾਣਾ ਆ, ਤੂੰ ਕਹਿਣਾ ਸੱਟ ਲੱਗੀ, ਉਹ ਆ ਜਾ ਯਾਰ ਤੂੰ ਤੈਨੂੰ ਲੈ ਲੈਣਗੇ, ਚੱਲ ਕੋਈ ਨਾਲੇ ਫਿਰ ਤੋਂ ਲਈ ਨਾਲੇ ਤੇਰੀ ਦਿਹਾੜੀ ਲੱਗ ਜਾਏਗੀ, ਵਿੱਚ ਖਲੋ ਜੀ ਵੈਸੇ ਹੀ। ਮੈਂ ਕਿਹਾ ਹੁਣ ਟੀਮ ਕਰਦੇ ਆ, ਹੁਣ ਉਸ ਬੰਦੇ ਨੂੰ ਫਿੱਟ ਨੂੰ ਨਹੀਂ ਪੁੱਛਦੇ, ਜਿਹਨੂੰ ਸੱਟ ਲੱਗੀ ਹੁੰਦੀ ਉਹਨੂੰ ਕਹਿੰਦੇ ਚੱਲ ਰਹਿ ਨਹੀਂ ਦੇ, ਉਹਨੂੰ ਕਿਹੜਾ ਉਹਨੇ ਕਿਹੜਾ ਖੇਡਣਾ, ਆਪਣੇ ਪੈਸੇ ਖਰਾਬ ਕਰਦੇ ਉਹਨੂੰ ਸੱਦ ਕੇ। ਹੁਣ ਆਹ ਕੰਮ ਚੱਲ ਗਿਆ, ਲਾਲੇ ਨੇ ਖੁਦ ਕਿਹਾ ਹੈ, ਕਹਿੰਦਾ ਯਾਰ ਬੰਦੇ ਸੱਦ ਲੈਂਦੇ ਹੁੰਦੇ ਸੀ ਕਿ
ਕਬੱਡੀ ਜਦੋਂ ਸੱਟ ਲੱਗੀ ਹੋਵੇ ਉਦੋਂ ਕੋਈ ਵੀ ਨਹੀਂ ਪੁੱਛਦਾ ਗਾ ਮਾਨੀ ਮੱਲੀ ਆ ਇਹਨੂੰ ਕਾਲ ਕਰਕੇ ਪੁੱਛ ਲਵੋ ਅਤੇ ਉਹਨੂੰ ਕਿਸੇ ਨੇ ਪੁੱਛਿਆ ਹੋਵੇ ਜਾਂ ਕਿਸੇ ਨੇ ਹਾਲ ਤੇਰਾ ਲਿਆ ਹੋਵੇ ਕਿ ਮਾਨੀ ਕੀ ਗੱਲ ਆ ਖੈਰ ਨਹੀਂ ਤਾਂ ਮਾਨੀ ਫਿੱਟ ਸੀਗਾ ਮਾਨੀ ਨੂੰ ਕਦੀ ਮਾਨੀ ਕਿਤੇ ਮੈਚ 'ਤੇ ਜਾਣ ਡਿਆ ਕਦੀ ਕਿਤੇ ਮੈਚ 'ਤੇ ਜਾਣ ਡਿਆ ਹੁਣ ਨਹੀਂ ਕਿਸੇ ਨੇ ਮਾਨੀ ਨੂੰ ਫੋਨ ਕਰਕੇ ਆਖਿਆ ਮਾਨੀ ਤੈਨੂੰ ਗੱਡੀ ਦੇ ਕੋਈ ਮਰੂਫ ਲੈ ਲਏਗਾ ਤੈਨੂੰ ਬੁਲਾ ਲੈ ਲਏਗਾ ਤੂੰ ਬਹਿ ਕੇ ਆ ਜਾ ਨਾਲ ਵਿੱਚ ਖਲੋ ਜੀ ਵੈਸੇ ਕਿਤੇ ਮੈਨੂੰ ਵਹਾ ਦਿਓ ਕਿਤੇ ਮਾਨੀ ਗਿਆ ਹੋਇਆ ਆਹ ਵਕਤ ਆ ਆਹ ਦੁਨੀਆ ਅੱਛਾ ਭਾਜੀ ਅਸੀਂ ਕਾਫੀ ਇੰਟਰਵਿਊ ਕਰੀਦੇ ਕਿਸੇ ਨੂੰ ਨਾ ਅਸੀਂ ਗੇਮ ਦੇ ਬਾਰੇ ਪੁੱਛੀਏ ਜਾਂ ਟ੍ਰੇਨਿੰਗ ਦੇ ਬਾਰੇ ਪੁੱਛੀਏ ਉਹ ਸਾਰੇ ਮਿਸਾਲ ਤੁਹਾਡੀ ਦੇ ਦਿੰਦੇ ਆ ਵੀ ਟ੍ਰੇਨਿੰਗ ਕਰਨੀ ਜਿਹੜੀ ਹੈ ਨਾ ਉਹ ਬੱਟਾਂ ਤੋਂ ਪਰਾਂ ਉਹ ਨਹੀਂ ਕਰ ਸਕਦਾ ਭਾਈ ਸ਼ਫੀਕ ਭੱਟ ਕਿੰਨੀ ਟ੍ਰੇਨਿੰਗ ਕਰਦੇ ਸੀ ਭਾਈ ਸਦੀਕ ਭੱਟ ਤਾਂ ਤੁਸੀਂ ਕਿੰਨੀ ਟ੍ਰੇਨਿੰਗ ਕਰਦੇ ਹੋ ਭਾਈ ਸਦੀਕ ਦੀ ਟ੍ਰੇਨਿੰਗ ਦਾ ਤਾਂ ਸਾਨੂੰ ਨਹੀਂ ਇਲਮ ਹੈਗਾ ਉਹ ਕਿਉਂਕਿ ਜਦੋਂ ਅਸੀਂ ਨਾਲ ਵਾਲੇ ਹਾਂ ਫਿਰ ਸਾਡੇ ਨਾਲ ਹੀ ਇੱਥੇ ਕਰਦੇ ਹੁੰਦੇ ਸੀ ਭਾਈ ਸ਼ਫੀਕ ਦੀ ਟ੍ਰੇਨਿੰਗ ਜਿਹੜੀ ਆ ਉਹ ਮੈਂ ਤੁਹਾਨੂੰ ਦੱਸਦਾ ਕਿ ਉਹ ਐਨੀ ਟਾਈਮ ਜਿਹੜਾ ਨਾ ਇੱਕ ਟਾਈਮ 20 ਕਿਲੋਮੀਟਰ ਜਿਹੜੀ ਰਨਾਂ ਕਰਦੇ ਸੀ ਕੋਈ ਮੁੰਡਾ ਹੁਣ ਮੈਨੂੰ ਦੱਸੇ ਕਿ ਮੈਂ 20 ਕਿਲੋਮੀਟਰ ਰਨਾਂ ਕਰਦਾ ਹਾਂ ਇਸ ਗੱਲ ਦਾ ਮੈਂ ਗਵਾਂ ਸਾਰੀ ਦੁਨੀਆ ਗਵਾਇਆ ਬੜੀ ਬੜੀ ਦੁਨੀਆ ਜਿਹੜੀ ਇੱਧਰ ਨੂੰ ਇਹ ਜਾਂਦਾ ਹੁੰਦਾ ਸੀ ਨਾ ਬੜੀ ਦੁਨੀਆ ਗਵਾਇਆ ਕਿ ਯਾਰ ਭਲਵਾਨ ਸ਼ਫੀਕ ਟ੍ਰੇਨਿੰਗ ਕਰਦਾ ਇੱਥੋਂ ਲਾ ਲਓ ਕਿ ਬੋਲ ਡਿਗਰੂ ਸਾਡਾ ਇੱਥੋਂ ਹੈਗਾ ਆਉਣ ਜਾਣ 26 ਕਿਲੋਮੀਟਰ ਕਮਾਲਪੁਰ ਤੋਂ 2 ਚੱਕ ਤੋਂ ਅੱਗੇ ਇੱਕ ਚੱਕ ਤੋਂ ਇੱਥੋਂ ਨੇ ਦੌੜਨਾ ਆਪਣੀ ਹਵੇਲੀ ਤੋਂ ਸ਼ੁਰੂ ਹੋਣਾ ਉੱਥੋਂ ਪੋਲ ਤੋਂ ਹੋ ਕੇ ਫਿਰ ਵਾਪਸ ਆਉਣਾ ਉਹ 26 ਕਿਲੋਮੀਟਰ ਬਣਦਾ ਸੀ ਉਹਨੇ ਇੰਨੀ ਰਨਿੰਗ ਕਰਨੀ ਇੱਕ ਟਾਈਮ ਦੀ ਫਿਰ ਉਹਨੇ ਨਾ ਫਿਰ ਤੁਹਾਡੀ ਗੱਲ ਕਰਦਾ ਫਿਰ ਉਹਨੇ ਰਾਤ ਨੂੰ ਉੱਠ ਪੈਣਾ ਆ ਫਿਰ ਨਹੀਂ ਉਹਨੂੰ ਪਤਾ ਲੱਗਣਾ ਰਾਤ ਹੋਇਆ ਦਿਨ ਹੋਣ ਡਈ ਆ ਰਾਤ ਹੋਣ ਡਿਆ ਆ ਉਹਨੇ ਫਿਰ ਮਿਹਨਤ ਨੂੰ ਜੁੜ ਜਾਣਾ ਅਸੀਂ ਇੱਥੇ ਪ੍ਰੈਕਟਿਸ ਕਰਕੇ ਤਾਂ ਆਪਣਾ ਸਾਈਡ 'ਤੇ ਹੋ ਕੇ ਬਹਿ ਜਾਣਾ ਆ ਉਹਨੇ ਮਿਹਨਤ ਕਰਦੇ ਰਹਿਣਾ ਅੰਨੇ ਵਾਹ ਮਿਹਨਤ ਉਹਨੇ ਕਰੀ ਜਾਣੀ ਜਦੋਂ ਉਹਨੇ ਕਿਤੇ ਥੱਕਣਾ ਉਦੋਂ ਉਹਨੇ ਆਉਣਾ ਥੱਕਣ ਵਾਲੀ ਤਾਂ ਗੱਲ ਉਹਦੇ 'ਚ ਹੈ ਹੀ ਨਹੀਂ ਨਾ ਉਹ ਗੱਲ ਪੁਰਜਾ ਹੀ ਨਹੀਂ ਹੈ ਉਹਦੇ 'ਚ ਥੱਕਣ ਵਾਲਾ ਇਹ ਤਾਂ ਅਸੀਂ ਵੀ ਉਹਦੀ ਅਸੀਂ ਤਾਂ ਟ੍ਰੇਨਿੰਗ 'ਚ ਮੈਚਾਂ ਵਿੱਚ ਲੋਕ ਕਹਿੰਦੇ ਉਹ 40 ਮਿੰਟ ਦਾ ਹੁੰਦਾ ਉਹਦੇ 'ਚ ਲੋਕਾਂ ਨੇ ਕਹਿਣਾ ਨਹੀਂ ਥੱਕਦਾ ਅਸੀਂ ਪ੍ਰੈਕਟਿਸ ਜਿਹੜੀ 4-4 ਘੰਟੇ ਇੱਥੇ ਕਰੀ ਦੀ ਉਹਦੇ ਵਿੱਚ ਨਹੀਂ ਉਹ ਥੱਕਦਾ ਉਹਨੇ ਕੀ ਕਰਨਾ ਲੈਣ ਦੇ ਵਿੱਚ ਬੜਾ ਇੰਝ ਲੈਣ ਵਾਹ ਲੈਣੀ ਆ ਉਹਨੇ ਕੁਸ਼ਤੀ ਸ਼ੁਰੂ ਕਰ ਦੇਣੀ 20-25 ਮੁੰਡਿਆਂ ਦੀ ਸਾਈਡਾਂ 'ਤੇ ਹੋਣੇ ਇੱਕ ਨਾਲ ਘੁਲਿਆ 2 ਨਾਲ ਘੁਲਿਆ 3 ਨਾਲ ਘੁਲਿਆ ਅੱਜ ਤੋਂ ਪੁਰਾਣੇ ਵਕਤ 'ਚ ਜਿਵੇਂ ਜਹਿਰਾ ਭਲਵਾਨ ਘੁਲਦਾ ਹੁੰਦਾ ਸੀ ਇੰਝ ਉਹਨੇ ਸਾਰਿਆਂ ਨਾਲ ਪ੍ਰੈਕਟਿਸ ਕਰਨੀ ਉਹਦੀ ਮਿਹਨਤ ਹੀ ਉਹਨੂੰ ਖੜਾ ਗਈ ਕਿੰਨਾ ਕੁ ਮੇਰੇ ਤੋਂ ਥੋੜ੍ਹਾ ਜਿਹਾ ਸਮਾਂ ਉਹਦਾ ਤੁਸੀਂ ਕਿੰਨੀ ਕੁ ਮਿਹਨਤ ਕਰਦੇ ਭਾਅ ਜੀ ਜਦੋਂ ਦੇ ਕੋਈ ਈਵੈਂਟ ਹੋਵੇ ਨਾ ਆਹ ਲੈ ਲਾ ਉਹਦੇ ਹੱਸਣ ਮੇਰਾ ਆਉਂਦਾ ਲੈ ਲਓ ਬੇਟਾ ਲੈ ਲਓ ਜਾਂ ਉੱਧਰ ਜਾਓ ਉੱਧਰ ਉੱਧਰ ਇਹਨੂੰ ਲੈ ਆਏ ਭਾਅ ਜੀ ਵਸੀਮ ਜਦੋਂ ਹੋਵੇ ਨਾ ਈਵੈਂਟ ਨੈਸ਼ਨਲ ਹੋਵੇ ਜਾਂ ਕਿਤੇ ਬਾਹਰ ਜਾਣਾ ਹੋਵੇ ਫਿਰ ਤਾਂ ਆਪਾਂ ਮਿਹਨਤ ਕਰਦੀ ਹੈ ਬੜੀ ਠੋਕ ਕੇ 2 ਘੰਟੇ ਤੋਂ ਲੱਗ ਕੇ 3-4 ਘੰਟੇ ਤੱਕ ਇੱਕ ਟਾਈਮ ਦੀ ਰਹਿਣਾ ਕਰੀਦੀ ਆ ਕੋਈ ਘੰਟਾ ਪੂਰਾ ਜਾਂ ਘੰਟੇ ਤੋਂ ਉੱਤੇ 1.25 ਘੰਟਾ ਰਹਿਣਾ ਕਰੀਦੀ ਆ ਸਪਰਿੰਟਾਂ ਕੋਈ 60-70-80 ਸਪਰਿੰਟਾਂ ਮਾਰੀ ਦੀਆਂ ਜਿੰਨੀ ਦੇਰ ਉਹ 70-80 ਮਾਰ ਕੇ ਵੀ ਐਂ ਜਦੋਂ ਸਾਹ ਲੈਣਾ ਨਾ ਬਹਿਣਾ 10 ਮਿੰਟ ਬਹਿ ਜਾਣਾ ਅਤੇ ਦਿਲ ਪਾਣੀ ਦਾ ਘੁੱਟ ਲਾਉਣਾ ਵੀ ਉਹ ਰਿਲੈਕਸ ਹੋ ਜਾਣਾ ਜਿਸਮ ਫਿਰ ਦਿਲ ਇਹੀ ਕਰਨਾ ਕਿ ਯਾਰ 10 ਕੇ ਹੋਰ ਨਾ ਮਾਰ ਲਈਏ ਆਪਣੇ ਆਪ ਨਾਲ ਹੀ 10 ਕੇ ਹੋਰ ਨਾ ਮਾਰ ਲਈਏ ਉਹ 10 ਕੇ ਉੱਠ ਪੈਣਾ ਚੱਲ ਯਾਰ ਮੈਂ ਮਾਰਦਾ 10 ਕੇ ਹੋਰ ਮਾਰ ਲੈਣੀ ਆ ਫਿਰ ਪੀਣਾ ਪਾਣੀ ਫਿਰ ਕਹਿਣਾ ਯਾਰ 10 ਹੋਰ ਮਾਰ ਲਈਏ ਇੰਝ ਪ੍ਰੈਕਟਿਸ ਕਰੀ ਯਾਰ ਨੈਸ਼ਨਲ ਹੋਈ ਆ ਲਾਹੌਰ ਭਾਅ ਜੀ ਮੈਂ 70-70-80-80-100-100 ਸਪਰਿੰਟ ਮਾਰਦਾ ਰਹਿਣਾ ਸਾਡੇ ਨਾ ਇੱਥੇ ਮੋਟਰ ਵੀ ਬਣੀ ਆ ਬੜੇ ਬੰਦੇ ਫਿੱਟ ਜਿਹੜੇ ਆ ਉਹ ਉੱਥੇ ਜਵਾਬ ਦੇ ਜਾਂਦੇ ਜਾ ਕੇ ਮੈਂ 2-2 ਘੰਟੇ ਉੱਥੇ ਮਿਹਨਤ ਕਰ ਦਾਂਗੇ ਚੜ੍ਹਾਈ ਆ ਚੜ੍ਹਾਈ ਲੱਥੀ ਦੀ ਚੜ੍ਹੀ ਸੀ ਆਪਣੀ ਲਾ ਲਓ ਕਿ ਜਦੋਂ ਕੋਈ ਈਵੈਂਟ ਹੋਵੇ ਉਦੋਂ 4-5 ਘੰਟੇ ਮਿਹਨਤ ਜਿਹੜੀ ਆ ਘੰਟਾ ਤਾਂ ਭਾਅ ਜੀ 1-2 ਲੱਗਾ ਹੋਵੇ ਉਹ ਹੀ ਨਹੀਂ ਮਾਣ ਹੁੰਦਾ ਉਹ ਹੀ ਨਹੀਂ ਬੰਦੇ ਨੂੰ ਹਿੱਲਣ ਦਿੰਦਾ ਲੇਕਿਨ ਬੰਦੇ ਆਉਂਦੇ ਅਸੀਂ 8 ਘੰਟੇ ਮਿਹਨਤ ਕਰਦੇ ਹਾਂ 9 ਕਰਦੇ ਹਾਂ ਜਾਂ 7 ਕਰਦੇ ਹਾਂ ਇਹ ਐਵੇਂ ਗੱਲਾਂ ਹੀ ਆ ਆਹ ਗਰਾਊਂਡ ਫਲਾ ਘੋੜਾ ਘੋੜੇ ਦਾ ਮੈਦਾਨ ਆ ਇੱਥੇ ਘੰਟਾ ਲਾ ਲੈਣਾ ਆਪਣੇ ਨਾਲ ਜਾਂ ਸਾਡੇ ਨਾਲ ਘੰਟੇ ਜੀ ਬੰਦੇ ਦਾ ਪਤਾ ਲੱਗ ਜਾਂਦਾ ਇਹ ਤਾਂ ਸਵਾਲ ਹੁਣ ਤੁਸੀਂ ਕਹਿਣਾ ਕਿ ਬੰਦਿਆਂ ਆਖਣਾ ਕਿ ਰੇ ਬੰਦੇ ਨੇ ਝੂਠੀ ਮਾਰ ਦਿੱਤਾ ਹੁਣ ਇੰਨੀ ਟ੍ਰੇਨਿੰਗ ਨਾਲ ਭਾਅ ਜੀ ਖੁਰਾਕ ਪਹਿਲੋਂ ਖਾਂਦੇ ਹਾਂ ਲੇਕਿਨ ਹੁਣ ਇੰਨੀ ਨਹੀਂ ਖਾਧੀ ਜਾਂਦੀ ਕਿਲੋ ਦੁੱਧ ਪੀ ਲਿਆ ਗੋਸ਼ਤ ਖਾ ਲਿਆ ਕਿਲੋ ਫਰੂਟ ਖਾ ਲਿਆ ਇਸ ਤਰ੍ਹਾਂ ਕਰਕੇ ਇਹ ਨਾਰਮਲੀ ਖੁਰਾਕ ਆ ਲੇਕਿਨ ਬੜੀ ਜ਼ਿਆਦਾ ਜਿਹੜੀ ਖੁਰਾਕ ਆ ਉਹ ਨਹੀਂ ਜਿਵੇਂ ਲਾ ਲਓ ਕਿ ਬੰਦਾ ਆਖੇ ਕਿ ਮੈਂ ਹੁਣ ਮੈਂ ਤੁਹਾਨੂੰ ਇੱਥੇ ਕਹਿ ਦਾਂ ਕਿ ਮੈਂ 3-4 ਕਿਲੋ ਦੁੱਧ ਪੀ ਜਾਂਦਾ 4 ਕਿਲੋ ਮੈਂ ਗੋਸ਼ਤ ਖਾ ਜਾਂਦਾ ਕੋਈ ਨਹੀਂ ਹੱਦ ਕਿਲੋ ਤੱਕ ਮਸਾਂ ਹੀ ਖਾਧਾ ਜਾਂਦਾ ਇਹ ਖੁਰਾਕ ਖਾਈ ਦੀ ਇਹ ਤਾਂ ਫਿਰ ਕੁਦਰਤੀ ਇਹ ਅੱਲਾ ਦੀ ਰਹਿਮਤ ਆ ਅੱਲਾ ਦੀ ਕੁਦਰਤੀ ਰਹਿਮਤ ਆ ਜਿਹਨੂੰ ਗੋਡ ਗਿਫਟ ਕਹਿੰਦੇ ਆ ਵੀ ਇੰਨੀ ਟ੍ਰੇਨਿੰਗ ਕਰਨ ਦਾ ਇੱਕ ਅੱਲਾ ਤਾਲਾ ਨੇ ਤੁਹਾਨੂੰ ਕੁਦਰਤੀ ਇਹ ਸਾਰਾ ਕੁਝ ਦਿੱਤਾ ਵੀ ਟ੍ਰੇਨਿੰਗ ਇੰਨੀ ਤਾਂ ਖੁਰਾਕ ਉਹਦੇ ਬਦਲੇ 'ਚ ਖੁਰਾਕ ਤੁਸੀਂ ਕੁਛ ਨਹੀਂ ਦੱਸੀ ਹਾਂ ਤੁਹਾਨੂੰ ਆ ਹੁਣ ਵੀ ਆ ਲਾ ਲਓ ਕਿ ਬਾਹਰ ਜਾਣਾ ਆ ਟ੍ਰੇਨਿੰਗ ਕਰ ਦੇਣੀ ਆ ਸ਼ੁਰੂ ਆ ਲਾ ਲਓ ਕਿ ਵੇਖਣ ਚੱਲ ਯਾਰ ਥੋੜ੍ਹੇ ਦਿਨ ਲੱਗੇ ਹੁੰਦੇ ਆ ਫਿਰ ਉਦੋਂ ਕਰਦਾ
ਹੁਣ ਵੀ ਇੰਝ ਹੀ ਹੋਣਾ ਆ, ਸ਼ਾਮ ਨੂੰ ਇੱਥੇ ਵੀ 2 ਘੰਟੇ ਕਰਨੀ ਆ, ਸੁਬਾਹ ਵੀ ਕਰਨੀ ਆ, ਖੁਰਾਕ ਆਹ ਹੀ ਹੋਣੀ ਹੈ ਜਿਹੜੀ ਤੁਹਾਨੂੰ ਦੱਸੀ ਹੈ। ਅਤੇ ਇਹ ਅੱਲਾ ਦੀ ਕੋਈ ਖਾਸ ਰਹਿਮਤ ਬੰਦੇ ਦੇ ਵਿੱਚ ਹੁੰਦੀ ਹੈ। ਹੁਣ ਇੰਨੀ ਖੁਰਾਕ ਬੰਦਾ ਆਖੇ ਜਿੰਨੀ ਤੁਹਾਨੂੰ ਮੈਂ ਦੱਸਾਂ, ਅਤੇ ਇੱਕ ਤਾਂ ਉਹ ਝੂਠ ਹੋਣਾ, ਅਤੇ ਇੱਕ ਮੈਂ ਜਾਣੀ ਕਿੱਥੇ ਆ, ਮੇਰੇ ਪੈਣੀ ਕਿੱਥੇ ਆ ਉਹ। ਅਤੇ ਇਹ ਜੋੜੀ ਤੁਹਾਨੂੰ ਦੱਸੀ ਆ, ਖੁਰਾਕ ਇਹ ਹੀ ਖਾਣੀ ਹੈ, ਇੰਨੀ ਖੁਰਾਕ ਖਾਧੀ ਜਾਂਦੀ। ਅਤੇ ਬਾਹਰ ਦਾ ਹਾਂ ਉਮੀਦ ਆ ਇਨਸ਼ਾਲਾ ਵੀਜ਼ੇ 'ਤੇ ਅਪਲਾਈ ਹੋਏ ਨੇ ਸਾਰੇ ਮੁੰਡਿਆਂ ਦੇ, ਕੋਈ ਪਾਕਿਸਤਾਨੀ ਮੁੰਡੇ 20-25 ਮੁੰਡੇ ਜਾ ਰਹੇ ਇਨਸ਼ਾਲਾ, ਕੋਈ ਯੂਰਪ ਜਾ ਰਿਹਾ, ਕੋਈ ਇੰਗਲੈਂਡ ਜਾ ਰਿਹਾ, ਇਕੱਠੇ ਸੀ ਆ ਰਿਹਾ। ਇਹ ਤਕਰੀਬਨ ਕੋਈ ਇੰਗਲੈਂਡ ਦਾ ਕੋਈ ਚੰਦ ਹਫ਼ਤੇ ਪਹਿਲਾਂ ਆ ਜਾਣਾ ਹੈ, ਅਤੇ ਯੂਰਪ ਦਾ ਕੋਈ ਮਹੀਨਾ ਬਾਅਦ ਆਉਣਾ। ਬਹੁਤ ਜਗ੍ਹਾ ਅਪਲਾਈ ਕੀਤਾ? ਨਹੀਂ ਨਹੀਂ ਆਪਾਂ ਇੱਕ ਜਗ੍ਹਾ 'ਤੇ ਕੀਤਾ, ਇੰਗਲੈਂਡ ਨਹੀਂ ਯੂਰਪ। ਹਾਂਜੀ ਜਿਹਨੇ ਬੁਲਾ ਲਿਆ ਖੇਡ ਲੈਣਾ। ਪਹਿਲੋਂ ਮੈਂ ਰਾਇਲ ਕਿੰਗ ਵੱਲੋਂ ਸਾਲ ਖੇਡਿਆ ਇੱਕ ਸੀਜ਼ਨ, ਉਸ ਤੋਂ ਪਹਿਲੋਂ ਫਿਰ ਆਪਣਾ ਕਲੱਬ ਸੀ ਬੱਡ ਕਲੱਬ, ਅਤੇ ਫਿਰ ਕੁਝ ਫਿਰ ਭਾਜੀ ਸ਼ਫੀਕ ਦੇ ਸੱਟ ਲੱਗ ਗਈ, ਮੇਰੇ ਸੱਟ ਲੱਗ ਗਈ। ਕਲੱਬ ਤੁਸੀਂ ਵੇਖੀ ਆ ਸਾਡਾ ਬੜਾ ਤਗੜਾ ਕਲੱਬ ਸੀਗਾ, ਅਸੀਂ ਭਾਈ ਮੁਸ਼ਰਫ ਨੂੰ, ਜੰਜਵੇ ਨੂੰ, ਸਾਜਾ ਹੁੰਦਾ ਸੀ, ਔਰਾਂ ਪਰਾਂ ਜਿਹੜੇ ਨਾਲ ਸਾਡੇ ਮੁੰਡੇ ਹੋਣੇ ਰੇਡਰ ਅਸੀਂ ਹੋਣੇ ਹਾਂ, ਅਤੇ ਆਪਣਾ ਕਲੱਬ ਸੀਗਾ ਆਪਣਾ, ਉਹਦੇ 'ਚ ਖੇਡੀਦਾ ਸੀ। ਫਿਰ ਉਸ ਤੋਂ ਬਾਅਦ ਜਦੋਂ ਇੰਜਰਡ ਹੋਏ ਹਾਂ, ਮੈਂ ਵੀ ਹੋ ਗਿਆ, ਭਾਈ ਸ਼ਫੀਕ ਵੀ, ਫਿਰ ਉਹ ਸੀ ਉਹ ਆਪਣੀ ਸਾਡੀ ਗੇਮ ਵੀ ਫਿਰ ਉਹ ਨਾ ਰਹੀ, ਭਾਈ ਸ਼ਫੀਕ ਦੀ ਵੀ ਨਾ ਰਹੀ ਨਾ ਮੇਰੀ ਰਹੀ, 2-3 ਸਾਲ ਗੈਪ ਆ ਗਿਆ। ਉਸ ਤੋਂ ਬਾਅਦ ਰਾਇਲ ਕਿੰਗ ਇੱਕ ਸੀਜ਼ਨ ਖੇਡਿਆ, ਪਿਛਲਾ ਸੀਜ਼ਨ, ਪਿਛਲਾ ਜਾਂ ਉਸ ਤੋਂ ਪਿਛਲਾ, ਅਤੇ ਹੁਣ ਆਜ਼ਾਦ ਹੀ ਹਾਂ, ਹੁਣ ਜਿੱਧਰੋਂ ਮਰਜ਼ੀ ਖੇਡਾਂ। ਪਾਕਿਸਤਾਨ ਦੇ ਜਿਹੜੇ ਵੱਡੇ ਕਲੱਬ ਨੇ, ਗਰੁੱਪ ਕਲੱਬ ਨੇ, ਉਹ ਤੁਸੀਂ ਕਿੱਧਰੋਂ ਖੇਡਦੇ ਹੋ? ਉਹ ਆਪਣਾ ਭਾਅ ਜੀ ਇਹ ਗਰੁੱਪ ਲਾ ਲਓ ਤੁਸੀਂ ਜਾਂ ਕਲੱਬ ਲਾ ਲਓ ਤੁਸੀਂ, ਇਹ ਆਪਣਾ ਇਹ ਹੀ ਆ, ਜਿੱਧਰੋਂ ਭਾਈ ਮਾਨਾ ਆ, ਮੈਂ ਆ, ਮੁਸ਼ਰਫ ਆ, ਜਿਹੜੇ ਸਾਡੀ ਇਹ ਪਾਰਟੀ ਜਿਹਨੂੰ ਆਉਂਦੇ ਆ, ਇਹ ਆ, ਇਹ ਇੱਕ ਸਾਈਡ 'ਤੇ ਖੇਡਦੇ ਨੇ। ਅਤੇ ਅੱਜ ਕੱਲ੍ਹ ਹੁਣ ਲੱਗਦਾ ਟੂਰਨਾਮੈਂਟ ਆ ਰਿਹਾ, ਲੱਗਦਾ ਖੇਡੇ ਕਿ ਨਹੀਂ ਖੇਡੇ? ਟੂਰਨਾਮੈਂਟ ਭਾਅ ਜੀ ਖੇਡਣਾ ਤਾਂ ਕੋਈ ਨਹੀਂ ਫਿਲਹਾਲ, ਹੁਣ 1.5 ਮਹੀਨਾ ਰਹਿ ਗਿਆ ਬਾਹਰ ਜਾਣ ਦੇ ਵਿੱਚ, ਹੁਣ ਬਾਹਰ ਜਾਣ ਵਾਸਤੇ 1.5 ਮਹੀਨਾ ਲਗਾਵਾਂਗੇ, ਆਹ ਉੱਥੇ ਨਾ ਖੇਡੀਏ ਤਾਂ ਨਾਂ ਨਹੀਂ ਬਣਦਾ। ਕੋਈ ਆਪਣੀ ਕਬੱਡੀ ਦੇ ਵਿੱਚ ਕੋਈ ਯਾਦਗਾਰੀ ਮੈਚ ਜਿਹਦੇ ਤੁਸੀਂ ਬਹੁਤ ਵਧੀਆ ਖੇਡੇ ਹੋ? ਸਾਹਿਬ ਮੈਚ ਤਾਂ ਸਾਰੇ ਤਕਰੀਬਨ ਇੰਝ ਦੇ ਹੀ ਆ, ਜੇ ਕੋਈ ਪਾਰਟੀ ਬੇਸ ਦਾ ਮੈਚ ਆ ਤਾਂ ਦਾ, ਜੇ ਕੋਈ ਨੈਸ਼ਨਲ ਦਾ ਮੈਚ ਆ, ਕੋਈ ਗੋਲਡ ਕੱਪ ਆ ਤਾਂ ਦੇ, ਯਾਦਗਾਰੀ ਤਾਂ ਤਕਰੀਬਨ ਸਾਰੇ ਹੀ ਆ। ਲਾਹੌਰ ਵੀ ਹੋਇਆ ਸੀ, ਇਸਲਾਮਾਬਾਦ ਵੀ ਹੋਇਆ ਸੀਗਾ, ਦੋਵੇਂ ਖੇਡੇ ਤੁਸੀਂ, ਉਹ ਬੈਸਟ ਹੋਏ ਸੀਗੇ ਜਿਹੜਾ ਵਾਕੈਂਟ ਹੋਇਆ ਸੀ ਸ਼ਾਇਦ? ਨਹੀਂ ਨਹੀਂ ਬੈਸਟ ਆਈ ਥਿੰਕ ਸ਼ਾਇਦ, ਹਾਂ ਹਾਂ ਇਸ ਤਰ੍ਹਾਂ ਹੀ ਆ, ਨਾਨ ਸਟਾਪ ਗੋਡੀਆਂ ਦੀ ਸਭ ਤੋਂ ਨਾਨ ਸਟਾਪ, ਹਾਂ ਨਾਨ ਸਟਾਪ, ਲੇਕਿਨ ਜ਼ਿਆਦਾ ਮੇਰੀਆਂ ਹੀ ਵੱਡੀਆਂ ਸੀ ਮੈਨੂੰ ਲੱਗਦਾ, ਹਾਂ ਇਦਾਂ ਹੀ ਸੀਗੇ, ਬੈਸਟ ਕੱਢਿਆ ਨਹੀਂ ਲੇਕਿਨ ਉਹ ਲੋਕਾਂ ਨੇ ਆਪੀ ਬੈਸਟ ਬਣਾ ਦਿੱਤਾ, ਕਿਉਂਕਿ ਸਟਾਪ ਵੀ ਨਾ ਦੋ ਤਿੰਨਾਂ ਜਾਂ ਕੀਤੇ ਸੀਗੇ, ਫਿਰ ਸਟਾਪਾਂ ਦੇ ਵਿੱਚ ਬੈਸਟ ਨਹੀਂ ਸੀ, ਨਹੀਂ ਨਿਕਲਿਆ, ਕੁਝ ਮੁੰਡੇ ਆਪਣੇ ਬਰਾਬਰ ਹੀ ਆ, ਮੇਰੀ ਇੱਕ ਅੱਧੀ ਕਬੱਡੀ ਕਬੱਡੀ ਵੱਧ ਹੋਣੀ। ਅੱਛਾ ਤੁਹਾਨੂੰ ਆਪਣੇ ਕਬੱਡੀ ਤੋਂ ਇਲਾਵਾ ਕੋਈ ਜ਼ਿੰਮੀਦਾਰ ਦਾ ਵੀ ਮਾਸ਼ਾਅੱਲਾ ਸ਼ੌਕ ਹੈਗਾ, ਘਰ ਮੱਝਾਂ ਮੁੱਝਾਂ ਘੋੜਿਆਂ ਦਾ ਵੀ ਤੁਹਾਨੂੰ ਦੇਖਿਆ ਵਾ, ਇਹ ਤੁਸੀਂ ਸ਼ੌਕ ਵੀ ਨਾਲ ਨਾਲ ਪਾਲਿਆ ਵਾ, ਆਹ ਮੱਝਾਂ ਦੀ ਚੁਆਈ ਦੇ ਬਾਰੇ ਵੀ ਸੁਣਿਆ, ਤੁਸੀਂ ਇਹ ਵੀ ਜਾਂਦੇ ਜਾਂਦੇ ਹੋ ਕਿਤੇ, ਤੁਸੀਂ ਸ਼ੌਕ ਰੱਖਿਆ ਬਣਾ ਚੰਗਾ ਤੁਸੀਂ? ਸਭ ਤੋਂ ਪਹਿਲਾਂ ਤਾਂ ਸ਼ੌਕ ਤਾਂ ਸਾਨੂੰ ਸ਼ੁਰੂ ਤੋਂ ਸੀ ਮੱਝਾਂ ਦਾ, ਕਿਉਂਕਿ ਕਬੱਡੀ ਮੱਝਾਂ ਤੋਂ ਬਗੈਰ ਤਾਂ ਖੇਡੀ ਨਹੀਂ ਜਾਣੀ, ਮੱਝਾਂ ਘਰ ਹੋਣਗੀਆਂ, ਦੁੱਧ ਖੁੱਲ੍ਹਾ ਡੁੱਲਾ ਹੋਏਗਾ ਤਾਂ ਬੰਦਾ ਖੇਡ ਸਕਦਾ, ਫਿਰ ਲੋਕਾਂ ਦੇ ਇੱਕ ਭਲਵਾਨ ਹੁੰਦੇ ਆ ਸਾਡੇ, 4-4, 5-5 ਸੀ ਘਰ ਸ਼ੁਰੂ ਤੋਂ ਰਹੀਆਂ ਖੁੱਲ੍ਹੀਆਂ, ਅਤੇ ਇੰਝ ਹੀ ਫਿਰ ਆਸਤਾ ਆਸਤਾ ਕੋਈ ਨਾ ਲਾ ਲਓ ਕਿ ਇੱਕ ਦੋਸਤ ਆਇਆ ਅਤੇ ਉਹਨੇ ਕਿਹਾ ਯਾਰ ਉਹ ਮੇਲਾ ਹੋਣ ਡਿਆ ਮੱਝਾਂ ਦਾ, ਅਤੇ ਮੱਝ ਉੱਥੇ ਖੜੋ ਤੁਸੀਂ, ਪਹਿਲਾਂ ਤਾਂ ਇੰਝ ਹੋਣਾ ਜਿਵੇਂ ਨਾ ਪਤਾ ਨਹੀਂ ਕੀ ਆਪਾਂ ਐਡਾ ਵੱਡਾ ਮੇਲਾ ਹੋਣਾ, ਉੱਥੇ ਕੀ ਹੋਣਾ ਕੀ ਨਹੀਂ ਹੋਣਾ, ਉਹਨੂੰ ਇਹ ਵੀ ਨਾਲ ਆਖਿਆ, ਮੈਂ ਕਿਹਾ ਯਾਰ ਨਹੀਂ ਮੈਂ ਨਹੀਂ ਜਾਣਾ, ਅਤੇ ਉਹ ਮੈਂ ਕਿਹਾ ਯਾਰ ਜੇ ਹੁੰਦਾ ਇੱਥੇ ਕਬੱਡੀ ਦਾ ਮੈਚ ਫਿਰ ਤਾਂ ਕੋਈ ਪਾਕਿਸਤਾਨ ਦਾ ਸਾਰੀ ਟੀਮ ਸਾਰੇ ਪਲੇਅਰ ਵੀ ਅੱਗੇ ਜਾਫੀ ਚੰਗੇ ਆ ਜਾਂਦੇ, ਫਿਰ ਵੀ ਕੁਛ ਨਹੀਂ ਹੋਣਾ, ਫਿਰ ਤਾਂ ਆਪ ਖੇਡਣਾ ਸੀ, ਮੈਂ ਕਿਹਾ ਯਾਰ ਮੱਝਾਂ ਦੇ ਮੁਕਾਬਲੇ 'ਚ ਯਾਰ ਕੋਈ ਬਣਦੀ ਫੱਬਦੀ ਗੱਲ ਨਹੀਂ, ਉਹ ਕਿਸੇ ਬੰਦੇ ਨੇ ਫਿਰ ਮੈਨੂੰ ਭਾਈ ਗੱਲ ਕੀਤੀ ਕਿ ਇਹ ਬੰਦਾ ਹਰ ਕੋਈ ਇਹ ਕੰਮ ਨਹੀਂ ਕਰ ਸਕਦਾ, ਉਹ ਵੈਸੇ ਬੰਦੇ ਮੋਗੇ ਜਿਹੜੇ ਇਹ ਕੰਮ ਕਰਦੇ ਆ, ਪਰ ਉਹ ਭਾਅ ਜੀ ਉਸ ਜਿਹਦੇ ਨਾਲ ਫਿਰ ਮੱਝ ਖੜੀ, ਤੁਹਾਡੇ ਸਮੁੰਦਰੀ ਮੱਛਾ ਨਿਕਾਇਆ 483, ਉਹ ਸਮੁੰਦਰੀ ਮੱਝ ਖੜੀ ਫਿਰ ਆਪਣੀ, ਉੱਥੋਂ ਦੂਜੇ ਨੰਬਰ 'ਤੇ ਆਈ, ਫਿਰ ਮੰਡੀ ਭਾਲ ਦੇਣਗੇ ਉੱਥੋਂ ਦੂਜੇ ਨੰਬਰ 'ਤੇ ਆਈ, ਯਾਨੀ ਕਿ ਉਹ ਸ਼ੌਕ ਸ਼ੌਕ ਵਾ, ਹਾਂ ਆਪਣੇ ਕੋਲ ਭਾਅ ਜੀ ਜਿਹੜਾ ਵੀ ਜਾਨਵਰ ਆਉਣਾ ਉਹ ਪਾਏਦਾਰ ਹੀ ਆ, ਟਾਪ ਤੋਂ ਟਾਪ ਹੀ ਆ। ਉਹ ਕਿੰਨਾ ਰਿਕਾਰਡ ਹੋਇਆ ਸੀ ਦੁੱਧ ਦਾ? ਉਹ ਸਾਡਾ 25-31 ਕਿਲੋ ਰਿਕਾਰਡ ਸੀਗਾ ਮਾਸ਼ਾਅੱਲਾ, ਮੱਛੇ ਨਿੱਕੇ ਅਤੇ ਉੱਥੇ ਉੱਥੇ ਤਕਰੀਬਨ ਉੱਥੇ ਵੀ 31 ਕਿਲੋ ਸੀ, ਮੱਝ ਉਹੀ ਸੀ, ਮੱਝ ਉਹੀ ਸੀ, ਹਾਂ
ਉਸ ਮਾਝ ਨੇ ਭਾਈ 3 ਮੇਲੇ ਲੜੇ ਸੀ ਐਨੀ ਟਾਈਮ ਮਹੀਨੇ ਡੇਢ ਦੇ ਵਿੱਚ ਵਿੱਚ ਹਾਂ ਮੱਝ ਹੈਗੀ ਅਜੇ ਮਾਸ਼ਾਅੱਲਾ ਤੇ ਘੋੜਿਆਂ ਵੀ ਤੁਸੀਂ ਘੋੜਾ ਘੋੜਿਆਂ ਦਾ ਸ਼ੌਕ ਹੈ ਸੀ ਪਹਿਲੋਂ ਪਰ ਹੁਣ ਨਾ ਐਡਾ ਸ਼ੌਕ ਨਹੀਂ ਹੈ ਘੋੜਿਆਂ ਦਾ ਪਹਿਲੋਂ ਕੋਈ ਲੈ ਆਉਣਾ ਕੋਈ 2-3 ਇਕੱਠੇ ਰੱਖ ਲੈਣੇ ਪਰ ਹੁਣ ਸ਼ੌਕ ਖਤਮ ਕਰ ਦਿੱਤਾ ਵੈਸੇ ਹੀ ਹੁੰਦਾ ਜਿਵੇਂ ਦਿਲ ਅੱਕ ਨਹੀਂ ਜਾਂਦਾ ਕਿਸੇ ਸ਼ਾਇਦ ਤੋਂ ਉਹ ਘੋੜਿਆਂ ਦਾ ਸ਼ੌਕ ਹੁਣ ਕੋਈ ਨਹੀਂ ਕਰੀਦਾ ਹੁਣ ਸ਼ੌਕ ਮੱਝਾਂ ਦਾ ਹੀ ਆ ਹੁਣ ਤੁਸੀਂ ਦੱਸ ਦਿਓ ਕਿ ਤੁਹਾਡੇ ਇਲਾਕੇ 'ਚ ਮੱਝ ਕੋਈ ਚੰਗੀ ਆਪਾਂ ਚੱਲ ਜਾਣਾ ਉਹਦੇ ਮਗਰ ਖਰੀਦਣ ਫਿਰ ਮੱਝ ਲੈਣ ਖਰੀਦਣ ਵਾਸਤੇ ਚੱਲ ਜਾਣਾ ਅਤੇ ਜਾਂ ਉਹਨੂੰ ਵੇਖਣ ਚੱਲ ਜਾਣਾ ਕਿ ਯਾਰ ਹੋ ਸਕਦਾ ਕਿੱਡੀ ਚੰਗੀ ਆ ਵੇਖ ਕੇ ਇੱਕ ਜਨੂਨ ਨਹੀਂ ਜਿਵੇਂ ਸ਼ੌਕ ਹੁੰਦਾ ਇਹ ਲਾ ਲਓ ਕਿ ਕਬੱਡੀ ਜਿਹੜੀ ਘੱਟ ਕੀਤੀ ਆ ਨਾ ਮੇਰੀ ਜਿਹੜੀ ਕਬੱਡੀ ਘੱਟ ਹੋਈ ਆ ਇਹ ਮੱਝਾਂ ਦੀ ਵਜ੍ਹਾ ਤੋਂ ਹੋਈ ਹੈ ਮੱਝਾਂ ਦਾ ਸ਼ੌਕ ਪੈ ਗਿਆ ਜਿੱਥੇ ਚੰਗੀ ਮੱਝ ਹੋਣੀ ਗੱਡੀ ਕੱਢਣੀ ਚੱਲ ਜਾਣਾ ਉੱਧਰ ਨੂੰ ਮੱਝ ਵੇਖਣ ਵਾਸਤੇ ਜੇ ਉਹਨੂੰ ਉਹਦੇ ਨਾਲ ਗੱਲ ਕਰਨੀ ਜਾਂ ਮੁੱਲ ਦੇਣੀ ਹੈ ਤਾਂ ਖਰੀਦ ਲਿਆਉਂਦੀ ਉਹਦੇ ਕੋਲ ਇਹ ਮੱਝਾਂ ਦੀ ਵਜ੍ਹਾ ਤੋਂ ਕਬੱਡੀ ਥੋੜ੍ਹੀ ਜਿਹੀ ਬੈਕ ਹੋਈ ਸੀ ਉਹ ਕਬੱਡੀ ਨੂੰ ਕੁਛ ਨਹੀਂ ਹੋਣਾ ਅਤੇ ਨਾ ਹੈ ਹੀ ਅਲਹਮਦੁਲਿਲਾ ਹੁਣ ਵੀ ਖੇਡੀ ਦਾ ਹੀ ਹੈ ਅਤੇ ਮੈਂ ਫਿਰ ਦੁਬਾਰਾ ਕਬੱਡੀ ਦਾ ਸਵਾਲ ਕਰਾਂਗਾ ਵੀ ਤੁਹਾਨੂੰ ਪੁੱਛਿਆ ਕੋਈ ਇੱਕ ਹੁੰਦਾ ਕਬੱਡੀ ਦਾ ਨਾ ਯਾਦਗਿਰੀ ਮੈਚ ਹੁੰਦਾ ਵੀ ਯਾਰ ਇਸ ਮੈਚ 'ਚ ਨਾ ਡਿਫਰੈਂਟ ਜਿਹਾ ਹੀ ਹੋ ਗਿਆ ਕੋਈ ਵਾਕਿਆ ਹੁੰਦਾ ਕਬੱਡੀ ਦਾ ਨਾ ਇੱਕ ਕਿਸੇ ਮੈਚ ਦੇ ਵਿੱਚ ਬੱਡੀ ਤੇ ਅਬਦੁਲ ਮਾਨ ਸਾਰੇ ਮੈਚ ਹੀ ਚੰਗੇ ਖੇਡੇ ਨਹੀਂ ਨਹੀਂ ਵਾਕਿਆ ਤਾਂ ਫਿਰ ਤੁਹਾਨੂੰ ਪਤਾ ਸੁਣਾਇਆ ਸੀ ਭਾਈ ਦੇਖ ਲੈ ਆਹੋ ਵਾਕਿਆ ਕਬੱਡੀ ਤਾਂ ਹੁੰਦਾ ਹੀ ਹੈ ਜ਼ਿੰਦਗੀ 'ਚ ਵਾਕਿਆ ਭਾਈ 12 ਵਾਲਾ ਹੀ ਵਾਕਿਆ ਆ 2012 ਦੇ ਵਿੱਚ ਇੰਡੀਆ ਦੀ ਟੀਮ ਆਈ ਸੀ ਸਾਰੇ ਸੁਪਰ ਸਟਾਰ ਸਨ ਉਹਦੇ ਵਿੱਚ ਪਾਲੇ ਦਾ ਨਾਂ ਲੈ ਲਓ ਤੁਸੀਂ ਉਹਦੇ 'ਚ ਗੋਗੋ ਦਾ ਨਾਂ ਲੈ ਲਓ ਕਾਹਲਵਾਂ ਵਾਲਾ ਸੀ ਫਿਰ ਹੋਰ ਸੀ ਯਾਦ ਕੋਟਲੀ ਸੀ ਇੱਕ ਮੁੰਡਾ ਗੋਪੀ ਸੀਗਾ ਸਾਰੇ ਚੰਗੇ ਪਲੇਅਰ ਸੀ ਪਾਕਿਸਤਾਨ ਉਹਦੇ ਇੰਡੀਆ ਦੇ ਸਾਡੀ ਇੱਧਰੋਂ ਫਿਰ ਛੋਟੀ ਇੱਕ ਟੀਮ ਬਣੀ ਸੀ ਪੰਜਾਬ ਦੀ ਉਹਦੇ ਵਿੱਚ ਅਜੇ ਨਾ ਇੰਨਾ ਕੌਨਫੀਡੈਂਸ ਸੀਗਾ ਨਾ ਐਡੇ ਪਲੇਅਰਾਂ ਨਾਲ ਖੇਡੇ ਸਾਂ ਕਦੀ ਲਾ ਲਓ ਕਿ ਸਾਡਾ ਮੇਰਾ ਜ਼ਿੰਦਗੀ ਦਾ ਯਾਦਗਾਰ ਮੈਚ ਜਿਹੜਾ ਹੈ ਨਾ ਉਹ 12 ਵਾਲਾ ਮੈਚ ਆ 2012 ਵਾਲਾ ਇੰਡੀਆ ਦੇ ਖਿਲਾਫ ਕਿਉਂਕਿ ਭਾਅ ਜੀ ਪਹਿਲੋਂ ਐਡੇ ਤਕੜਿਆਂ ਪਲੇਅਰਾਂ ਨਾਲ ਖੇਡੇ ਹੀ ਨਹੀਂ ਸਾਂ ਨਾ ਇੰਨਾ ਆਪਣੇ ਕੋਲੋਂ ਲਾ ਲਓ ਕਿ ਤਜਰਬਾ ਹੀ ਸੀਗਾ ਇੰਜੀ ਕੈਂਪ 'ਚ ਗਏ ਹਾਂ ਕੈਂਪ 'ਚ ਟੀਮ 'ਚ ਨਾ ਆ ਗਿਆ ਮੇਰਾ ਜਿਹੜਾ ਯਾਦਗਿਰੀ ਮੈਚ ਹੈ ਨਾ ਉਹ ਫਿਰ ਖੇਡ ਕੇ ਆਪਣੇ ਆਪ ਨੂੰ ਪਤਾ ਲੱਗਾ ਕਿ ਨਹੀਂ ਯਾਰ ਅਸੀਂ ਵੀ ਕਬੱਡੀ ਖੇਡ ਸਕਦੇ ਹਾਂ ਉਸ ਤੋਂ ਪਹਿਲਾਂ ਤਾਂ ਐਵੇਂ ਇੱਕ ਗੱਲਾਂ ਹੀ ਨਾ ਕਿ ਕਬੱਡੀ ਖੇਡਦੇ ਹਾਂ ਪਰ ਜਦੋਂ ਬੰਦਾ ਕਿਸੇ ਸੁਪਰ ਸਟਾਰ ਨਾਲ ਖੇਡੇ ਨਾ ਭਾਅ ਜੀ ਕਬੱਡੀ ਫਿਰ ਹੀ ਬੰਦੇ ਨੂੰ ਪਤਾ ਲੱਗਦਾ ਕਿ ਮੈਂ ਖੇਡਿਆ ਜਾਂ ਖੇਡਣ ਜੋਗਾ ਹੈਗਾ ਫਿਰ ਹੀ ਲੋਕ ਜਿਹੜੇ ਫਿਰ ਹੀ ਮੰਨਦੇ ਕਦੀ ਕਿਤੇ ਕਬੱਡੀ ਦਾ ਮੂਡ ਨਹੀਂ ਵੀ ਹੁੰਦਾ ਫਿਰ ਵੀ ਬੰਦੇ ਮਜਬੂਰ ਕਰਕੇ ਲੈ ਜਾਂਦੇ ਹਾਂ ਆਹ ਸਵਾਲ ਕੀਤਾ ਤੁਸੀਂ ਪਤਾ ਕੀ ਹੁੰਦਾ ਭਾਅ ਜੀ ਕਿਸੇ ਵੇਲੇ ਇੰਜ ਹੁੰਦਾ ਕਿ ਬੰਦਾ ਅਨਫਿਟ ਹੁੰਦਾ ਬੁਖਾਰ ਹੁੰਦਾ ਮੂਡ ਨਹੀਂ ਹੁੰਦਾ ਫਿੱਟ ਹੋਵੇ ਨਾ ਫਿੱਟ ਹੋਵੇ ਅਤੇ ਮੂਡ ਬੰਦੇ 2-4 ਕਹਿਣ ਤਾਂ ਮੂਡ ਬਣ ਜਾਂਦਾ ਉੱਥੇ ਜਾ ਕੇ ਬੰਦਾ ਖੇਡ ਲੈਂਦਾ ਕਿਉਂਕਿ ਫਿੱਟ ਜਾਣਾ ਅਤੇ ਮੂਡ ਨਹੀਂ ਹੈਗਾ ਤੁਸੀਂ ਕਿਹਾ ਚੱਲ ਯਾਰ ਭਲਵਾਨ ਚਲੀਏ ਕੋਈ ਨਹੀਂ ਯਾਰ ਚੱਲ ਖੈਰ ਆ ਹੁਣ ਇੱਕ ਬੰਦਾ ਫਿੱਟ ਹੀ ਨਹੀਂ ਹੈਗਾ ਮੂਡ ਉਹਦੇ ਪਿੱਛੇ ਛੱਡ ਦਿਓ ਇੱਕ ਬੰਦਾ ਫਿੱਟ ਹੀ ਨਹੀਂ ਹੈਗਾ ਉਹਨੂੰ ਫਿਰ ਵੀ ਧੱਕੇ ਨਾਲ ਲੈ ਜਾਣਾ ਗਰਾਊਂਡ ਦੇ ਵਿੱਚ ਉਹਦੇ ਸੱਟ ਲੱਗ ਜੇ ਜਾਂ ਉਹ ਗੰਦਾ ਖੇਡੇ ਉਹਦਾ ਜ਼ਿੰਮੇਵਾਰ ਕੌਣ ਹੁੰਦਾ ਉਹ ਬੰਦਾ ਤਾਂ ਨਹੀਂ ਹੁੰਦਾ ਉਹਦਾ ਜ਼ਿੰਮੇਵਾਰ ਦੱਸੋ ਇਹ ਯਾਰ ਮੈਂ ਨਾ ਸਾਰਿਆਂ ਬੰਦਿਆਂ ਨੂੰ ਜਿਹੜੇ ਕੋਚ ਆ ਜਾਂ ਜਿਹੜੇ ਬੰਦੇ ਪਲੇਅਰਾਂ ਨੂੰ ਤੰਗ ਕਰਦੇ ਆ ਨਾ ਕੋਈ ਬੰਦਾ ਆਖੇ ਨਾ ਕਿ ਨਹੀਂ ਯਾਰ ਮੈਂ ਫਿੱਟ ਨਹੀਂਗਾ ਮੈਨੂੰ ਨਾ ਖੜੋ ਮੈਚ 'ਤੇ ਇਹ ਉਹਨੂੰ ਆਪ ਹੀ ਕਹਿ ਦਿਆ ਕਹਿੰਦਾ ਨਹੀਂ ਯਾਰ ਫਿੱਟ ਹੋ ਜਾ ਫਿਰ ਖੇਡਾਂਗੇ ਇਹ ਭਾਅ ਜੀ ਸਾਡੇ ਬੰਦਿਆਂ 'ਚ ਜਿਹੜੀ ਖਰਾਬੀ ਆ ਕਿਉਂਕਿ ਬੰਦਾ ਜਦੋਂ ਅਨਫਿੱਟ ਹੁੰਦਾ ਨਾ ਅਨਫਿੱਟ ਬੰਦੇ ਨੂੰ ਨਾ ਖੜਨ ਕਿਉਂਕਿ ਉਹਦੀ ਇੱਜ਼ਤ ਬੇਸ਼ੀ ਦਾ ਸਵਾਲ ਹੁੰਦਾ ਆ ਉਹਨੇ ਇਕੱਲਾ ਉਹ ਮੈਚ ਨਹੀਂ ਖੇਡਣਾ ਹੁੰਦਾ ਉਹਨੇ ਸਾਰੀ ਉਮਰ ਕਬੱਡੀ ਖੇਡਣੀ ਹੁੰਦੀ ਹੈ ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਇੱਥੇ ਸਾਡੇ ਮੈਚ ਹੋਇਆ ਅਤੇ ਮੈਂ ਮੈਨੂੰ ਬੰਦੇ ਮੈਂ ਬੜੀ ਉਹਦੀ ਰਿਸਪੈਕਟ ਕਰਦਾ ਹਾਂ ਮੈਨੂੰ ਮੈਚ 'ਚ ਲੈ ਗਏ ਧੱਕੇ ਨਾਲ ਹੀ ਹੁਣ ਮੈਨੂੰ ਉਹਨੇ ਕਿਹਾ ਚੱਲ ਖੇਡੀ ਨਾ ਜੇ ਤੇਰਾ ਦਿਲ ਕਰੇਗਾ ਪਾ ਦੇ ਨਹੀਂ ਤਾਂ ਨਾ ਪਾਈ ਉੱਥੇ 1-2 ਸਾਈਡ ਡੈਡ ਹੋ ਗਿਆ ਮੈਨੂੰ ਉਹਨਾਂ ਨੇ ਧੱਕੇ ਨਾਲ ਕੌਡੀ ਪਾ ਭਾਈ ਹੁਣ ਕੌਡੀ ਪਾ ਮੈਂ ਨਾਮ ਪਾਵਾਂ ਫਿਰ ਮੈਨੂੰ ਆਖਣ ਕੌਡੀ ਪਾ ਕੌਡੀ ਪਾਉਣੀ ਸ਼ੁਰੂ ਕਰ ਛੱਡੀ ਭਾਈ ਜਿੰਨੀ ਦੇਰ ਤੱਕ ਕੋਈ ਮਾੜਾ ਮੋਟਾ ਸਾਹ ਸੱਤ ਹੈ ਸੀ ਪਾਲੀਆਂ ਮੈਨੂੰ ਇੱਕ ਜੱਫਾ ਹੋ ਗਿਆ ਭਾਈ ਉੱਥੇ ਜੱਫੇ ਤਾਂ ਕੋਈ ਨਹੀਂ ਜੱਫੇ ਤਾਂ ਰੋਜ਼ ਹੀ ਹੁੰਦੇ ਆ ਜੱਫੇ ਦੀ ਤਾਂ ਟੈਨਸ਼ਨ ਹੀ ਕੋਈ ਨਹੀਂ ਪਰ ਗੱਲਾਂ ਸੁਣਨ ਨੂੰ ਮਿਲਦੀਆਂ ਵਿਕਾਸ ਮੁੱਕ ਗਿਆ ਵਿਕਾਸ ਦੀ ਉਸ ਬੰਦੇ ਨੇ ਕੌਡੀ ਛੜਾ ਛੜੀ ਵਿਕਾਸ ਨੂੰ ਇੰਜ ਕਰ ਛੜਿਆ ਵਿਕਾਸ ਨੂੰ ਥਾਂ ਹੀ ਮਾਰ ਦਿੱਤਾ ਹੈਂ ਉਹ ਕਿੰਨਾ ਦੀ ਵਜ੍ਹਾ ਤੋਂ ਹੁੰਦੀ ਆ ਜਿਹੜੇ ਬੰਦੇ ਤੰਗ ਕਰਕੇ ਮੈਚ 'ਤੇ ਬੰਦੇ ਨੂੰ ਲੈ ਜਾਂਦੇ ਆ ਮੈਨੂੰ ਇਕੱਲੇ ਨੂੰ ਨਹੀਂ ਸਾਰਿਆਂ ਨੂੰ ਲੈ ਜਾਂਦੇ ਆ ਫਿਰ ਮੈਂ ਤੁਹਾਨੂੰ ਇਹਦੀ ਸ਼ਾਰਟਕੱਟ ਗੱਲ ਦੱਸਦਾ ਫਿਰ ਉਹ ਮੈਚ ਹੋਇਆ ਉਸ ਮੈਚ ਤੋਂ ਮਹੀਨੇ ਡੇਢ ਬਾਅਦ ਫਿਰ ਮੈਚ ਆ ਗਿਆ ਫਿਰ 40 ਮਿੰਟ ਉਸ ਬੰਦੇ ਨੂੰ ਮੈਂ ਉਂਗਲੀਆਂ ਤੋਂ ਨਚਾਇਆ ਐਂ ਕਰਕੇ ਮੈਂ ਕਿਹਾ ਹੁਣ ਉਹ ਲੋਕ ਕਿੱਥੇ ਆ ਜਿਹੜੇ ਬੰਦੇ ਗੱਲਾਂ ਕਰਦੇ ਸੀ ਕਿ ਵਿਕਾਸ ਮੁੱਕ ਗਿਆ ਵਿਕਾਸ ਮੁੱਕ ਗਿਆ ਵਿਕਾਸ ਮੁੱਕ ਗਿਆ 40 ਮਿੰਟ ਨਹੀਂ ਪੂਰੇ 80 ਮਿੰਟ 80 ਮਿੰਟ ਕੌਡੀ ਪਾਈ ਆ ਉਹਨੂੰ ਕੱਢ ਕੱਢ ਕੇ ਵੀ ਹੱਥ ਲਾਏ ਆ ਉਹ ਲੱਗਾ ਵੀ ਆ ਲੇਕਿਨ ਦੱਸਿਆ ਲੋਕਾਂ ਨੂੰ ਮੈਂ ਕਿਹਾ ਉਹ ਹੁਣ ਲੋਕ ਕਰਨ ਹਾਂ ਗੱਲ ਕਿ ਵਿਕਾਸ ਮੁੱਕਿਆ ਆ ਕਿ ਨਹੀਂ ਮੁੱਕਿਆ ਗੱਲ ਇਹ ਕਿ ਲੋਕ ਜਿਹੜੇ ਮੈਚ 'ਤੇ ਖੜਦੇ ਧੱਕੇ ਨਾਲ ਲੈ ਜਾਂਦੇ ਆ ਸਮਝਦੇ ਨਹੀਂ ਅਗਲੇ ਦੀ ਫੀਲਿੰਗ ਨੂੰ ਕਿ ਯਾਰ ਇਹ ਫਿੱਟ ਆ ਜਾਂ ਨਹੀਂ ਫਿੱਟ ਉਹਨੂੰ ਕਹਿਣਾ ਚੱਲ ਯਾਰ ਉਹਨੂੰ ਬਹਾਨਾ ਵੀ ਲੈ ਲੈਣਾ ਚੱਲ ਵਿੱਚ ਖਲੋ ਜੀ ਜਾ ਕੇ
ਅਸੀਂ ਇਹ ਗੱਲ ਜਿਹੜੀ ਨਾ ਸ਼ਾਇਕੀਨਾਂ ਤੱਕ ਪਹੁੰਚਾਤੀ ਆ। ਪਤਾ ਕੀ ਹੁੰਦਾ ਭਾਜੀ, ਅਸੀਂ ਵੀ ਬਾਹਰ ਸ਼ਾਇਕੀਨਾਂ ਚ ਖਲੋ ਕੇ ਮੈਚ ਦੇਖੀਦਾ ਵਾ, ਉਹ ਫਿਰ ਕਿਸ ਟਾਈਮ ਕਹਿੰਦੇ ਨੇ ਯਾਰ ਵਿਕਾਸ ਬੱਟ ਆਇਆ ਵੀ ਆ, ਤੇ ਕੱਪੜੇ ਵੀ ਲਾਏ ਆ ਤੇ ਖੇਡਿਆ ਨੀ, ਪਤਾ ਨੀ ਕੀ ਆ, ਜਾਫੀ ਤਗੜੇ ਆ, ਉਹ ਇੰਜ ਕਰਕੇ ਨਾ ਫਿਰ 100 ਗੱਲਾਂ। ਲੇਕਿਨ ਹੁਣ ਅਗਲੇ ਦੇ ਮਜਾਜ ਦਾ ਨੀ ਪਤਾ ਹੁੰਦਾ ਵੀ ਅਗਲੇ ਨੂੰ ਕੀ ਪ੍ਰੋਬਲਮ ਆ ਜਾਂ ਕਿਵੇਂ ਲੈ ਕੇ ਆਇਆ, ਕਿਸ ਮੂਡ ਚ ਲੈ ਕੇ ਆਇਆ। ਲੇਕਿਨ ਅਸੀਂ ਤੇ ਸੁਣੀਦਾ ਵੀ ਜੇ ਵਿਕਾਸ ਬੱਟ ਕੌਡੀ ਪਾਉਣ ਡਿਆ ਵਾ ਮੂਡ ਚ, ਤੇ ਫਿਰ ਭਾਜੀ ਕੋਈ ਲਿਮਿਟ ਨੀ ਕਬੱਡੀ ਦੀ। ਅੱਲਾ ਦੀ ਜ਼ਾਤ ਉੱਚੀ ਆ, ਤਗੜੀ ਕੌਡੀ ਕੌਣ ਨੀ ਖੇਡੀ, ਬੁੱਤਾ ਲਾਇਆ ਮਾੜਾ ਚੰਗਾ, ਅੱਲਾ ਨੇ ਸ਼ੁਕਰ ਅੱਲਾ ਦੀ ਜ਼ਾਤ ਦਾ। ਚਲੋ ਜੇ ਤਗੜੀ ਨੀ ਖੇਡੀ, ਮਾੜੀ ਮੋਟੀ ਤੇ ਖੇਡਣ ਡੇ ਜਾਣਾ, ਤੇ ਸ਼ੁਕਰ ਅੱਲਾ ਦੀ ਜ਼ਾਤ ਦਾ। ਲੇਕਿਨ ਭਾਜੀ ਇਹ ਲੋਕਾਂ ਨੂੰ ਜਿਹੜੇ ਤਮਾਸ਼ਾ ਹੀ ਆ ਜਾਂ ਜਿਹੜੇ ਉਹ ਅਕਸਰ ਲੋਕਾਂ ਤੋਂ ਫਿਰ ਲੋਕ ਬੰਦਾ ਕੋਈ ਸਿਆਣਾ ਬੈਠਾ ਇਹਨਾਂ ਉਹਨੇ ਕਿਹਾ ਕਦੀ ਦੁਨੀਆਂ ਜਿੱਤੀ ਕਿਸੇ ਨੇ, ਅਸੀਂ ਦੁਨੀਆਂ ਜਿੱਤ ਨਹੀਂ ਸਕਦੇ ਭਾਵੇਂ ਜੋ ਮਰਜ਼ੀ ਹੋ ਜਾਵੇ। ਹੁਣ ਉਹ ਤੁਹਾਨੂੰ ਮੈਚ ਦੱਸਿਆ ਤੁਸੀਂ, ਉਹ ਵੀ ਮੈਚ ਵੇਖਿਆ, ਫਿਰ ਉਸ ਤੋਂ ਬਾਅਦ ਉਹ ਵੀ ਮੈਚ ਵੇਖੇ ਜਿਹੜੇ ਮੈਂ ਤੁਹਾਨੂੰ ਦੱਸੇ ਆ, ਮੈਂ ਤੁਹਾਨੂੰ ਉਹਨਾਂ ਮੈਚਾਂ ਦਾ ਹਵਾਲਾ ਵੀ ਦਿੱਤਾ। ਉਹ ਫਿਰ 80 ਮਿੰਟ ਉਸ ਬੰਦੇ 'ਤੇ ਕੌਡੀ ਪਾਈ ਆ ਪੂਰੇ, ਸਿੰਗਲ ਜੱਫਾ ਵੀ ਨਹੀਂ ਉਹਦਾ ਹੈਗਾ, ਅਤੇ ਬੈਸਟ ਵੀ ਉੱਥੇ ਹੋਇਆ ਮੈਂ ਅੱਲਾ ਦੀ ਰਹਿਮਤ ਨਾਲ। ਗੱਲ ਇਹ ਕਿ ਲੋਕਾਂ ਨੂੰ ਜੇ ਕੋਈ ਪਲੇਅਰ ਕੋਈ ਆ ਜਾਂ ਮੈਂ ਜਾਂ ਕੋਈ ਪਲੇਅਰ ਵੀ ਜਾਵੇ ਨਾ ਮੈਚ 'ਤੇ, ਉਹ ਕੌਡੀ ਨਾ ਪਾਉਂਦਾ ਹੋਵੇ ਜਾਂ ਮਤਲਬ ਉਹਨੂੰ ਧੱਕੇ ਨਾ ਕਿਸੇ ਨੇ ਖੜਿਆ ਹੁੰਦਾ, ਉਹਨੂੰ ਇਹ ਸੋਚਣਾ ਚਾਹੀਦਾ ਕਿ ਯਾਰ ਇਹ ਕੌਡੀ ਕਿਉਂ ਨਹੀਂ ਪਾਉਣ ਡਿਆ, ਯਾਰ ਹੋ ਸਕਦਾ ਅਨਫਿਟ ਆ ਜਾਂ ਵੈਸੇ ਕਿਸੇ ਨੇ ਉਹਨੂੰ ਤਰਲਾ ਕਰਕੇ ਲੈ ਆਉਂਦਾ। ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਪਲੇਅਰ ਦੀ ਫੀਲਿੰਗ ਦਾ ਜੀ। ਹੁਣ ਤੁਸੀਂ ਮੇਰੇ ਕੋਲ ਆ ਜਾਂਦੇ ਜੇ ਕਿ ਭਾਈ ਵਿਕਾਸ ਮੈਚ 'ਤੇ ਜਾਣਾ, ਤਾਂ ਅਸੀਂ ਧਈਆ ਕੀਤਾ ਕਿ ਤੈਨੂੰ ਖੜਨਾ, ਮੈਂ ਤੁਹਾਨੂੰ ਨਾ, ਮੈਂ ਭਾਈ ਹੱਕੀ ਸੱਚੀ ਮੈਂ ਨਹੀਂ ਫਿੱਟ ਹੈ, ਮੈਂ ਕਸਮ ਖਾ ਕੇ ਤੁਹਾਨੂੰ ਕਹਿ ਦੇਣਾ ਮੈਂ ਫਿੱਟ ਨਹੀਂ ਹੈ, ਤਾਂ ਤੁਸੀਂ ਆਖੋਗੇ ਭਾਈ ਚੱਲ ਤੂੰ ਉੱਥੇ ਜਾ ਕੇ ਖਲੋ ਜੀ ਕਬੱਡੀ ਨਾ ਪਾਈ, ਫਿਰ ਜਦੋਂ ਮੈਚ ਦੀ ਅਣਬਣ ਹੁੰਦੀ ਆ ਜਾਂ ਮੈਚ ਥੱਲੇ ਲੱਗਦਾ ਜਾਂ ਤੁਸੀਂ ਲੋਕਾਂ ਦੇ ਪਿੱਛੇ ਜਾਂ ਕਮੈਂਟਰੀ ਵਾਲੇ ਨੂੰ ਕਿਹਾ ਕਹਿੰਦੇ ਇਹਨੂੰ ਕਿਹਾ ਕਬੱਡੀ ਪਾ, ਫਿਰ ਕਮੈਂਟਰੀ ਵਾਲੇ ਨੇ ਐਲਾਨ ਕਰਨਾ, ਉਹਨੇ ਇਹ ਨਹੀਂ ਵੇਖਣਾ ਅੱਗੇ ਵਿਕਾਸ ਜਾਂ ਕਿਹੜਾ, ਉੱਥੇ ਕਬੱਡੀ ਬੰਦਾ ਨਾ ਪਾਵੇ ਪਲੇਅਰ ਦੀ ਉੱਥੇ ਵੀ ਬੇਇੱਜ਼ਤੀ ਹੁੰਦੀ ਹੈ। ਜੇ ਉੱਥੇ ਕਬੱਡੀ ਪਲੇਅਰ ਤੁਹਾਡੀ ਗੱਲ ਮੰਨ ਕੇ ਪਾਉਣ ਡਿਆ ਪੈਂਦਾ, ਜੇ ਫੜਿਆ ਜਾਂਦਾ ਤਾਂ ਵੀ ਬੇਇੱਜ਼ਤੀ ਆ ਉਹਦੀ, ਫੜਿਆ ਤਾਂ ਅੱਗੇ ਪਿੱਛੇ ਵੀ ਜਾਂਦਾ। ਲੇਕਿਨ ਜਿਹੜਾ ਉਹ ਗੱਲ ਹੁੰਦੀ ਆ ਅਨਫਿਟ ਦੀ, ਫਿੱਟ ਨਹੀਂ ਹੁੰਦਾ ਜਾਂ ਸੱਟ ਲੱਗੀ ਹੁੰਦੀ ਆ, ਇਸ ਗੱਲ ਤੋਂ ਬੰਦੇ ਨੂੰ ਜਿਹੜੇ ਮੈਚਾਂ 'ਤੇ ਖੜਨ ਵਾਲੇ ਬੰਦੇ ਹੁੰਦੇ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਕਿ ਅਗਲੇ ਨੂੰ ਯਾਰ ਤਸੱਲੀ ਨਾ ਬੋਲੋ ਕਿ ਯਾਰ ਜੇ ਤੂੰ ਅਗਲਾ ਬੰਦਾ ਨਾ ਕਰਦਾ ਨਾ ਮੈਂ ਨਹੀਂ ਹੈ ਯਾਰ ਮੇਰਾ ਖੇਡਣ ਜੋਗਾ ਨਹੀਂ ਹੈਗਾ, ਉਹਨੂੰ ਬੰਦੇ ਨੂੰ ਕਹਿਣਾ ਕਿ ਚੱਲ ਠੀਕ ਹੈ ਯਾਰ ਕੋਈ ਨਹੀਂ ਅਸੀਂ ਹੋਰ ਬੰਦਾ ਕਰ ਲੈਂਦੇ ਹੋਰ ਪਲੇਅਰ ਥੋੜ੍ਹੇ। ਭਾਈ ਫਿਰ ਮਤਲਬ ਮੈਚਾਂ ਦੇ ਵਿੱਚ ਗੱਲਬਾਤ ਤੁਸੀਂ ਗੱਲ ਕਰ ਰਹੇ ਸੀ ਉਹ ਵੀ ਜੇ ਜਾ ਕੇ ਮੈਚ ਖੇਡਣ ਨੂੰ ਜਾਂਦਾ ਤੁਸੀਂ ਕਿੱਟ ਕਰ ਲੈਂਦੇ ਹੋ ਮੈਚ ਖੇਡ ਕੇ ਬਾਅਦ, ਜਿਹੜੇ ਲੋਕ ਕਮੈਂਟ ਕਰਦੇ ਨੇ ਵੀ ਯਾਰ ਭਾਈ ਵਿਕਾਸ ਕਈਆਂ ਜਗ੍ਹਾ ਤਾਂ ਇੰਝ ਹੋਇਆ ਕਿ ਮੈਨੂੰ ਨਾ ਹੁਣ ਜੜਾਂ ਵਾਲੇ ਇੱਕ ਮੈਚ ਹੋਣ ਡਿਆ ਸੀ ਅਤੇ ਉਹਨਾਂ ਨੇ ਨਾ ਮੈਨੂੰ ਕਿਹਾ, ਉਹਨਾਂ ਨੇ ਮੈਨੂੰ ਡਾਇਰੈਕਟ ਫੋਨ ਕੀਤਾ, ਉਹਨਾਂ ਨੇ ਕਿਹਾ ਭਾਜੀ ਅਸੀਂ ਮੈਚ ਖਿਡਾਉਣਾ ਤੁਹਾਨੂੰ, ਅਸੀਂ ਪਿਛਲੇ ਸਾਲ ਵੀ ਤੁਹਾਨੂੰ ਮੈਚ 'ਤੇ ਸੱਦਿਆ ਤੁਸੀਂ ਆਏ ਨਹੀਂ। ਮੈਂ ਕਿਹਾ ਯਾਰ ਮੈਨੂੰ ਤੁਹਾਡੇ ਮੈਚ ਦਾ ਕਿਸੇ ਨੇ ਕਿਹਾ ਹੀ ਨਹੀਂ। ਉਹਨੇ ਕਿਹਾ ਭਾਜੀ ਇਹ ਹੋ ਨਹੀਂ ਸਕਦਾ। ਮੈਂ ਕਿਹਾ ਮੈਨੂੰ ਕਿਹਾ ਹੀ ਨਹੀਂ ਕਿਸੇ ਨੇ। ਉਹਨੇ ਕਿਹਾ ਭਾਜੀ ਜਿਹੜੇ ਬੰਦੇ ਨੇ ਟੀਮ ਕੀਤੀ ਹੈ ਨਾ ਉਹਨੇ ਤੁਹਾਡੇ ਵੱਖਰੇ ਸਾਡੇ ਕੋਲ ਪੈਸੇ ਲਏ ਸੀ ਕਿ ਵਿਕਾਸ ਬੱਟ ਆਏਗਾ। ਹੁਣ ਅੱਲਾ ਬਿਹਤਰ ਜਾਣਦਾ ਤੁਸੀਂ ਨਹੀਂ ਆਏ ਜਾਂ ਉਹਨਾਂ ਨੇ ਲਿਆਂਦਾ। ਅਤੇ ਅਕਸਰ ਕਈ ਬੰਦੇ ਇੰਝ ਕਰਦੇ ਆ ਕਿ ਉਸ ਪਲੇਅਰ ਨੂੰ ਉਸ ਜਿਹਨੂੰ ਖੜਨਾ ਹੁੰਦਾ ਨਾ ਮੈਚ 'ਤੇ ਉਹਦੇ ਲਹਿਦਾ ਪੈਸੇ ਲੈ ਲੈਂਦੇ ਆ ਜਾਂ ਟੀਮ ਹੀ ਉਹਨਾਂ ਪੈਸਿਆਂ 'ਚ ਜ਼ਿਆਦਾ ਕਰ ਲੈਂਦੇ ਆ। ਅਕਸਰ ਜਿਹੜੇ ਟੀਮਾਂ ਕਰਦੇ ਜਿਹੜੇ ਬੰਦੇ ਉਹ ਫਿਰ ਉਸ ਬੰਦੇ ਨੂੰ ਮਜਬੂਰ ਕਰਦੇ ਆ, ਚੱਲ ਆ ਜਾ ਯਾਰ ਆ ਜਾ ਕੋਈ ਨਹੀਂ ਖਲੋ ਜੀ ਆ ਜਾ। ਫਿਰ ਜਦੋਂ ਪਲੇਅਰ ਚੱਲ ਜਾਂਦਾ ਆ ਫਿਰ ਜਦੋਂ ਜਾ ਕੇ ਉੱਥੇ ਕਬੱਡੀ ਨਹੀਂ ਪਾਉਂਦਾ ਕਿੱਟ ਕਰਕੇ ਵਿੱਚ ਆ ਜਾਂਦਾ। ਮੈਂ ਜਾਣਾ ਹੀ ਆ, ਉਹਨੂੰ ਤਾਂ ਫਿੱਟ ਤਾਂ ਨਹੀਂ, ਜ਼ਿਹਨੀ ਤੌਰ 'ਤੇ ਉਹ ਮੈਚ ਦੇ ਮੂਡ 'ਚ ਹੁੰਦਾ ਹੀ ਨੀਗਾ ਅਤੇ ਉਹ ਜਾਂਦਾ ਆ ਜਾ ਕੇ ਜਦੋਂ ਵਿੱਚ ਖਲੋ ਜਾਂਦਾ ਆ ਫਿਰ ਉਹ ਆਵਾਮ ਵੀ ਆਉਂਦੀ ਆ ਕਬੱਡੀ ਪਾਵੇ। ਫਿਰ ਉਹ ਜਿਹੜੀ ਜਿਹਨਾਂ ਨੇ ਬੁਲਾਇਆ ਹੁੰਦਾ ਜਿਹਨਾਂ ਉਹਦੇ ਪੈਸੇ ਭਰੇ ਹੁੰਦੇ ਆ, ਹੁਣ ਤੁਸੀਂ ਮੇਰੇ ਪੈਸੇ ਭਰੇ, ਹੁਣ ਤੁਸੀਂ ਤਾਂ ਮੈਨੂੰ ਨਹੀਂ ਵੇਖਣਾ ਤੂੰ ਫਿੱਟ ਆ ਜਾਂ ਨਹੀਂ ਫਿੱਟ, ਤੁਸੀਂ ਕਹਿਣਾ ਯਾਰ ਕਬੱਡੀ ਪਾ ਤੇਰੀ ਮਿਹਰਬਾਨੀ। ਉਹ ਲੋਕ ਜਿਹੜੇ ਹੁੰਦੇ ਇੰਤਜ਼ਾਮੀਆਂ ਹੁੰਦੀ ਉਹ ਕਹਿੰਦੀ ਕਬੱਡੀ ਪਾ, ਉਹ ਜਦੋਂ ਕਬੱਡੀ ਨਹੀਂ ਪਾਉਂਦਾ ਉਹ ਪਲੇਅਰ ਵਾਸਤੇ ਵੀ ਬੇਇੱਜ਼ਤੀ ਹੁੰਦੀ ਆ। ਉਹ ਫਿਰ ਲੋਕ ਬਾਹਰ ਗਲਤ ਗਲਤ ਕਮੈਂਟ ਕਰਦੇ ਇਹ ਆਇਆ ਕੀ ਲੈਣ ਸੀ, ਇਹਨੂੰ ਲਿਆਂਦਾ ਕਿਉਂ ਆ। ਉਹ ਅਕਸਰ ਇੰਜ ਬੰਦੇ ਭਾਜੀ ਕਰਦੇ ਆ ਕਿ ਲਹਿਦਾ ਪੈਸੇ ਲੈ ਲੈਂਦੇ ਆ ਜਾਂ ਟੀਮ ਜ਼ਿਆਦਾ ਉਸ ਬੰਦੇ ਦੀ ਵਜ੍ਹਾ ਤੋਂ ਟੀਮ ਜ਼ਿਆਦਾ ਪੈਸਿਆਂ 'ਚ ਕਰ ਲੈਂਦੇ ਆ, ਇੰਜ ਨਹੀਂ ਹੋਣਾ ਚਾਹੀਦਾ। ਸੰਦੀ ਦਾ ਜਾਫੀ ਕਿਹੜਾ ਪਾਕਿਸਤਾਨ ਦਾ ਜਾਫੀ? ਸਾਰੇ ਚੰਗੇ ਮਾਸ਼ਾਅੱਲਾ, ਅੱਲਾ ਨੂੰ ਤੰਦਰੁਸਤੀਆਂ ਦੇਵੇ ਤੇ ਸੱਟਾਂ ਤੋਂ ਬਚਾਵੇ, ਸਾਰੇ ਜਾਫੀ ਚੰਗੇ ਆ ਮਾਸ਼ਾਅੱਲਾ। ਕੋਈ ਐਸਾ ਜਾਫੀ ਆ ਜਿਹੜਾ ਤੁਹਾਨੂੰ ਮੈਚ 'ਚ ਲੱਗਦਾ ਵੀ ਇਹ ਮੇਰੇ ਵਾਸਤੇ ਬਹੁਤ ਮੁਸ਼ਕਿਲ ਖੜੀ ਗੱਲ ਹੈ? ਨਹੀਂ ਭਾਜੀ, ਕੋਈ ਆਪਾਂ ਨੂੰ ਤਾਂ ਵੱਧ ਤੋਂ ਵੱਧ ਇਹ ਸੋਚਿਆ ਹੁੰਦਾ ਜਦੋਂ ਮੈਚ ਖੇਡਣ ਜਾਈਏ ਆਪਣਾ ਜਾਨੋ ਤਗੜਾ ਹੋਵੇ ਜਾਂ ਕੋਈ ਜਿਸ ਤਰ੍ਹਾਂ ਦਾ ਵੀ ਹੋਵੇ, ਇਹੀ ਸੋਚਿਆ ਕਿ ਯਾਰ ਵੱਧ ਤੋਂ ਵੱਧ ਇਹ ਫਾੜ ਹੀ ਲਏਗਾ ਇਹ ਕੌਡੀ। ਲੇਕਿਨ ਆਪਣੇ ਆਪ ਤੋਂ ਗਰਾਊਂਡ 'ਚ ਆਪਣੇ ਆਪ ਤਗੜਾ ਕਿਸੇ ਨੂੰ ਨਹੀਂ ਸਮਝਿਆ, ਜਦੋਂ ਗਰਾਊਂਡ 'ਚ ਵੜ ਜਾਣਾ ਨਾ ਉਦੋਂ ਆਪਣਾ ਦਿਲ ਜੋ ਮੇਰਾ ਜ਼ਿਹਨ ਆ ਅੱਲਾ ਕੋਲ ਡਰ ਕੇ ਆਉਂਦੇ ਆ, ਗਰਾਊਂਡ 'ਚ ਆਪਣੇ ਤੋਂ ਤਗੜਾ ਕਿਸੇ ਨੂੰ ਨਹੀਂ ਮੰਨਿਆ। ਵੱਧ ਤੋਂ ਵੱਧ ਜੱਫਾ ਇੱਕ ਕਰ ਲਏਗਾ, ਦੋ ਕਰ ਲਏਗਾ, ਤਿੰਨ ਕਰ ਲਏਗਾ, ਜੱਫਾ ਹੀ ਕਰੂਗਾ ਨਾ, ਹੋਰ ਤਾਂ ਨਹੀਂ ਕੁਛ ਕਰੂਗਾ, ਥਾਂ 'ਤੇ ਨਹੀਂ ਮਾਰਨ ਲੱਗਾ, ਜੱਫਾ ਹੀ ਕਰੂਗਾ, ਗਰਾਊਂਡ 'ਚ ਨਹੀਂ ਕਿਸੇ ਨੂੰ ਤਗੜਾ ਮੰਨਿਆ। ਤਾਂ
ਗਰਾਊਂਡ 'ਚ ਨਹੀਂ ਮੰਨਣਾ ਕਿਸੇ ਨੂੰ, ਦਿਮਾਗ ਹੀ ਇੰਜਦਾ ਅਤੇ ਗਰਾਊਂਡ 'ਚ ਮੰਨਣਾ ਵੀ ਨਹੀਂ ਚਾਹੀਦਾ। ਆਹ ਤੁਹਾਡੇ ਸਵਾਲ ਦਾ ਜਵਾਬ ਹੈ। ਅਤੇ ਜਿਹੜੇ ਪਹਿਲੇ ਪਲੇਅਰ ਹੋ ਗਏ ਆ ਉਹਨਾਂ ਦੇ ਵਿੱਚ ਤੁਸੀਂ ਕਿਹੜੇ ਰੇਡਰ ਦੇ ਫੈਨ ਸੀ ਜਿਹੜੇ ਖੇਡ ਗਏ ਪਹਿਲੇ? ਇੱਕ ਤਾਂ ਮੈਂ ਆਪਣੇ ਭਰਾ ਦਾ ਬੜਾ ਵੱਡਾ ਫੈਨ, ਸ਼ਫੀਕ ਭੱਟ। ਸ਼ਫੀਕ ਭੱਟ ਦਾ ਇਹ ਲੋਕ ਹੁਣ ਜੋ ਵੀ ਆਖਣ, ਲੇਕਿਨ ਉਹਨੇ ਲੀਗ ਦੇ ਖਲੋ ਕੇ ਕੌਡੀਆਂ ਪਾਈਆਂ। ਮੈਂ ਇੱਥੋਂ ਤੱਕ ਵੇਖਿਆ ਕਿ ਬੰਦਿਆਂ ਦੇ ਪਸੀਨੇ ਸੁੱਕਦੇ ਵੇਖੇ ਉਹਨੂੰ ਵੇਖ ਕੇ। ਇਕੱਲਾ ਇਕੱਲਾ ਪੰਜ ਪੰਜ ਮਿੰਟ, ਸੱਤ ਸੱਤ ਮਿੰਟ ਖਲੋਤਾ ਰਹਿੰਦਾ ਸੀ, ਬੰਦਾ ਲੱਗਦਾ ਕੋਈ ਨਹੀਂ ਹੁੰਦਾ ਉਹਨੂੰ। ਹੁਣ ਅੱਜ ਬੰਦੇ 100 ਗੱਲਾਂ ਕਰੀ ਜਾਣ ਤਾਂ ਕਰੀ ਜਾਣ, ਨਹੀਂ ਗੱਲ ਕੋਈ ਨਹੀਂ ਕਰਦਾ। ਅਸੀਂ ਨਹੀਂ ਕਦੀ ਸ਼ਫੀਕ ਭੱਟ ਦੇ ਬਾਰੇ ਕਿਸੇ ਨੇ ਕਿਹਾ ਹੋਵੇ ਵੀ ਉਹ ਇੰਜ। ਮੈਂ ਅਸੀਂ ਤਾਂ ਜਦੋਂ ਵੀ ਮੈਂ ਭਾਜੀ ਤੁਹਾਡੀ ਗੱਲ ਕੱਟਦਾ, ਮੈਂ ਸ਼ਫੀਕ ਭੱਟ ਨੂੰ ਗਰਾਊਂਡ 'ਚ ਖਲੋਤਿਆਂ ਬੰਦੇ ਦੇ ਰੰਗ ਉੱਡਦੇ ਵੇਖੇ। ਖੁਦਾ ਵਾਹ ਦੀ ਕਿਸਮੇ ਚੰਡਾਂ ਵਾਲੀ ਗੋਡੀ ਦੇ ਵਿੱਚ ਮੈਂ ਉਹਦੇ ਰੰਗ ਬੱਗਿਆਂ ਦੇ ਬੱਗੇ ਹੁੰਦੇ ਵੇਖੇ ਬੰਦਿਆਂ ਦੇ। ਅੱਲਾ ਦੇ ਫਜ਼ਲ ਨਾਲ ਉਹਨੇ ਕਬੱਡੀ ਲੋਕਾਂ ਨੂੰ ਖੇਡ ਕੇ ਵਿਖਾਈ ਆ। ਹੁਣ ਲੋਕ ਜਿਹੜੇ ਲੱਗਦੇ ਸੀ ਜਾਂ ਤਾਂ ਉਹਨਾਂ ਨੂੰ ਪਤਾ ਸੀਗਾ ਅਤੇ ਜਾਂ ਜਿਹੜਾ ਖੇਡਦਾ ਪਿਆ ਸੀ ਉਹਨਾਂ ਨੂੰ ਪਤਾ ਸੀ। ਇਹ ਬੰਦੇ ਜਿਹੜੇ ਉਹਦੇ 'ਤੇ ਲੱਗਦੇ ਵੀ ਸੀ, ਜੱਫੇ ਮਾਰਦੇ ਸੀ, ਉਦੋਂ ਉਹਨੂੰ ਜੱਫੇ ਵੀ ਹੁੰਦੇ ਆ। ਇਹ ਨਹੀਂ ਕਿ ਫੜੇ ਨਹੀਂ ਜਾਂਦਾ, ਲੇਕਿਨ ਭਾਅ ਜੀ ਜਿਹੜੇ ਬੰਦੇ ਲੱਗਦੇ ਸੀ ਬੰਦੇ ਤੁਹਾਨੂੰ ਦੱਸਣਗੇ ਕਿ ਵਾਕਈ ਯਾਰ ਸ਼ਫੀਕ ਭੱਟ ਦਲੇਰ ਬਲੇਰ ਹੋਇਆ। ਮੈਂ ਉਹਦਾ ਬੜਾ ਮੈਂ ਫੈਨ ਵੀ ਹਾਂ, ਮੇਰਾ ਉਸਤਾਦ ਵੀ ਹੈ। ਨਹੀਂ ਨਹੀਂ ਅਸੀਂ ਇੰਟਰਵਿਊ ਕਰੀ ਦੀ ਨਾ, ਜੋ ਟ੍ਰੇਨਿੰਗ ਦੀ ਗੱਲ ਕਰੀ ਦੀ ਹੈ, ਤਾਂ ਇਹ ਸਵਾਲ ਅਕਸਰ ਆਉਂਦਾ ਵੀ ਟ੍ਰੇਨਿੰਗ ਦਾ ਪਤਾ ਕਰਨਾ, ਤਾਂ ਫਿਰ ਬਟਾਂ ਕੋ ਪੁੱਛੋ। ਅਸੀਂ ਨਾ ਪਿਸ਼ਾਵਰ ਬੈਠੇ ਅਤੇ ਭਾਈ ਮਾਨਾ ਮੈਂ ਹੀ ਸੁਬਹਾ ਦੀ ਟ੍ਰੇਨਿੰਗ ਕਰਨ ਰਹੇ ਹਾਂ, ਸਪਰਿੰਟਾਂ ਮਾਰ ਕੇ ਹਟੇ ਡੰਡ ਮਾਰਨ ਲੱਗੇ ਅਤੇ ਉਹਨੇ ਕਿਹਾ ਯਾਰ ਲੋਕ ਮੈਨੂੰ ਆਉਂਦੇ ਆ ਸਭ ਤੋਂ ਜ਼ਿਆਦਾ, ਮਾਨਾ ਤੂੰ ਕਰਦਾ ਮਿਹਨਤ। ਭਾਈ ਮਾਨਾ ਨਹੀਂ ਆਪਣਾ ਮਾਨਾ ਘਿਆਲੇ ਵਾਲਾ, ਉਹਨੇ ਕਿਹਾ ਜੇ ਮੇਰੇ ਤੋਂ ਬਹੁਤੀ ਟ੍ਰੇਨਿੰਗ ਕਰਦਾ ਨਾ ਤਾਂ ਸ਼ਫੀਕ ਭੱਟ ਕਰਦਾ। ਇਹ ਭਾਈ ਮਾਨਾ ਦੇ ਬਗੋਲ ਹੈ। ਉਹਨੇ ਕਿਹਾ ਜੀ ਮੇਰੇ ਤੋਂ ਜ਼ਿਆਦਾ ਟ੍ਰੇਨਿੰਗ ਕਰਦਾ ਨਾ ਪਾਕਿਸਤਾਨ ਦੇ ਵਿੱਚ, ਉਹ ਸ਼ਫੀਕ ਭੱਟ ਕਰਦਾ। ਅੱਛਾ ਭਾਅ ਜੀ, ਅਸੀਂ ਮੁਜ਼ੰਮਲ ਬੂਟੇ ਦੀ ਗੱਲ ਕਰਨੇ ਹਾਂ, ਅਤੇ ਲਾਸਟ ਟਾਈਮ ਜਿਹੜਾ ਨਾ ਉਹ ਤੁਹਾਡੇ ਨਾਲ ਗੁਜ਼ਰਿਆ ਤੁਹਾਡੇ ਕੈਂਪ ਦੇ ਵਿੱਚ, ਅਤੇ ਤੁਹਾਡੇ ਨਾਲ ਉਹਨਾਂ ਦੇ ਤੁਹਾਡਾ ਕੈਸਾ ਰਵੱਈਆ ਸੀ ਉਹਦੇ ਨਾਲ ਰਿਹਾ, ਅਤੇ ਕਿਸ ਮੂਡ ਮਜਾਜ ਦਾ ਬੰਦਾ ਸੀ, ਆਖਰੀ ਟਾਈਮ ਦੀ ਕੋਈ ਗੱਲਬਾਤ ਜਿਹੜੀ ਤੁਹਾਡੇ ਨਾਲ? ਅਸਲ ਜੀ ਭਾਅ ਜੀ ਮੈਂ ਨਾ ਜਦੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਮੈਂ ਮੇਰੇ ਨਾਲ ਐਡਾ ਫਰੀ ਨਹੀਂ ਸੀ ਹੈਗਾ, ਮੇਰੀ ਉਹ ਬੜੀ ਇੱਜ਼ਤ ਕਰਦਾ ਸੀ, ਭਾਅ ਜੀ ਕਹਿ ਕੇ ਮੈਨੂੰ ਬੁਲਾਉਂਦਾ ਸੀ, ਭਾਅ ਜੀ ਕੀ ਹਾਲ ਹੈ, ਮੈਨੂੰ ਉਹਨੇ ਵਿਕਾਸ ਵਕੂਸ ਕਦੀ ਨਹੀਂ ਕਿਹਾ, ਉਹ ਇਹ ਕਰਕੇ ਕਦੀ ਨਹੀਂ ਕਿਹਾ, ਉਹ ਮੇਰੇ ਤੋਂ ਸੀਨੀਅਰ ਸੀ ਜਾਂ ਜੂਨੀਅਰ ਸੀ, ਮੈਨੂੰ ਉਹਨੇ ਭਾਅ ਜੀ ਕਿਹਾ ਕਿ ਬੁਲਾਉਣਾ ਅਤੇ ਭਾਅ ਜੀ ਕਰਕੇ ਸਲਾਮ ਕਰ ਲੈਂਦਾ, ਭਾਅ ਜੀ ਕੀ ਹਾਲ ਹੈ, ਭਾਅ ਜੀ ਕੀ ਹਾਲ ਹੈ। ਬੜੀ ਉਹਦੀ ਆਦਤ ਚੰਗੀ ਸੀ ਲੋਕਾਂ ਨਾਲ, ਜੋ ਵੀ ਹੋਏਗਾ ਮੈਨੂੰ ਨਹੀਂ ਇਸ ਚੀਜ਼ ਦਾ ਇਲਮ, ਲੇਕਿਨ ਮੇਰੇ ਨਾਲ ਉਹ ਚੰਗਾ ਸੀਗਾ। ਉਹ ਭਾਅ ਜੀ ਮੇਰੀ ਬੜੀ ਇੱਜ਼ਤ ਕਰਦਾ ਸੀ, ਅਤੇ ਮੈਂ ਸਾਡੇ ਤੋਂ ਪਤਾ ਨਹੀਂ ਇੱਕ ਦਿਨ ਪਹਿਲਾਂ ਉਹ ਗਿਆ ਜਾਂ ਅਸੀਂ ਇੱਕ ਦਿਨ ਪਹਿਲਾਂ ਗਏ ਕੈਂਪ ਦੇ ਵਿੱਚ, ਅਤੇ ਜਦੋਂ 4 ਕੁ ਦਿਨ ਹੋਏ ਆ ਅਤੇ ਮੈਂ ਆ ਗਿਆ ਹਾਂ ਵਾਪਸ, ਉਹ ਉੱਥੇ ਹੀ ਨੇ। ਮੇਰੇ ਤੋਂ ਬਾਅਦ ਉਹਦੀ ਜਦੋਂ ਮੈਂ ਵਾਪਸ ਆ ਗਿਆ ਨਾ, ਮੇਰੇ ਤੋਂ ਬਾਅਦ ਉਹਦੀ ਡੈਥ ਹੋਈ ਹੈ। ਬੜਾ ਚੰਗਾ ਮੁੰਡਾ ਸੀ ਭਾਅ ਜੀ, ਉਹਦੀ ਘਾਟ ਨਹੀਂ ਪੂਰੀ ਹੋਣੀ, ਅਤੇ ਬਾਕੀ ਅੱਲਾ ਪਾਕ ਉਹਨੂੰ ਜੰਦਾਂ 'ਚ ਘਰ ਦੇਵੇ, ਅੱਲਾ ਉੱਥੇ ਕਰੋੜਾਂ ਰਹਿਮਦਾ ਕਰੇ। ਬਹੁਤ ਅੱਛਾ ਇਨਸਾਨ ਸੀਗਾ, ਬਹੁਤ ਚੰਗਾ ਮੁੰਡਾ ਸੀ ਭਾਅ ਜੀ, ਆਪਣੀ ਬਹੁਤ ਇੱਜ਼ਤ ਕਰਦਾ ਸੀ, ਬੜੀ ਰਿਸਪੈਕਟ ਕਰਦਾ ਸੀ। ਵੀ ਅਕਸਰ ਤੁਹਾਨੂੰ ਦੇਖਿਆ ਸੀ ਨਾ ਮਤਲਬ ਬੜੀ ਸੀਰੀਅਸ ਕੌਡੀ ਪਾਉਂਦੇ ਹੋ, ਤੁਸੀਂ ਗਏ ਤਾਂ ਕੌਡੀ ਪਾ ਕੇ ਬੜਾ ਸੀਰੀਅਸ ਮੂਡ ਦੇ ਵਿੱਚ। ਇਹ ਭਾਅ ਜੀ ਬੰਦੇ ਦਾ ਆਪਣਾ ਆਪਣਾ ਸਟਾਈਲ ਹੁੰਦਾ ਆ, ਜੇ ਸਟਾਈਲ ਬਣਾਇਆ ਵਾ ਆਪਣਾ ਬੰਦੇ ਦੀ ਆਪਣੀ। ਹੁਣ ਕਈ ਬੰਦੇ ਕੌਡੀ ਪਾ ਕੇ ਹੱਸਦੇ ਆ, ਕਈ ਬੰਦੇ ਕੋਈ ਸਟਾਈਲ ਬਣਾਉਂਦੇ, ਇਹ ਕੁਦਰਤੀ ਉਹ ਸਟਾਈਲ ਆਪਣਾ ਆਪਣਾ ਹੁੰਦਾ, ਕੁਦਰਤੀ ਉਹ ਸਟਾਈਲ ਬਣਾ ਕੇ ਆਪਣੇ ਮੂਡ 'ਚ ਹੀ ਰਹਿਣਾ। ਤੁਸੀਂ ਅਕਸਰ ਮੈਚਾਂ 'ਚ ਵੇਖਿਆ ਹੋਏਗਾ ਜੇ ਸਟਾਈਲ ਬਣਾਇਆ ਤਾਂ ਆਪਣੇ ਮੂਡ ਦੇ ਵਿੱਚ ਹੀ ਆ, ਨਾ ਕਿਸੇ ਨੂੰ ਹਿੱਟ ਕੀਤਾ ਨਾ ਕਿਸੇ ਜਾਫੀ ਵੱਲ ਵੇਖਿਆ, ਉਹ ਆਪਣੇ ਆਪ ਦੇ ਵਿੱਚ ਹੀ ਹੈ। ਕਈ ਬੰਦੇ ਨੇ ਬੜੇ ਹੱਸਦੇ ਖੇਡਦੇ ਨਾਲ ਤੁਸੀਂ ਬੜੇ ਪੂਰੇ ਮੂਡ 'ਚ ਰੱਖ ਕੇ, ਇਹ ਤੁਹਾਡਾ ਮਤਲਬ ਭਾਈ ਸ਼ਫੀਕ ਭੱਟ ਤਾਂ ਭਾਈ ਸਦੀਕ ਭੱਟ ਦਾ ਸਟਾਈਲ ਜਿਹੜਾ ਨਾ ਤੁਹਾਡਾ ਉਹ ਖੁਸ਼ ਮਜਾਜ ਬੜਾ ਰਹਿੰਦਾ, ਉਹ ਡਿਫਰੈਂਟ ਰਹਿੰਦਾ ਸਾਡੇ ਤੋਂ ਉਹਦਾ। ਉਹਨੇ ਭਾਈ ਸ਼ਫੀਕ ਵੀ ਤੁਹਾਡਾ ਇੱਦਾਂ ਹੀ ਸੀਰੀਜ਼ ਹੀ ਹੈ, ਜੇ ਭਾਈ ਸਦੀਕ ਨੂੰ ਕਿਸੇ ਨੇ ਡੰਡ ਵੀ ਮਾਰਦਾ ਨਾ, ਫੌਲ ਵੀ ਖੇਡਦਾ, ਉਹਨੇ ਨਹੀਂ ਅੱਗੋਂ ਕਿਸੇ ਨੂੰ ਕੁਛ ਆਖਣਾ, ਉਹਨੇ ਸਗੋਂ ਉਹਨੂੰ ਥਾਪੀ ਦੇ ਦੇਣੀ ਹੈ। ਉਹ ਸਾਡਾ ਕੁਝ ਦਿਮਾਗ ਹੋਰ ਤਰ੍ਹਾਂ ਦਾ ਆ, ਸ਼ਫੀਕ ਭਾਈ ਸ਼ਫੀਕ ਦਾ ਮੇਰਾ, ਭਾਈ ਸਦੀਕ ਦਾ ਕੋਈ ਹੋਰ ਤਰ੍ਹਾਂ ਦਾ ਆ, ਉਹ ਸਾਡਾ ਡਿਫਰੈਂਟ ਆ ਥੋੜ੍ਹਾ ਜਿਹਾ, ਉਹ ਅਸੀਂ ਲੜਦੇ ਵੀ ਹੋਈਏ ਸਾਨੂੰ ਹਟਾਉਂਦਾ ਹੀ ਹੁੰਦਾ, ਉਹਦਾ ਕੁਝ ਹੈ ਇੰਜ ਦਾ ਆ। ਇਨਸ਼ਾਅੱਲਾ ਭਾਅ ਜੀ ਅਸੀਂ ਸਾਡੇ 6 ਭਰਾਵਾਂ ਦੇ ਨਾ, ਪੰਜਾਂ 6 ਭਰਾਵਾਂ ਦੇ 10-12 ਬੇਟੇ ਆ ਮਾਸ਼ਾਅੱਲਾ। ਹੁਣ ਅੱਲਾ ਕਰੇ ਖੈਰ ਦੇਣੀ ਤੇ ਅੱਲਾ ਨੇ ਆ, ਅੱਲਾ ਜੀ ਜ਼ਿਆਦਾ ਨੂਰ ਪਾਵੇ ਤੇ ਹੁੰਦਾ, ਉਮੀਦ ਅੱਲਾ ਦੇ ਘਰ ਦੇ ਵਿੱਚ ਕੋਈ 5-7-8 ਤੇ ਬਣਨਗੇ ਨਾ, ਚਲੋ ਕੁਝ ਨਹੀਂ ਅੱਧੇ ਤੇ ਬਣਨਗੇ ਨਾ, 5-6 ਤੇ ਬਣਨਗੇ ਨਾ। ਅੱਲਾ ਦੇ ਘਰ 'ਚ ਬੜੀ ਉਮੀਦ ਆ, ਅੱਗੋਂ ਮੁੰਡੇ ਹੈਗੇ ਆਪਣੇ ਇਨਸ਼ਾਅੱਲਾ ਖੇਡਣਗੇ ਕਬੱਡੀ ਅੱਲਾ ਦੇ ਫਜ਼ਲ ਨਾਲ। ਅੱਛਾ ਤੁਸੀਂ ਭਾਅ ਜੀ ਬਾਹਰ ਵੀ ਖੇਡੇ ਹੋ, ਇੰਡੀਆ ਵੀ ਗਏ ਹੋ, ਯੂਰਪ ਵੀ ਗਏ ਹੋ, ਪਾਕਿਸਤਾਨ ਅਤੇ ਇੰਡੀਆ ਦੀ ਕਬੱਡੀ 'ਚ ਕਿੰਨਾ ਡਿਫਰੈਂਟ ਹੈਗਾ? ਪਾਕਿਸਤਾਨ ਦੀ ਕਬੱਡੀ 'ਚ ਡਿਫਰੈਂਟ ਇਹ ਆ ਕਿ ਉੱਥੇ ਇੱਕ ਤਾਂ ਟੂਰਨਾਮੈਂਟ ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਜ਼ਿਆਦਾ ਟੂਰਨਾਮੈਂਟ, ਇੱਕ ਦਿਨ 'ਚ 5-5, 4-4 ਟੂਰਨਾਮੈਂਟ ਹੁੰਦੇ ਆ। ਫਿਰ ਉੱਥੇ ਕਬੱਡੀ ਨੂੰ ਪ੍ਰਮੋਟ ਬੜਾ ਕਰਦੇ ਆ,
ਕੋਈ ਵੀ ਬੰਦਾ ਲਾ ਲਓ ਨਾ, ਕੋਈ ਬੰਦਾ ਕੋਈ ਮਾੜੇ ਘਰ ਦਾ ਵੀ ਹੋਵੇ ਨਾ, ਤਾਂ ਉਹਨੂੰ ਪ੍ਰਮੋਟ ਕਰਦੇ ਕਿ ਚੱਲ ਯਾਰ ਕਬੱਡੀ ਖੇਡਦਾ ਆ, ਉਹਦਾ ਫਿਰ ਕੋਈ ਚੰਗਾ ਆ ਜਾਏ, ਕੋਈ ਉਹਦਾ ਟੂਰ ਲੱਗ ਜਾਂਦਾ। ਅਤੇ ਸਾਡੇ ਇੱਥੇ ਕਮੀ ਪੇਸ਼ੀ ਇਹ ਆ ਕਿ ਸਾਡੇ ਬੰਦੇ ਪ੍ਰਮੋਟ ਨਹੀਂ ਕਰਦੇ ਕਬੱਡੀ ਨੂੰ। ਜੇ ਕਿਸੇ ਜੇ ਜਿਹੜੇ ਟੀਮਾਂ ਕਰਦੇ ਬੰਦੇ, ਠੇਕੇਦਾਰ ਲਾ ਲਓ ਜਾਂ ਠੇਕੇਦਾਰ ਤੁਸੀਂ ਨਾ ਕਿਹੋ, ਤੁਸੀਂ ਕੋਚ ਲਾ ਲਓ, ਉਹ ਫਿਰ ਉਹ ਜਿੰਨਿਆਂ ਦੀ ਟੀਮ ਕੀਤੀ ਹੁੰਦੀ ਆ, ਉਹਨਾਂ ਦਾ ਇਹ ਹੁੰਦਾ ਕਿ ਚੱਲ ਮੈਂ ਤੇ ਜੋ ਥੋੜ੍ਹਿਆਂ ਜੇ ਇਹਨਾਂ ਨੂੰ ਭੁਗਤਾ ਲਵਾਂ, ਮੈਂ ਬਾਕੀ ਬਚਾ ਲਵਾਂ। ਸਾਡੇ 'ਚ ਇਹ ਕਮੀ ਪੇਸ਼ੀ ਬੜੀ ਹੈ, ਇੱਕ ਤਾਂ ਸਾਡੇ ਮੈਚ ਘੱਟ ਹੁੰਦੇ ਆ, ਤੇ ਇੱਕ ਸਾਡੇ ਬੰਦੇ ਕਬੱਡੀ ਨੂੰ ਪ੍ਰਮੋਟ ਕੋ ਨਹੀਂ ਕਰਦੇ, ਇਹ ਬੜੀ ਵੱਡੀ ਕਮੀ ਆ। ਮੈਂ ਕਹਿੰਦਾ ਭਾਜੀ ਉਧਰ ਦੇ ਤੇ ਇਧਰ ਦੀ ਜਿਹੜੀ ਗੇਮ ਆ, ਮਸਲਨ ਜਿਹੜੇ ਮਾਹੌਲ ਆ, ਕਹਿ ਲਓ ਵੀ ਜਿਹੜਾ ਉਧਰ ਦਾ ਇੰਤਜ਼ਾਮ ਆ, ਇਧਰ ਦੇ ਤੇ ਉਧਰ ਦੇ ਇੰਤਜ਼ਾਮ, ਰੂਲ 'ਚ ਕਿੰਨਾ ਫਰਕ ਆ? ਰੂਲ 'ਚ ਵੀ ਭਾਜੀ ਬਹੁਤ 100% ਫਰਕ ਹੈਗਾ ਆਪਣਾ। ਉਹਨਾਂ ਦੇ ਰੂਲ ਤੁਹਾਨੂੰ ਵਧੀਆ ਲੱਗਦੇ ਆ ਪਾਕਿਸਤਾਨ ਦੇ ਲੱਗਦੇ ਨੇ? ਤੁਸੀਂ ਇੰਡੀਆ 'ਚ ਵੀ ਗਏ ਹੋ, ਤੁਸੀਂ ਯੂਰਪ 'ਚ ਵੀ ਗਏ ਹੋ ਭਾਜੀ, ਉਹਨਾਂ ਦੇ ਰੂਲ ਵਧੀਆ। ਇੰਡੀਆ ਦੇ ਤੇ ਯੂਰਪ ਦੇ ਇੱਕੋ ਰੂਲ ਨਹੀਂ, ਉਹ ਵੀ ਡਿਫਰੈਂਟ ਨੇ? ਨਹੀਂ, ਉਹਨਾਂ ਦੇ ਡਿਫਰੈਂਟ ਨਹੀਂ ਹੈ, ਰੂਲ ਉਹਨਾਂ ਦੇ ਇੱਕੋ ਹੀ ਹੈ। ਸਾਡੇ ਇੱਥੇ ਲਾਓਗੇ ਇੰਝ ਆ ਕਿ ਕੋਈ ਜੇ ਕਿਸੇ ਪੁਆਇੰਟ 'ਤੇ ਰੌਲਾ ਪੈ ਗਿਆ ਨਾ, ਸਾਡੇ ਸਾਡੇ ਪਤਾ ਕੀ, ਸਾਡੇ ਕੁਝ ਪਲੇਅਰ ਵੀ ਆਪ ਖੁਦ ਨਹੀਂ ਚੰਗੇ ਹੈ, ਲਾ ਲਓ ਕਿ ਜੇ ਕਿਸੇ ਨੇ ਰੈਫਰੀ ਨੇ ਗਲਤ ਪੁਆਇੰਟ ਦੇ ਦਿੱਤਾ ਨਾ, ਤੇ ਇਹਨਾਂ ਨੇ ਰੌਲਾ ਪਾ ਲੈਣਾ, ਮੈਚ ਰੋਕ ਦੇਣਾ। ਉੱਥੇ ਆ ਕੇ ਉਹ ਰੈਫਰੀ ਨਾਲ ਨਹੀਂ ਵੇਰਦੇ, ਉਹਨਾਂ ਦਾ ਰੂਲ ਹੈ ਇੱਕ, ਲਾ ਲਓ ਕਿ ਤੁਸੀਂ ਪੁਆਇੰਟ ਦੇ ਦੇਣਾ ਆ ਜਾਂ ਪਲੇਅਰਾਂ ਨੂੰ, ਉਹਨਾਂ ਦਾ ਹੁੰਦਾ ਕਿ ਨਹੀਂ ਤੁਸੀਂ ਖਰਾਬੀ ਨਹੀਂ ਕਰਨੀ। ਸਾਡੇ ਇੱਕ ਮੈਚ ਦੇ ਵਿੱਚ ਇੱਕ ਪੁਆਇੰਟ ਗਲਤ ਦੇ ਛੱਡਿਆ ਨਾ, ਦਿਲ ਕਰੇ ਮੈਚ ਹੀ ਸਾਰਾ ਬੰਦ ਹੋ ਜਾਵੇ। ਆਖਿਰ ਉਹਨਾਂ ਨੇ ਰੂਲ ਬਣਾਏ ਆ, ਤਾਂ ਉਹਨਾਂ ਦੇ ਪਲੇਅਰ ਰੈਫਰੀ ਨਾਲ ਨਹੀਂ ਬਦਤਮੀਜ਼ੀ ਕਰਦੇ, ਉਹ ਜੇ ਰੈਫਰੀ ਨੂੰ ਪੁਆਇੰਟ ਦੇ ਛੱਡਿਆ ਆ ਤਾਂ ਉਹਨੇ ਪਲੇਅਰ ਨੇ ਚੁੱਪ ਕਰਕੇ ਤੁਰ ਪੈਣਾ। ਅਕਸਰ ਤੁਸੀਂ ਬਾਹਰ ਦੇ ਮੈਚ ਵੇਖੇ ਹੋਣੇ ਆ। ਫਿਰ ਸਾਡੇ ਜਿਹੜੀ ਆਵਾਮ ਆ ਨਾ, ਆਵਾਮ ਜ਼ਿਆਦਾ ਮੈਚ ਤਾਂ ਸਾਡੀ ਆਵਾਮ ਖਰਾਬ ਕਰ ਦਿੰਦੀ ਹੈ। ਜੇ ਦਾਰਾ ਵਾਹਿਆ ਨਾ, ਤਾਂ ਸਾਡੀ ਆਵਾਮ ਨੇ ਗਾਂ ਗਾਂ ਹੋ ਕੇ ਅੱਗੇ ਆਈ ਜਾਣਾ, ਅੱਗੇ ਆਈ ਜਾਣਾ, ਅੱਗੇ ਆਈ ਜਾਣਾ। ਆਵਾਮ ਪਲੇਅਰ ਕਿਹਦੇ ਵਾਸਤੇ ਆਉਂਦੇ ਆ? ਆਵਾਮ ਨੂੰ ਕਬੱਡੀ। ਹੁਣ ਤੁਸੀਂ ਇੰਡੀਆ 'ਚ ਵੇਖ ਲਿਓ ਉਹਨਾਂ ਦੇ, ਹੁਣ ਆ ਭਾਈ ਮੁਸ਼ਰਫ ਆ, ਮਹਾਨਾ ਆ, ਇਮਤਿਆਜ਼ ਹੋਣੀ, ਜ਼ੀਕ ਹੋਣੀ, ਇੰਨਾ ਛੱਡ ਛੜੀ ਆ, ਸਾਡੀ ਵਾਰੀ ਆ ਗਈ ਆ। ਅਸੀਂ ਕਿੰਨੀ ਕੁ ਦੇਰ ਹੋਰ ਖੇਡਾਂਗੇ ਭਾਜੀ? 5 ਸਾਲ ਖੇਡ ਲਾਂਗੇ, ਹੋਰ 6 ਸਾਲ ਖੇਡ ਲਾਂਗੇ। ਇਹ ਆ ਕਿ ਸਾਡੇ ਛੱਡਦਿਆਂ ਛੱਡਦਿਆਂ ਨੂੰ ਪਿੱਛੋਂ ਕੋਈ ਸਾਡੇ ਵਰਗੇ ਪਲੇਅਰ ਹੋਰ ਆਏ ਹੋਣ, ਕਬੱਡੀ ਤਾਂ ਫਿਰ ਹੀ ਚੱਲਣੀ ਆ ਨਾ ਗਾ। ਪਸੰਦੀਦਾ ਕਮੈਂਟੇਟਰ ਕਿਹੜਾ ਆਪਣਾ? ਰਾਜਾ ਭਾਈ ਸਾਨੂੰ ਤੇ ਉਹ ਕਮੈਂਟੇਟਰ ਪਸੰਦ ਆ ਜਿਹੜਾ ਗੇਮ 'ਚ ਰਹੇ, ਪਲੇਅਰਾਂ ਦੇ ਉੱਤੇ ਰਹੇ, ਮੈਚ ਹੁੰਦਾ ਹੋਵੇ 40 ਮਿੰਟ ਮੈਚ ਦੇ ਉੱਤੇ ਫੋਕਸ ਕਰੇ। ਅਸੀਂ ਇਹ ਨਹੀਂ ਆਉਂਦੇ ਕਿ ਹਰ ਪਲੇਅਰ ਦਾ ਨਾਂ, ਲੇਕਿਨ ਜਦੋਂ ਕਬੱਡੀ ਪੈਂਦੀ ਹੋਵੇ ਕਬੱਡੀ ਦੇ ਉੱਤੇ ਰਹੇ, ਉਹਨੂੰ ਪਤਾ ਹੋਵੇ ਮੈਂ ਕਬੱਡੀ ਖਿਡਾਉਣ ਆਇਆ, ਮੈਂ ਕਬੱਡੀ ਖੇਡਣੀ ਆ, ਆਪਾਂ ਨੂੰ ਤਾਂ ਉਹ ਪਸੰਦ ਆ। ਮੈਂ ਕਬੱਡੀ ਖਿਡਾਉਣ ਆਇਆ ਵਾਂ। ਹਾਂ, ਤੇ ਮੈਂ ਕਬੱਡੀ ਦੀ ਕਮੈਂਟਰੀ ਕਰਨੀ ਆ, ਮੈਂ ਕਿਸੇ ਹੋਰ ਕਮੈਂਟਰੀ ਹੋਰ ਨਹੀਂ ਕਿਸੇ ਸ਼ਾਇਦ ਜਦੋਂ ਮੈਂ ਬੁਲਾਇਆ ਕਬੱਡੀ ਵਾਸਤੇ ਆ, ਤੇ ਕਮੈਂਟਰੀ ਵੀ ਕਬੱਡੀ ਦੀ ਹੋਣੀ ਹੈ, ਤੇ ਕਬੱਡੀ ਦੇ ਉੱਤੇ ਫੋਕਸ ਕਰੇ ਸਾਰਾ। ਆਪਾਂ ਨੂੰ ਉਹ ਪਸੰਦ ਆ, ਚਾਹੇ ਉਹ ਕੋਈ ਵੀ ਆ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਸਾਡੇ ਜਿੰਨੇ ਵੀ ਆ ਸਾਰੇ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਕੋਈ ਵੀ ਹੋਵੇ, ਸਾਰਿਆਂ ਨੂੰ ਕਬੱਡੀ 'ਤੇ ਫੋਕਸ ਰੱਖਣਾ ਚਾਹੀਦਾ। ਪਾਕਿਸਤਾਨ ਦੇ ਕੋਈ ਕਬੱਡੀ ਦੇ ਰੂਲ ਤੁਸੀਂ ਦੇਖਦੇ ਹੋ ਵੀ ਇਹ ਆਹ ਹੋਣੇ ਚਾਹੀਦੇ ਆ, ਆਹ ਹੋਣੇ ਚਾਹੀਦੇ ਆ, ਆਹ ਹੋਣੇ ਚਾਹੀਦੇ ਆ, ਮਤਲਬ ਕੋਈ ਰੈਫਰੀ ਰੂਲ, ਕੋਈ ਗਰਾਊਂਡ ਰੂਲ, ਟਾਈਮ ਰੂਲ, ਇਸ ਤਰ੍ਹਾਂ ਦਾ ਕੋਈ ਤੁਸੀਂ ਜਿਹੜਾ ਨਾ ਉਹ ਇੱਕ ਬਿਆਨ ਦਿਓ, ਪੈਗਾਮ ਦਿਓ? ਰੂਲ ਤਾਂ ਭਾਜੀ ਆਲਰੇਡੀ ਉਹਨਾਂ ਦੇ ਨਾਲ ਫੈਡਰੇਸ਼ਨਾਂ ਦੇ ਨਾਲ ਚੱਲਦੇ ਆ, ਜੋ ਫੈਡਰੇਸ਼ਨ ਦਾ ਰੂਲ ਹੋਵੇ ਚੱਲਣਾ ਤੇ ਉਹੀ ਆ, ਅਸੀਂ ਉਹਨਾਂ ਨੂੰ ਚੇਂਜ ਤੇ ਨਹੀਂ ਕਰ ਸਕਦੇ। ਲੇਕਿਨ ਰੂਲ ਦੇ ਮਤਲਬ ਗੱਲ ਤੋਂ ਨਾ ਭਾਜੀ, ਕਈ ਅਸੀਂ ਮਸਲ ਬਹੁਤ ਜ਼ਿਆਦਾ ਸਾਡੇ ਰੂਲ ਕਬੱਡੀ ਦੇ ਨਾ ਇੰਡੀਆ ਨਾਲ ਮਿਲਦੇ ਆ। ਹਾਂਜੀ, ਅਸੀਂ ਉਹਨਾਂ ਤੋਂ ਤੇ ਸਿੱਖਦੇ, ਕੁਝ ਅਸੀਂ ਉਹਨਾਂ ਨਾਲ ਬਿਲਕੁਲ ਨਹੀਂ ਮਿਲਦੇ। ਤਕਰੀਬਨ ਸਾਡੇ ਤੁਸੀਂ ਮੈਚ 'ਚ ਸਭ ਤੋਂ ਜ਼ਿਆਦਾ ਰੌਲਾ ਕਿਸ ਚੀਜ਼ ਤੋਂ ਪੱਕਾ ਲੱਗਦਾ ਵੀ ਕਿਸ ਚੀਜ਼ ਤੋਂ ਬੰਦਾ ਰੌਲਾ? ਸਾਡਾ ਰੈਫਰੀ ਤੋਂ, ਉਹੀ ਉਹ ਡਬਲ ਟੈਚ ਹੋ ਜਾਂਦਾ ਜਾਂ ਰੈਫਰੀ ਤੋਂ ਰੌਲਾ ਬਣਦਾ। ਇੰਡੀਆ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਹਾਂ, ਇਹੀ ਤੁਹਾਨੂੰ ਅੱਗੇ ਦੱਸਿਆ ਨਾ ਕਿ ਉਹ ਡਬਲ ਟੈਚ ਦਾ ਰੌਲਾ ਨਹੀਂ ਪੈਂਦਾ ਉਹਦੇ ਵਿੱਚ, ਜਾਂ ਜੇ ਕਿਸੇ ਨੇ ਗਲਤ ਪੁਆਇੰਟ ਰੈਫਰੀ ਦੇ ਇਹ ਵੀ ਛੇੜਿਆ ਨਾ, ਉਹਦਾ ਰੌਲਾ ਨਹੀਂ ਪਾਉਣਾ ਉਹਨਾਂ ਨੇ। ਸਾਡੇ ਇੱਥੇ ਰੌਲਾ ਪੈ ਜਾਂਦਾ, ਜਾਂ ਸਾਡੇ ਰੈਫਰੀ ਇੰਨੇ ਕੌਨਫੀਡੈਂਸ ਵਾਲੇ ਨਹੀਂ ਹੈ, ਜਾਂ ਸਾਡੇ ਪਲੇਅਰ ਨਹੀਂ ਸਹੀ ਹੈਗੇ, ਇਹ ਹੁਣ ਪਤਾ ਨਹੀਂ ਉਹ ਸਹੀ ਹੈ ਜਾਂ ਉਹ ਸਹੀ ਹੈ, ਦੋਵੇਂ ਘਰ ਨਹੀਂ ਸਹੀ ਜਾਂ ਦੋਵੇਂ ਘਰ ਸਹੀ ਹੈ, ਆਪਾਂ ਕਿਸੇ ਨੂੰ ਗਲਤ ਨਹੀਂ ਆਉਂਦੇ, ਕਿਉਂਕਿ ਰੌਲਾ ਪੈਂਦਾ ਹੈ ਮੈਚ ਦੇ ਵਿੱਚ। ਭਾਵੇਂ ਉਹ ਨੈਸ਼ਨਲ ਦਾ ਮੈਚ ਹੈ, ਭਾਵੇਂ ਉਹ ਕੋਈ ਲੋਕਲ ਮੈਚ ਹੈ, ਭਾਵੇਂ ਕੋਈ ਗੋਲਡ ਕੱਪ ਦਾ ਮੈਚ ਹੈ, ਉਹ ਕਿਸੇ ਨਾ ਕਿਸੇ ਪੁਆਇੰਟ 'ਤੇ ਰੌਲਾ ਪੈ ਜਾਂਦਾ ਹੁੰਦਾ ਮੈਚ ਦੇ ਵਿੱਚ। ਇੱਕ ਹਰ ਮੈਚ ਇੱਕ ਅੱਧੇ ਮੈਚ ਰੌਲਾ ਪੈਣਾ ਹੀ ਪੈਣਾ ਇੱਕ ਅੱਧੇ ਪੁਆਇੰਟ ਦਾ। ਤੁਸੀਂ ਇਸ ਰੂਲ ਨੂੰ ਕੋਈ ਵੀ ਠੀਕ ਨਹੀਂ ਕਰ ਸਕਦਾ, ਹੋਣਾ ਚਾਹੀਦਾ ਠੀਕ ਹੈ, ਇਹ ਹੋਣਾ ਚਾਹੀਦਾ, ਜ਼ਾਹਰੀ ਬਾਤ ਹੈ, ਹਰ ਬੰਦਾ ਕਹਿੰਦਾ। ਟਾਈਮ ਦੀ ਵੀ ਪਾਉਂਦੀ ਨਹੀਂ ਉਹ, ਜੇ ਮਾੜਾ ਜਿਹਾ ਰੌਲਾ ਬਣ ਗਿਆ ਤੇ ਜੀ ਹੋ ਸਕਦਾ ਭਾਵੇਂ ਅੱਧਾ ਪੌਣਾ ਘੰਟਾ ਉਹ ਮੈਚ ਹੀ ਨਾ, ਉਹ ਮੈਚ ਫਿਰ ਸ਼ਾਮ ਹੋ ਗਈ। ਹਾਂ, ਇੰਜ ਹੁੰਦਾ, ਉਹ ਪਲੇਅਰ ਵਾਸਤੇ ਵੀ ਜਿਹੜਾ ਨਾ ਉਹ ਖਤਰਨਾਕ ਹੁੰਦਾ ਨਾ। ਪਲੇਅਰ ਇੱਕ ਵਾਰਾਂ ਵਾਰਮ ਅਪ ਹੁੰਦਾ 15-20 ਮਿੰਟ ਲਾ ਕੇ, ਫਿਰ ਜਦੋਂ ਮੈਚ ਰੁਕ ਜਾਣਾ ਪਲੇਅਰ ਨੇ, ਫਿਰ ਉਹ 15-20 ਮਿੰਟ 25 ਮਿੰਟ ਜਾਂ ਅੱਧਾ ਘੰਟਾ ਦੌੜੀ ਜਾਣਾ, ਉਹਦਾ ਸਟੈਮਿਨਾ ਲੂਜ਼ ਹੋਣਾ, ਪਲੇਅਰ ਵਾਸਤੇ ਵੀ ਪ੍ਰੋਬਲਮ ਬਣ ਜਾਂਦੀ। ਅੱਛਾ ਭਾਈ ਵਿਕਾਸ ਭੱਟ, ਜੇ ਕਬੱਡੀ ਨਾ ਖੇਡਦੇ ਤੇ ਫਿਰ ਕੀ ਕਰਦੇ?
ਚਲੋ ਜੀ ਇਹਦਾ ਵੀ ਤੁਹਾਨੂੰ ਜਵਾਬ ਦੇ ਦਿੰਦੇ। ਕਬੱਡੀ ਨਾਲ ਖੇਡਦੇ ਤੇ ਆਪਣਾ ਕੰਮ ਧੰਦਾ ਕਰਦੇ, ਕੋਈ ਮੱਝਾਂ ਨੂੰ ਪੱਠੇ ਪੁੱਠੇ ਪਾਉਂਦੇ ਜਾਂ ਕੋਈ ਕੰਮ ਹੁੰਦਾ ਜੀ, ਉਹ ਸੋ ਫਿਰ ਕੰਮ ਹੁੰਦੇ ਬੰਦੇ ਵਾਸਤੇ ਜਿਹੜਾ ਮਰਜ਼ੀ ਕਰ ਲਵੇ। ਕੰਮ ਸ਼ਾਮੀ ਕਰਨਾ ਸੀ ਭਾਜੀ, ਹੋਰ ਕੀ, ਕਬੱਡੀ ਤੋਂ ਬਾਅਦ ਜੇ ਕਬੱਡੀ ਨਾ ਪਲੇਅਰ ਨਾ ਹੁੰਦਾ ਕਬੱਡੀ ਦਾ, ਫਿਰ ਉਹ ਕੰਮ ਧੰਦਾ ਹੀ ਕਰਨਾ ਸੀ। ਅਤੇ ਆਪਣਾ ਛੋਟਾ ਭਾਈ ਅਸਦ, ਉਹ ਅੱਜ ਤੱਕ ਘੱਟ ਵੱਧ ਨਜ਼ਰ ਆਉਂਦਾ। ਅਤੇ ਉਹ ਹਾਂ, ਉਹ ਭਾਜੀ ਗੇਮ ਛੱਡ ਛੱਡੀ ਉਹਨੇ, ਉਹ ਮਾਸ਼ਾਅੱਲਾ ਲੰਡਨ ਚਲਾ ਗਿਆ, ਯੂਕੇ ਉਹ ਯੂਕੇ ਚ, ਕਬੱਡੀ ਉਹਨੇ ਛੱਡ ਛੱਡੀ ਬਿਲਕੁਲ, ਉੱਥੇ ਆਪਣਾ ਕੰਮ ਤੋਂ ਲੱਗਦਾ। ਉੱਥੇ ਭਰਤੀ ਨਹੀਂ ਸੀ ਭਾਜੀ ਹੈਗਾ? ਨਹੀਂ ਭਰਤੀ ਨਹੀਂ ਸੀ ਹੈ, ਉਹ ਭਰਤੀ ਹੋਣਾ ਹੀ ਨਹੀਂ ਚਾਹੁੰਦਾ ਇੱਥੇ, ਸ਼ੌਕ ਨਹੀਂ ਸੀ ਉਹਨੂੰ, ਸ਼ੌਕ ਨਹੀਂ ਸੀ ਭਰਤੀ ਹੋਣ ਦਾ। ਕਬੱਡੀ ਵੀ ਉਹਨੂੰ ਆਪ ਹੀ ਖਿਡਾਉਂਦੇ ਹਨ, ਚੱਲ ਗਰਾਊਂਡ 'ਚ ਆਇਆ ਕਰ, ਜ਼ੋਰ ਬੜਾ ਕਰਾਉਂਦਾ ਸੀ, ਜਾਣ ਜੂਣ ਬਥੇਰੀ ਸੀ, ਸਾਡਾ ਬੜਾ ਜ਼ੋਰ ਕਰਾਉਂਦਾ ਹੁੰਦਾ ਸੀਗਾ। ਅਤੇ ਕਬੱਡੀ ਦਾ ਵੀ ਉਹਨੂੰ 9-4 ਹੀ ਸ਼ੌਕ ਸੀਗਾ, ਉਹ ਮਾਸ਼ਾਅੱਲਾ ਬਾਹਰ ਚਲਾ ਗਿਆ ਗੇਮ ਉਹਨੇ ਉਦੋਂ, ਜਦੋਂ ਬਾਹਰ ਚਲਾ ਗਿਆ ਫਿਰ ਗੇਮ ਛੋਟੀ ਗਈ। ਅੱਛਾ, ਟ੍ਰੇਨਿੰਗ ਦੇ ਵਿੱਚ ਜਿੰਮ ਦਾ ਕਿੰਨਾ ਕਰਾਉਣਾ ਹੁੰਦਾ, ਜਿੰਮ ਕਰਨੀ ਚਾਹੀਦੀ ਬੰਦੇ ਨੂੰ? ਜਿੰਮ ਤਾਂ ਕਰਨੀ ਚਾਹੀਦੀ ਹੈ, ਇਹਦੇ ਵਿੱਚ ਇੱਕ ਤਾਂ ਖੂਬਸੂਰਤੀ ਆ ਜਾਂਦੀ ਹੈ, ਦੂਸਰਾ ਇਹਦੇ 'ਚ ਪਾਵਰ ਆ ਜਾਂਦੀ ਹੈ। ਇਹ ਇੱਕ ਜਿੰਮ ਦਾ ਤਾਂ ਫਿਰ ਹਰ ਹੁਣ ਤਾਂ ਟਰੈਂਡ ਹੀ ਚੱਲ ਗਿਆ ਨਾ, ਹਰ ਬੰਦਾ ਹਰ ਪਲੇਅਰ ਜਿੰਮ ਕਰਦਾ। ਮੈਂ ਨਾ ਆਪਣੇ ਕਈ ਮੁੰਡੇ ਨੂੰ ਟ੍ਰੇਨਿੰਗ ਕਰਦੇ ਵੀ ਇਹਨਾਂ ਨੂੰ, ਮੈਂ ਮਿਸਾਲ ਦਿੰਦਾ, ਯਕੀਨ ਕਰੋ, ਵੀ ਸਦੀਕ ਭੱਟ ਦੀ ਤੁਸੀਂ ਵੀਡੀਓ ਕੱਢ ਕੇ ਵੇਖ ਲਓ, ਉਹਦੀ ਬਾਡੀ ਦੀ ਸ਼ੇਪ ਕੀ ਸੀ, ਇੰਜੀ ਗੱਲ ਹੈ। ਅਤੇ ਐਡੀ ਵੱਡੀ ਕਬੱਡੀ ਖੇਡ ਛੇੜੀ ਪਾਕਿਸਤਾਨ ਦੇ ਵਿੱਚ, ਉਹਨਾਂ ਇੱਕ ਦਿਨ ਜਿੰਮ ਨਹੀਂ ਕੀਤੀ ਉਹਨਾਂ ਨੇ। ਇੱਕ ਮੈਂ ਕਹਿੰਦਾ ਨਾ ਵੀ ਕਬੱਡੀ ਬੰਦੇ ਦੀ ਟ੍ਰੇਨਿੰਗ ਅੱਗੇ ਲੈ ਕੇ ਜਾਂਦੀ, ਜਿੰਮ ਸਿਰਫ ਖੂਬਸੂਰਤੀ ਵਾਸਤੇ, ਖੂਬਸੂਰਤੀ ਵਾਸਤੇ। ਜੇ ਤੁਸੀਂ ਆਖੋ ਨਾ ਵੀ ਕਬੱਡੀ ਜਿੰਮ ਨਾਲ ਹੀ, ਤਾਂ ਫਿਰ ਸਾਰੇ ਬਿਲਡਰ ਹੀ ਪਲੇਅਰ ਹੋਣ, ਬਿਲਡਰ ਹੀ, ਉਹ ਹੀ ਕਬੱਡੀ ਖੇਡਣ, ਉਹ ਹੀ ਕਬੱਡੀ ਖੇਡਣ। ਅਤੇ ਪ੍ਰੋਟੀਨ ਖਾ ਲੈਣੀ ਚਾਹੀਦੀ ਹੈ ਇਹਨਾਂ ਨੂੰ। ਹਾਂ, ਪ੍ਰੋਟੀਨ ਖਾਣ, ਆਪਣੀ ਖੁਰਾਕ ਅੱਛੀ ਖਾਣ, ਵਿਟਾਮਿਨ ਲੈਣ, ਅਤੇ ਬਾਕੀ ਮਿਹਨਤ, ਫਿਰ ਮਿਹਨਤ ਜਦੋਂ ਮਿਹਨਤ ਕਰਨੀ ਹੈ ਫਿਰ ਮਿਹਨਤ, ਅਤੇ ਫਿਰ ਮਿਹਨਤ ਨਹੀਂ ਕਬੱਡੀ ਖਿਡਾਉਣੀ। ਅੱਛਾ ਭਾਅ ਜੀ, ਤੁਹਾਡੇ ਜਿਹੜੇ ਫੈਨ ਤੁਹਾਨੂੰ ਕਾਪੀ ਵੀ ਕਰਦੇ ਆ, ਹਰ ਬੰਦੇ ਦਾ ਨਾ ਇੱਕ ਹੁੰਦਾ ਵਾ ਆਈਡੀਅਲ ਹੁੰਦਾ ਵੀ ਮੈਂ ਭਾਈ ਵਿਕਾਸ ਭੱਟ ਵਰਗਾ ਪਲੇਅਰ ਬਣਨਾ ਜਾਂ ਮੈਂ ਉਹਦੀ ਵਾਂਗੂ ਕਰਨਾ, ਤੁਸੀਂ ਉਹ ਆਪਣੇ ਨਾ ਫੈਨਾਂ ਨੂੰ ਜ਼ਰਾ ਕੋ ਪੈਗਾਮ ਦਿਓ ਵੀ ਕਿੰਨੀ ਟ੍ਰੇਨਿੰਗ ਕੀ ਚੀਜ਼ ਜ਼ਰੂਰੀ ਆ, ਅਤੇ ਕਿੰਨਾ ਕਰਨਾ ਚਾਹੀਦਾ ਆਉਣ ਵਾਲੇ ਯੰਗ ਸਟਾਰਾਂ ਵਾਸਤੇ, ਤੁਸੀਂ ਮੈਂ ਇਹ ਪੈਗਾਮ ਦਿਓ ਭਾਈ। ਜਿਹੜੇ ਤਾਂ ਇਹ ਜਿਹੜੇ ਫੈਨ ਤੋਂ ਹਟ ਕੇ ਵੀ ਜਿਹੜੇ ਸਾਰੇ ਮੇਰੇ ਕਬੱਡੀ ਵਾਲੇ ਛੋਟੇ ਪਲੇਅਰ ਆ ਨਾ, ਚਲੋ ਫੈਨ ਲਾ ਲਓ ਭਾਜੀ, ਜਿਹੜੀ ਆ ਨਾ ਮਿਹਨਤ, ਮਿਹਨਤ ਉਹਨਾਂ ਨੂੰ ਲਾਜ਼ਮੀ ਕਰਨੀ ਚਾਹੀਦੀ ਹੈ, ਚਾਹੇ 2 ਟਾਈਮ ਕਰਨ, ਚਾਹੇ 1 ਟਾਈਮ ਕਰਨ, ਡਾਇਟ ਅੱਛੀ ਖਾਣ ਕਬੱਡੀ ਖੇਡਣ ਵਾਸਤੇ। ਅਤੇ ਕਬੱਡੀ ਜਿਹੜੀ ਆ ਉਹ ਇਹ ਇੱਕ ਤਾਂ ਬੰਦੇ ਨੂੰ ਬੁਰੇ ਕੰਮਾਂ ਤੋਂ ਬਚਾਉਂਦੀ ਹੈ, ਨਸ਼ੇ ਤੋਂ ਬਚਾਉਂਦੀ ਹੈ, ਇਹਦੇ 'ਚ ਇੱਜ਼ਤ ਸ਼ੋਹਰਤ ਆਪਣੀ ਤਾਕਤ, ਕਬੱਡੀ ਬੰਦਾ ਨਾ ਵੀ ਨਾ ਖੇਡੇ ਬੰਦੇ ਦੀ ਆਪਣੀ ਜਾਨ ਤਾਕਤ ਬਣ ਜਾਂਦੀ ਹੈ। ਮੇਰਾ ਪੈਗਾਮ ਇਹ ਹੀ ਆ ਕਿ ਇਹ ਕਬੱਡੀ ਜਿਹੜੀ ਖੇਡ ਹੈ ਇਹ ਐਸੀ ਖੇਡ ਆ ਕਿ ਜਿਹਦੇ ਵਿੱਚ ਬੰਦਾ ਆਪਣੇ ਆਪ ਦੀ ਜਿਹੜਾ ਹੈ ਨਾ, ਆਪਣੇ ਆਪ ਨੂੰ ਜਦੋਂ ਸਮਝਦਾ ਨਾ, ਜਦੋਂ ਥੋੜ੍ਹੀ ਸਾਲ 2-3 ਜਾਂ 1.5 ਲੰਘਦਾ, ਉਦੋਂ ਸਮਝਦਾ ਕਿ ਮੈਂ ਤਾਂ ਯਾਰ ਆਮ ਬੰਦੇ ਨਾਲ ਤਾਂ ਬਹੁਤ ਡਾਢਾ ਤਕੜਾ ਬਣ ਗਿਆ। ਇੱਕ ਭਲਵਾਨ ਦਾ ਅਤੇ ਇੱਕ ਆਮ ਬੰਦੇ ਦਾ ਜ਼ਮੀਨ ਸਮਾਨ ਦਾ ਕਿਉਂ ਫਰਕ ਹੁੰਦਾ? ਇਹੀ ਹੁੰਦਾ ਕਿ ਇੱਕ ਤੋਂ ਮਿਹਨਤ ਕਰਦਾ, ਦੂਸਰਾ ਖੁਰਾਕ ਚੰਗੀ ਖਾਂਦਾ, ਇੱਕ ਉਹ ਨਸ਼ੇ ਤੋਂ ਬਚਦਾ, ਉਹਦਾ ਇਸ ਤੋਂ ਆਮ ਬੰਦੇ ਦਾ ਅਤੇ ਦੂਜੇ ਬੰਦੇ ਦਾ ਜ਼ਮੀਨ ਸਮਾਨ ਦਾ ਫਰਕ ਹੁੰਦਾ ਯਾਰ। ਇਹ ਜਿਹੜਾ ਆ ਮਤਲਬ ਹੁਣ ਇੱਕ ਆਉਂਦੇ ਭਲਵਾਨ ਵਾਲੀ ਹੁੰਦਾ, ਹੁਣ ਮੇਰਾ ਪੈਗਾਮ ਇਹ ਹੀ ਹੈ ਭਾਜੀ ਇਹਨਾਂ ਦੇ ਅੱਗੇ ਕਿ ਯਾਰ ਮਿਹਨਤ ਕਰਨ, ਆ ਦੂਜੀਆਂ ਤੀਜੀਆਂ ਛਾਵਾਂ ਨੂੰ, ਸਟੀਲ ਵਾਲਿਆਂ ਨੂੰ ਜਾਂ ਕੈਪਸੂਲਾਂ ਨੂੰ ਜਾਂ ਗੋਲੀਆਂ ਨੂੰ ਛੱਡਣ, ਆਪਣੀ ਪ੍ਰੋਟੀਨ ਖਾਣ, ਵਿਟਾਮਿਨ ਲੈਣ, ਜੇ ਇਹਨਾਂ ਨੇ ਬਹੁਤਾ ਹੀ ਕਰਨਾ ਅਤੇ ਮਿਹਨਤ ਕਰਨ ਅਤੇ ਖੁਰਾਕ ਅੱਛੀ ਖਾਣ। ਅੱਛਾ ਭਾਈ, ਤੁਸੀਂ ਵੀ ਕਬੱਡੀ ਦੇ ਹਵਾਲੇ ਨਾਲ ਸਾਨੂੰ ਵੀ ਦੱਸੋ ਵੀ ਕਬੱਡੀ ਦੇ ਵਿੱਚ ਕੀ ਰੂਲ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਬੱਡੀ ਦੀ ਵੀ ਚੇਂਜਿੰਗ ਵਾਸਤੇ, ਕਬੱਡੀ ਦੇ ਵਧਾਅ ਵਾਸਤੇ ਵੀ ਕਬੱਡੀ, ਤੁਸੀਂ ਕਹਿ ਰਹੇ ਨਾ ਵੀ ਕਬੱਡੀ ਅੱਜ ਕੱਲ੍ਹ ਦੇ ਨੌਜਵਾਨ ਜਿਹੜੀ ਨਸਲ ਆ ਕਬੱਡੀ 'ਚ ਪ੍ਰਮੋਟ ਨਹੀਂ ਹੋ ਰਹੀ, ਉਹਦੀ ਵਜ੍ਹਾ ਕੀ ਹੋ ਸਕਦਾ? ਉਹਦੀ ਵਜ੍ਹਾ ਇਹ ਹੀ ਹੈ ਜੀ, ਆਹ ਹੁਣ ਟੱਚ ਮੋਬਾਈਲ ਆ ਗਏ ਆ, ਮੁੰਡੇ ਟਿਕਟੋਕ ਚਲਾਉਂਦੇ ਰਹਿੰਦੇ ਆ ਕੋਈ ਰਾਤ 12-12 ਵਜੇ ਤੱਕ, 1 ਵਜੇ ਤੱਕ, ਉਹ ਲਾ ਲਓ ਜਿਹਨੇ 1 ਵਜੇ ਜਾਂ 2 ਵਜੇ ਸੌਣਾ ਆ, ਉਹਨੇ ਸੁਬਹਾ ਟ੍ਰੇਨਿੰਗ ਕੀ ਕਰਨੀ, ਉਹਦੇ ਕੋਲ ਨਹੀਂ ਹੋਣੀ ਟ੍ਰੇਨਿੰਗ, ਉਹਨੇ ਨਹੀਂ ਪਲੇਅਰ ਬਣਨਾ, ਉਸ ਪਾਏ ਦਾ ਪਲੇਅਰ ਨਹੀਂ ਬਣਨਾ। ਜਿਵੇਂ ਤੁਸੀਂ ਲਾ ਲਓ ਕਿ ਵਿਕਾਸ ਭੱਟ ਆ, ਭਾਈ ਮਾਨਾ ਆ, ਹਾਂਜੀ, ਤੁਸੀਂ ਸਾਡੇ ਨਾਜ਼ਰੀਨ ਨੂੰ ਦੱਸੋ ਵੀ ਇਹਨਾਂ ਨੂੰ ਇਸਤੇਮਾਲ ਨਹੀਂ ਕਰਨਾ ਚਾਹੀਦਾ ਅਤੇ ਸੁਬਹਾ ਉੱਠ ਕੇ ਨਮਾਜ਼ ਪੜ੍ਹੋ। ਹਾਂਜੀ ਬਿਲਕੁਲ ਜੀ, ਸਾਰਿਆਂ ਨਾਲ ਪਹਿਲਾਂ ਤਾਂ ਨਮਾਜ਼ ਹੈ ਜੀ, ਨਮਾਜ਼ ਪੜ੍ਹਨੀ ਚਾਹੀਦੀ ਹੈ, ਹਾਂਜੀ, ਅਤੇ ਟ੍ਰੇਨਿੰਗ ਫਿਰ ਕਰਨੀ ਚਾਹੀਦੀ ਹੈ, ਜਾਂ ਤੁਸੀਂ ਨਮਾਜ਼ ਤੋਂ ਪਹਿਲਾਂ ਟ੍ਰੇਨਿੰਗ ਕਰ ਲਓ, ਨਮਾਜ਼ ਲਾਜ਼ਮੀ ਹੈ, ਇਨਸਾਨ ਨੂੰ 5 ਨਮਾਜ਼ਾਂ ਹੀ ਪੜ੍ਹਨੀਆਂ ਚਾਹੀਦੀਆਂ।
ਇਹ ਹੈ ਕਿ ਜੇ ਜਦੋਂ ਅਸੀਂ ਸੁਬਹਾ ਕਰੀਏ ਨਾ, ਜੇ ਇਹ ਨਮਾਜ਼ ਤੋਂ ਪਹਿਲਾਂ ਕਰਨੀ ਹੈ, ਨਮਾਜ਼ ਜਿਹੜੀ ਹੈ ਨਾ ਉਹ ਲਾਜ਼ਮੀ ਪੜ੍ਹਨੀ ਹੈ, ਬਾਅਦ 'ਚ ਪੜ੍ਹ ਲਈ ਜਮਾਤ ਨਾਲ। ਅਤੇ ਜੇ ਨਹੀਂ ਜਾਗ ਆਈ ਫਿਰ ਜਮਾਤ ਨਾਲ ਨਮਾਜ਼ ਪੜ੍ਹ ਕੇ ਅਤੇ ਫਿਰ ਸੁਬਹਾ ਟ੍ਰੇਨਿੰਗ ਕਰੀ, ਨਮਾਜ਼ ਲਾਜ਼ਮੀ ਪੜ੍ਹੀ ਦੀ। ਅਤੇ ਪੈਗਾਮ ਤਾਂ ਇਹੀ ਹੈ ਸਾਰਿਆਂ ਨੂੰ ਕਿ ਪੰਜੇ ਵਕਤ ਦੀਆਂ ਨਮਾਜ਼ਾਂ ਪੜ੍ਹਨੀਆਂ ਚਾਹੀਦੀਆਂ। ਹਾਂਜੀ ਭਾਈ ਸਿੰਘ, ਤੁਸੀਂ ਦੱਸੋ ਤੁਹਾਡਾ ਫੇਵਰਟ ਪਾਕਿਸਤਾਨ 'ਚ ਕਿਹੜਾ ਰੇਟ ਹੈ? ਪਾਸ ਮਾਟਰ ਜੀ ਅਗਰ ਪਾਲਾ ਜਲਾਲ ਪ੍ਰੀਆ ਹੋਵੇ ਉਧਰੋਂ, ਇਧਰੋਂ ਮੇਰਾ ਸਟਾਫ ਕਾਸ ਬੱਟ ਹੋਵੇ, ਫਿਰ ਮੈਂ ਲਾਈਕ ਕਰਾਂਗਾ ਆਪਣੇ ਸਟਾਫ ਨੂੰ ਤੇ ਉਸ ਤਰ੍ਹਾਂ ਪਾਲਾ ਜਲਾਲ। ਹਾਂਜੀ ਬਸ ਮਾੜੀ ਚੰਗੀ ਟ੍ਰੇਨਿੰਗ ਕਰੀ ਦੀ ਹੈ ਜੀ। ਹਾਂਜੀ ਕਿੰਨਾ ਖਰਚਾ ਹੋ ਗਿਆ ਤੁਹਾਨੂੰ? ਤਕਰੀਬਨ ਹੋ ਹੀ ਗਏ ਕੁਝ, ਤਕਰੀਬਨ 4 ਸਾਲ ਹੋ ਹੀ ਗਏ। ਮਿਹਨਤ ਤਾਂ ਕਰੀ ਦੀ ਆ ਜੀ, ਇਹ ਤਾਂ ਰੱਬ ਦੀ ਦੇਣ ਹੈ, ਰੱਬ ਜਦੋਂ ਨੂਰ ਪਾ ਦੇਵੇ ਬੰਦੇ ਦੇ ਵਿੱਚ। ਕਿਉਂਕਿ ਮਿਹਨਤ ਤਾਂ ਹਰ ਬੰਦਾ ਹੀ ਕਰਦਾ, ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਕਿ ਮੈਂ ਸਟਾਰ ਬਣਾ, ਮੈਂ ਮਿਹਨਤ ਕਰਾਂ, ਮੈਂ ਵੀ ਵਿਕਾਸ ਵੱਟ ਕਰਾਂ, ਬਣਾ ਸਟਾਰ ਜਾਂ ਬਾਬਾ ਇਨਫੀਸ ਕਰਾਂ, ਜਾਫੀ ਬਣਾ। ਲੇਕਿਨ ਇਹ ਅੱਲਾ ਪਾਕ ਨੇ ਜਦੋਂ ਨੂਰ ਪਾਉਣਾ ਨਾ, ਕਲੀਅਰ ਬੰਦੇ ਨੇ ਉਦੋਂ ਹੀ ਬਣਨਾ। ਇੱਥੇ ਭਾਅ ਜੀ ਮੁੰਡੇ ਅੱਗੇ ਤਾਂ ਕਾਫੀ ਹੁੰਦੇ ਸੀ, 40-50 ਹੁੰਦੇ ਸੀ। ਲੇਕਿਨ ਜਿਵੇਂ ਜਿਵੇਂ ਮੁੰਡੇ ਲਾ ਲਓ ਆਰਮੀ 'ਚ ਹੋ ਜਾਂਦਾ ਆ ਜਾਂ ਕੋਈ ਕਿਸੇ ਮਹਿਕਮੇ 'ਚ ਹੋ ਜਾਂਦਾ ਆ, ਉਹ ਫਿਰ ਉਹਦੀ ਕੋਸ਼ਿਸ਼ ਹੁੰਦੀ ਕਿ ਯਾਰ ਮੈਂ ਉੱਥੇ ਕੀ ਜਾਣਾ, ਮੈਂ ਆਪਣੇ ਪਿੰਡ ਹੀ ਕਰ ਲੈਣਾ, ਇੱਥੇ ਕੋਈ ਚਾਰ ਸ਼ੀਰ ਪਾ ਲੈਣਾ ਅਤੇ ਇੱਥੇ ਇਹਨਾਂ ਦੇ ਨਾਲ ਹੀ ਕਰੀ ਜਾਂਦਾ। ਆਹ ਵਜ੍ਹਾ ਬਣ ਗਈ, ਆਹ ਹੁਣ ਥੋੜ੍ਹਾ ਜਿਹਾ ਨਾ ਲਾ ਲਓ ਕਿ ਸ਼ਗਿਰਦ ਘੱਟ ਗਏ ਆ ਪਿੰਡਾਂ ਥਾਂ। ਜਿਵੇਂ ਹੁਣ ਇੱਕ ਆਹ ਕਲੱਬ ਆ, ਬਾਟ ਕਬੱਡੀ ਕਲੱਬ ਆ, ਜਿਵੇਂ ਜਹਾਂਗੀਰ ਲਾ ਲਓ, ਐਂ ਜੇ ਹੁਣ ਕੋਸ਼ਿਸ਼ ਬੰਦਿਆਂ ਦੀ ਇਹ ਹੁੰਦੀ ਕਿ ਯਾਰ ਅਸੀਂ ਆਪਣੇ ਪਿੰਡ ਹੀ ਨਾ ਸ਼ਗਿਰਦ ਕੋਈ 4 ਇਕੱਠੇ ਕਰਕੇ ਨਾ ਇੱਥੇ ਤਿਆਰੀ ਕਰ ਲਈਏ। ਇਹ ਜੀ ਮੁੰਡਾ ਆ ਸਾਡੇ ਕੋਲ ਇੱਕ ਜੀ ਸਾਬਕਾ ਦਾਦਾ ਆ, 85 ਦਾ ਮੁੰਡਾ ਆ, ਪਿੰਡ ਆ ਦਾ 85 ਅਤੇ ਮਾਨੀ ਬਣਾਇਆ ਗਿਆ। ਉਹ ਇਨਸ਼ਾਲਾ ਉਮੀਦ ਹੈ ਕਿ ਸਟਾਰ ਬਣੂਗਾ, ਇਨਸ਼ਾਲਾ ਆਉਣ ਵਾਲੇ ਵਕਤ ਦਾ ਪਲੇਅਰ ਚੰਗਾ ਬਣੂਗਾ ਇਨਸ਼ਾਲਾ। ਨਹੀਂ ਉਹ ਹਜੇ ਭਰਤੀ ਨਹੀਂ ਹੋਇਆ, ਲੇਕਿਨ 2-3 ਬੰਦੇ ਹੈਗੇ ਉਹ ਆਖਣ ਦੇ ਕਿ ਸਾਨੂੰ ਦੇ ਦਿਓ ਮੁੰਡਾ, ਅੱਛਾ ਮੁੰਡਾ, ਚੰਗਾ ਮੁੰਡਾ। ਹਾਂਜੀ ਮੁੰਡਾ ਚੰਗਾ, ਮੁੰਡੇ ਦਾ ਵਜ਼ਨ ਵਜ਼ਨ ਵੀ ਚੰਗਾ ਆ, ਪੂਰਾ ਗੱਭਰੂ ਆ, 100 ਕਿਲੋ ਹੋ ਜਾਂਦਾ ਮਾਸ਼ਾਅੱਲਾ। ਤੇਰਾ ਵਜ਼ਨ ਬਹੁਤ ਸੀ ਪਹਿਲੇ, ਮਤਲਬ ਪੂਰਾ ਤਗੜਾ ਸੀਗਾ ਨਿਜ਼ਾਮ, ਤੇ ਹੁਣ ਕੀ ਗੱਲ, ਬੜੀ ਸਿਹਤ ਡਾਊਨ, ਟ੍ਰੇਨਿੰਗ ਜ਼ਿਆਦਾ ਕੀਤੀ, ਕੀ ਪ੍ਰੋਬਲਮ ਹੈ? ਨਹੀਂ ਭਾਅ ਜੀ ਇਹ ਤੁਹਾਡੀ ਗੱਲ ਸਹੀ ਹੈ, ਇਹ ਨਾ ਮੈਨੂੰ ਹਰ ਬੰਦਾ ਹੀ ਪੁੱਛਦਾ ਯਾਰ ਤੂੰ ਬੜਾ ਮਾੜਾ ਹੋ ਗਿਆ, ਕੀ ਕਰਦਾ ਹੈ? ਉਹ ਭਾਅ ਜੀ ਇਹ ਨਾ ਬੁਖਾਰ ਦੇ ਚੜ੍ਹ ਗਿਆ, ਇਹ ਜ਼ਰੂਰੀ ਹੋਇਆ ਜਿਹਨਾਂ, ਕਈਆਂ ਦਾ ਕਈ ਟ੍ਰੇਨਿੰਗ ਕਰਦੇ ਆ ਉਹਦੇ ਨਾਲ ਸਮਾਰਟ ਹੋ ਜਾਂਦੇ, ਵਜ਼ਨ ਘਟਾ ਲੈਂਦੇ ਆ, ਲੇਕਿਨ ਮੈਨੂੰ ਨਾ ਬੁਖਾਰ ਹੀ ਚੜ੍ਹਿਆ ਜੀ। ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ, ਅਸੀਂ ਫੈਸਲਾਬਾਦ ਆਏ ਸੀ ਬਸ਼ਵੀ ਵਿਕਾਸ ਭੱਟ ਤੋਂ, ਅਤੇ ਇਹਨਾਂ ਨੇ ਭਾਈ ਸਾਨੂੰ ਟਾਈਮ ਦਿੱਤਾ, ਇਹਨਾਂ ਦੀ ਬਹੁਤ ਮਿਹਰਬਾਨੀ ਸਾਡੇ ਚੈਨਲ ਵਾਸਤੇ ਅਤੇ ਸਾਡੀ ਪੂਰੀ ਟੀਮ ਦੀ ਵੀ, ਜਿਹੜਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਵੀ ਭਾਈ ਵਿਕਾਸ ਨੇ ਸਾਨੂੰ ਜਿਹੜਾ ਨਾ ਪੂਰਾ ਟਾਈਮ ਦਿੱਤਾ। ਭਾਈ ਸਟਾਰ ਬੰਦੇ ਆ, ਤਾਂ ਚਲੋ ਬਹੁਤ ਵਧੀਆ ਲੱਗਿਆ ਤੁਹਾਨੂੰ ਤੁਹਾਨੂੰ ਆ ਕੇ, ਅਤੇ ਬਹੁਤ ਸ਼ੁਕਰੀਆ ਸਰ ਦੀ ਮਿਹਰਬਾਨੀ।